रेडियो चन प्रदेशी के माण मत्ते स्रोते स्वागत करदे आ तुहाडा रेडियो चन प्रदेशी की पंजाबी सत विच। मैं हां तुहाडा दोस्त ते होस्ट सरवण सिंह टबाणा, अमेरिका की विंडी ते ठंडी सिटी शिकागो तो। बिल्कुल ही ठंड वाले पासे नूं वध रही है, विंडी तो पहले ही होंदी है, सो ठंड भी बड़ी जल्दी आ जूगी। दोस्तो अज जिहड़ी है अज दी स्पैशल गल जिहड़ी है एक स्पैशल मुद्दे दे उत्ते होगी। साडे नाल बहुत ही बुद्धिजीवी ते साडे खास मित्र जे मैं कह दवां दिलां दे जानी प्रोफेसर अवतार सिंह जिहड़े कि ईस्ट कैरोलिना दे विच यूनिवर्सिटी दे विच बतौर प्रोफेसर जॉब करदे ने, ते बहुत ही कमाल दी पकड़ है वखो वखरे मुद्दियां दे उत्ते। मैं उन्हां नूं लै के आऊँगा क्योंकि मुद्दा ही इन्ना गंभीर है। मैं चाहुंदा सी कि तुहाडे नाल इस गल दे उत्ते गलबात की जाए। वैसे तो गिल साहब भी बड़ी वधिया गल कर लैंदे ने, पर यह मुद्दा थोड़ा जिहा गिल साहब तो हट के है, सो इस करके अज गिल साहब नूं नहीं लवांगे इस गल दे विच। पर प्रोफेसर अवतार सिंह वो नहीं, वह साडा साथ देणगे ते उन्हां दीआं जिहड़ीआं सवावां ने बाखूबी जिहड़ी उन्हां दी इस मुद्दे उत्ते खास करके वो उन्हां तों लैण दी कोशिश करांगे। साडे नाल लाइन ते हाजर ने प्रोफेसर साहब, सत श्री अकाल जी, गुड मॉर्निंग की सॉरी गुड मॉर्निंग मैं कहता क्योंकि गिल साहब इंडिया चो गुड मॉर्निंग होंगी है, उत्थे गुड इवनिंग। की हाल चाल ने तुहाडे? सब तो पहला चवाणा साहब धन्नवाद, तुसीं जानकारी दित्ती स्रोतियां नूं साडी दोस्ती दी, साडे रिश्तियां दी, और देश दुनिया च बसदे सारे पंजाबियों नूं मेरी तह दिलों प्यार भरी सत श्री अकाल। उम्मीद करदा कि अज दी साडी गलबात एक सुनेहा देन जा रही है सारे उन्हां पंजाबियों नूं जो देश दुनिया दे विच बैठे ने, और हर रोज तरह तरह दियां गहराइयां चों निकलियां, जिन्हों कह लो मनुखी मन दियां गहराइयां चों निकलियां अनेक समस्यावां नाल जूझदे होया उन्हां दे नाल वो दो चार होंदे ने, और साडा इह प्रोग्राम उही सुनेहा देन जा रहा कि किस तरह असीं आउण वाले समें दे विच अपने आप नूं उन्हां गहराइयां नाल जोड़ के उन्हां समस्यावां दे विचों निकलण दी कोशिश करिए। जी बहुत कमाल दी गल तुसी प्रोफेसर साहब कही है। मैं इस तो पहला कि मैं अगे बदा हो थोड़ा जा, मैं एक बारी जरूर क्योंकि मेरे को घाट रहेगी होगी, मैं बतौर तुहाडे बारे जानकारी चाहना, साडे स्रोतां नूं पता लगना चाहिए। तुसी छोटी जी अपने आप ही दे भी कित्थे प्रोफेसर हो, तुसी कादे प्रोफेसर हो, की है उहदे बारे थोड़ी जी जानकारी मैं चाहना साडे स्रोतां तक पहुंच जावे जी। साउथ कैरोलिना की राजधानी कोलंबिया, कोलंबिया दे विच यूनिवर्सिटी है यूनिवर्सिटी ऑफ साउथ कैरोलिना, उत्थे पोलिटिकल साइंस दे रंगमंच दी विद्या दा प्रोफेसर हां। पिछले तकरीबन 11 सालां तों इस स्टेट दे विच इस यूनिवर्सिटी दे विच मैं पढ़ा रहा जी। जी बहुत कूल प्रोफेसर साहब, कई बारी तुहाडे नाल मिलाप भी होया, कई गल्लां दे विच कमाल दीआं तुहाडी मैं देखी है, स्पैशली जदों मैं तुहानूं पहली बारी मिलिया सी एक ब्याह दे विच, लावां दे उत्ते तुसी कोई शब्द बोले सी अपने वल्लों उदों, और मैं कदे जिंदगी च भुलदा नहीं हैगा ते मैनूं याद ही रहिंदा ते याद रहूगा भी। बहुत बारी तां भाई साहब जिहड़े गुरु घर दे भाई साहब हुंदे ने, जथा हुंदा, बड़े सोहणे तरीके नाल उह व्याख्या करदे ने, गुरबाणी दे राहीं उह समझाउण दीआं कोशिशां करदे ने, पर जो कुछ तुसी अपने लहजे विच उदों गल्लां कहियां सी उह कमाल दीआं सी। उदों तो लैके अज तक अपना रिश्ता बनया होया, गाहे बगाहे कितने ना कितने मिलन का मौका भी मिले, सिद्धू साहब आए से उदों तुहानू मिलन का मौका मिलिया, तो भैन जी उन्होंने तो तुसी काफ़ी मैं कह सकदा खातरदारी की सी, उन्हूं असी भुलदे नहीं, सिद्धू साहब भी कदे भुलदे हमेशा जदों गल हुंदी है तुहाडी याद आउंदी है। कई विषयां दे उत्ते तुसी मेरे नाल गल्लां कीतियां ने जिहड़ियां कमाल दीआं गल्लां, भावें उह विशा भारत नाल जुड़िया होवे, चाहे अमेरिका दे विच जिते असीं रहिंदे आ उत्थे जुड़िया होवे, चाहे साडी आर्थिक विवस्था दे नाल जुड़िया होवे, चाहे साडे सोशल साडे कम्मां दे नाल जुड़िया होवे, तुहाडी कमाल दी पकड़ आ उहनां चीज़ां दे उत्ते। अज जिहड़ा विशा मैं अपने आप दे विच कई दिनां तों इह सोचदा सीगा वी मैं उह किस बंदे नूं लै के इस विशे दे उत्ते गल करां जिहड़ी गल साडे समुची दुनिया के उत्ते जानी चाहिए, खास करके पंजाबी भाईचारे दे विच। हुण कुछ दिन होए ने पिछले लंघे वीकेंड दे उत्ते
ਚੰਡੀਗੜ੍ਹ ਯੂਨੀਵਰਸਿਟੀ ਜਿਹੜੀ ਕਿ ਪ੍ਰਾਈਵੇਟ ਯੂਨੀਵਰਸਿਟੀ ਹੈ, ਖਰੜ ਦੇ ਵਿੱਚ ਹੈ, ਮੋਹਾਲੀ ਜ਼ਿਲ੍ਹੇ ਦੇ ਵਿੱਚ, ਉੱਥੇ ਜਿਹੜੀ ਘਟਨਾ ਵਾਪਰੀ ਹੈ ਵੀ ਇੱਕ ਹੋਸਟਲ ਦੇ ਵਿੱਚ ਕੁੜੀ ਦੇ ਵੱਲੋਂ ਵੀਡੀਓ ਬਣਾਈ ਗਈ ਹੈ ਬਾਥਰੂਮ ਦੇ ਵਿੱਚ, ਫਿਰ ਉਹਨੇ ਆਪਣੇ ਬੁਆਏਫ੍ਰੈਂਡ ਨੂੰ ਭੇਜੀ। ਅਜੇ ਗੱਲਾਂ ਦਾ ਤਾਂ ਪਤਾ ਨਹੀਂ ਸੀ, ਪਰ ਰੌਲਾ ਪੈ ਗਿਆ। ਰੌਲਾ ਪੈਣ ਤੋਂ ਮਗਰੋਂ ਸਟੂਡੈਂਟ ਬੜੇ ਇਕੱਠੇ, 1000 ਤੋਂ ਉੱਤੇ ਸਟੂਡੈਂਟ ਉਹਨਾਂ ਨੇ ਇਕੱਠੇ ਹੋ ਕੇ ਬੜਾ ਕੁਛ ਹੋਇਆ, ਪਰ ਯੂਨੀਵਰਸਿਟੀ ਦੇ ਅਧਿਕਾਰੀਆਂ ਦੇ ਵੱਲੋਂ ਬੜੀ ਠਰੰਮੇ ਦੇ ਨਾਲ, ਬੜੇ ਸ਼ਾਂਤਮਈ ਤਰੀਕੇ ਦੇ ਨਾਲ ਇਹ ਗੱਲ ਨੂੰ ਕੋਸ਼ਿਸ਼ ਕੀਤੀ ਵੀ ਇਹਦੀ ਤਹਿ ਤੱਕ ਜਾਇਆ ਜਾਵੇ, ਪੁਲਿਸ ਡਿਪਾਰਟਮੈਂਟ ਦੇ ਵੱਲੋਂ, ਸਰਕਾਰ ਦੇ ਵੱਲੋਂ ਵੀ। ਹੁਣ ਜਿਹੜੀਆਂ ਗੱਲਾਂ ਪਰਤਾਂ ਨਿਕਲ ਕੇ ਆ ਰਹੀਆਂ ਨੇ, ਉਹਨਾਂ ਦਾ ਮੈਨੂੰ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ, ਕਿਉਂਕਿ ਮੈਂ ਆਲਰੇਡੀ ਇਹਨਾਂ ਗੱਲਾਂ ਦੇ ਉੱਤੇ ਅਵੇਅਰ ਹੋ ਚੁੱਕਿਆ ਸੀ। ਜੇ ਅੱਜ ਸਾਡਾ ਸਮੁੱਚਾ ਮੀਡੀਆ ਜਿਹੜਾ ਹੈਗਾ, ਚਾਹੇ ਪ੍ਰਿੰਟਡ ਮੀਡੀਆ ਚਾਹੇ ਇਲੈਕਟ੍ਰੋਨਿਕ ਮੀਡੀਆ, ਇੱਕੋ ਗੱਲ ਦੇ ਉੱਤੇ ਚੱਲਿਆ ਹੋਇਆ। 3 ਬੰਦੇ ਦੋਸ਼ੀ ਫੜੇ ਗਏ ਨੇ ਜੀ, ਦੇਖੋ ਉਹਨਾਂ ਤੋਂ ਅੱਗੇ ਕੀ ਕੀ ਪਰਤਾਂ ਨਿਕਲਣਗੀਆਂ, ਵੀ ਉਹ ਯੂਨੀਵਰਸਿਟੀ ਅਧਿਕਾਰੀਆਂ ਨੇ ਕੱਲ੍ਹ ਕੀ ਕਿਹਾ ਸੀ, ਅੱਜ ਕੀ ਕਿਹਾ, ਪੁਲਿਸ ਵਾਲਿਆਂ ਨੇ ਕੱਲ੍ਹ ਕੀ ਕਿਹਾ, ਅੱਜ ਕੀ ਕਿਹਾ। ਸਾਡਾ ਇਹਨਾਂ ਗੱਲਾਂ ਨਾਲ ਕੋਈ ਸਰੋਕਾਰ ਨਹੀਂ। ਰੌਲਾ ਤਾਂ ਇਹ ਹੈਗਾ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਿੱਥੇ ਵਿਗਿਆਨ ਨੇ ਵੀ ਇੰਨੀ ਤਰੱਕੀ ਕੀਤੀ ਹੈ ਕੰਪਿਊਟਰ ਦੇ ਰਾਹੀਂ ਜਾਂ ਹੋਰ ਚੀਜ਼ਾਂ ਦੇ ਰਾਹੀਂ, ਵੀ ਹੁਣ ਸੋਸ਼ਲ ਮੀਡੀਆ ਦੇ ਵਿੱਚ ਕਿੱਥੇ ਤੱਕ ਗੱਲਾਂ ਜਾ ਰਹੀਆਂ, ਚਾਹੇ ਫੇਸਬੁੱਕ ਹੈ, ਟਵਿੱਟਰ ਹੈ ਜਾਂ ਕੁਛ ਵੀ ਹੈ, ਉਹ ਕਿੱਧਰ ਨੂੰ ਜਾ ਰਿਹਾ। ਅੱਜ ਕੱਲ੍ਹ ਦੀ ਨੌਜਵਾਨੀ ਜਿਹੜੀ ਆ ਉਹ ਕਿੱਧਰ ਨੂੰ ਜਾ ਰਹੀ ਹੈ, ਬੜਾ ਕੁਛ ਸਾਡੇ ਸਾਹਮਣੇ ਆ ਰਿਹਾ। PGI ਦੀ ਰਿਪੋਰਟ ਹੈ ਜਿਹੜੀ ਆਪਾਂ ਨੇ ਪਹਿਲਾਂ ਵੀ ਸਾਂਝੀ ਕੀਤੀ ਹੈ, ਉਹ ਵੀ ਸਾਡੇ ਕੋਲ ਪਈ ਹੈ। ਇਹਨਾਂ ਸਾਰੀਆਂ ਗੱਲਾਂ ਨੂੰ ਦੇਖ ਕੇ ਜਦੋਂ ਆਪਾਂ ਕਿਸੇ ਇੱਕ ਮੁਕਾਮ 'ਤੇ ਪਹੁੰਚਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਬੜੀ ਹੈਰਾਨਗੀ ਹੁੰਦੀ ਆ, ਆਪਣੇ ਆਪ ਨੂੰ ਚਿੰਤਾ ਦੇ ਵਿੱਚ ਪਾਉਣਾ ਪੈਂਦਾ ਹੈ। ਪ੍ਰੋਫੈਸਰ ਸਾਹਿਬ, ਤੁਸੀਂ ਬਹੁਤ ਇੱਕ ਸਮਝਦਾਰ ਅਤੇ ਬੁੱਧੀਜੀਵੀ ਹੋ, ਅਤੇ ਭੈਣ ਜੀ ਹੋਣੀ ਵੀ, ਤੁਸੀਂ ਜਦੋਂ ਤੁਹਾਨੂੰ ਇਹਨਾਂ ਗੱਲਾਂ ਦਾ ਪਤਾ ਲੱਗਦਾ ਹੈ, ਫਿਰ ਤੁਸੀਂ ਕਿਵੇਂ ਸੋਚੋ, ਕਿਵੇਂ ਲੈਂਦੇ ਹੋ ਇਸ ਗੱਲ ਨੂੰ ਜੀ? ਸਭ ਤੋਂ ਪਹਿਲਾਂ ਜਿਹੜੇ ਆਪਾਂ ਪੱਛਮੀ ਦੇਸ਼ਾਂ ਦੇ ਵਿੱਚ ਰਹਿੰਦੇ ਹਾਂ, ਪੱਛਮੀ ਦੇਸ਼ਾਂ ਦਾ ਜਿਹੜਾ ਸੱਭਿਆਚਾਰ ਆ ਜਾਂ ਇੱਥੋਂ ਦਾ ਸਮਾਜ ਆ ਜਾਂ ਇੱਥੋਂ ਦੀ ਜਿਹੜੀ ਦੁਨੀਆ ਵਿਚਰਦੀ ਆ, ਉਸ ਵਿਚਰਨ ਦੇ ਵਿੱਚੋਂ ਜਦੋਂ ਇਹ ਕੋਈ ਗਲਤੀ ਕਰਦੇ ਨੇ ਤਾਂ ਇਹ ਉਸ ਨੂੰ ਐਕਸੈਪਟ ਕਰਨ ਦੀ ਹਿੰਮਤ ਰੱਖਦੇ ਨੇ। ਬਿਲਕੁਲ, ਇਹ ਟ੍ਰੇਨਿੰਗ ਕਹਿ ਲਓ ਜਾਂ ਇੱਥੋਂ ਦੇ ਜਿਹੜੇ ਗੁਣਾਤਮਕ ਰੋ ਜੋ ਇਹਨਾਂ ਦਾ ਸੁਭਾਅ ਦਾ ਹੈ, ਉਹਦੇ ਵਿੱਚ ਇਹ ਗੱਲ ਘਰ ਕੀਤੀ ਹੋਈ ਹੈ ਕਿ ਅਗਰ ਮੈਂ ਪਿਛਲੇ ਸਮੇਂ ਦੇ ਵਿੱਚ ਡਰੱਗ ਲੈਂਦਾ ਸੀ ਤਾਂ ਤੁਹਾਨੂੰ ਦੱਸਣ ਲੱਗਿਆ ਇਹ ਸ਼ਰਮ ਨਹੀਂ ਮਹਿਸੂਸ ਕਰਦੇ ਕਿ ਮੈਂ ਲੈਂਦਾ ਸੀ ਹੁਣ ਮੈਂ ਛੱਡ ਦਿੱਤੀ। ਬੜੀ ਵੱਡੀ ਐਗਜ਼ਾਮਪਲ ਮੈਂ ਨਿਊਯਾਰਕ ਸ਼ਹਿਰ ਦੀ ਦੇਣ ਲੱਗਿਆ। ਨਿਊਯਾਰਕ ਸ਼ਹਿਰ ਦਾ ਮੇਅਰ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਡਿਕਲੇਅਰ ਕਰ ਰਿਹਾ ਕਿ ਮੇਰੀ ਵੱਡੀ ਬੇਟੀ ਇਸ ਸਮੱਸਿਆ ਚੋਂ ਲੰਘੀ ਆ, ਲੰਘ ਰਹੀ ਸੀ, ਪੂਰੇ ਪਰਿਵਾਰ ਨੇ ਉਹਦਾ ਸਾਥ ਦਿੱਤਾ ਤੇ ਉਹ ਹੁਣ ਇਸ ਡਰੱਗ ਦੇ ਐਡਿਕਸ਼ਨ ਚੋਂ ਬਾਹਰ ਆ ਰਹੀ ਹੈ ਜਦੋਂ ਉਹ ਮੇਅਰ ਬਣਿਆ। ਦੇਖੋ ਨਾਓ ਯੂ ਕਮ ਟੂ ਦਾ ਸਾਡੀ ਕੰਟਰੀ ਚ, ਅਗਰ ਉੱਥੋਂ ਦਾ ਕੋਈ ਨੇਤਾ ਜਾਂ ਉੱਥੋਂ ਦਾ ਉਸ ਲੈਵਲ ਦਾ ਬੰਦਾ ਇਹ ਗੱਲ ਕਹੇ ਆਪਣੇ ਕਿਸੇ ਜਨਤਕ ਪਲੇਟਫਾਰਮ ਤੋਂ, ਤਾਂ ਮੇਰਾ ਖਿਆਲ ਆ ਅਗਲੇ ਦਿਨ ਤੁਸੀਂ ਹੁਣੇ ਜਿਸ ਮੀਡੀਆ ਦੀ ਗੱਲ ਕਰ ਰਹੀ ਹੈ ਉਹਨੂੰ ਇਸ ਗੱਲ ਦੇ ਵਿੱਚ ਕੋਈ ਇੰਤਜ਼ਾਰ ਨਹੀਂ ਹੋਏਗਾ, ਕੋਈ ਤਸੱਲੀ ਨਹੀਂ ਹੋਏਗੀ, ਕੋਈ ਹੌਸਲਾ ਅਫਜ਼ਾਈ ਨਹੀਂ ਹੋਏਗੀ। ਉਹਨੂੰ ਇਹ ਹੋਏਗਾ ਕਿ ਇਸ ਬੰਦੇ ਦੀ ਇਹ ਗੱਲ ਚੁੱਕ ਕੇ ਇਹਨੂੰ ਹੋਰ ਕਿੱਦਾਂ ਬਦਨਾਮ ਕੀਤਾ ਜਾਵੇ। ਕਿਆ ਬਾਤ, ਕਿਆ ਬਾਤ, ਬਿਲਕੁਲ। ਦੈਟਸ ਦ ਬੇਸਿਕ ਡਿਫਰੈਂਸ ਇਨ ਸੋਸ਼ਲ ਸਟਰਕਚਰ। ਨਾਓ ਤੁਹਾਡੀ ਜਿਹੜੀ ਗੱਲ ਤੁਸੀਂ ਹੁਣੇ ਗੱਲ ਕੀਤੀ ਆ, ਉਹਦੀ ਧੁਰੀ ਵੀ, ਉਹਦਾ ਜਿਹੜਾ ਧੁਰਾ ਵੀ ਉਹ ਸਮਾਜ ਦੇ ਉਸੇ ਹਿੱਸੇ ਨਾਲ ਜਾ ਜੁੜਦਾ ਕਿ ਸਾਡੀਆਂ ਸਮੱਸਿਆਵਾਂ ਕੀ ਨੇ, ਕੀ ਅਸੀਂ ਉਹਨਾਂ ਨੂੰ ਫੇਸ ਕਰਨ ਦੀ ਹਿੰਮਤ ਰੱਖਦੇ ਹਾਂ ਜਾਂ ਅਸੀਂ ਉਹਨਾਂ ਤੇ ਢੱਕਣ ਲਾ ਕੇ ਪਰਦਾ ਪਾਉਣ ਦੀ ਗੱਲ ਕਰਦੇ ਹਾਂ। ਨਾਓ ਲੈਟ ਮੀ ਟਾਕ ਅਬਾਊਟ ਦਾ ਕਨੈਕਸ਼ਨ, ਦਾ ਰੂਟ ਕਾਜ਼। ਤੁਸੀਂ ਉਸ ਸੋਸਾਇਟੀ ਚ ਰਹਿ ਰਹੇ ਹੋ ਜਿਹੜੀ ਨਕਲ ਕਰ ਰਹੀ ਆ ਐਵਰੀ ਸਿੰਗਲ ਡੇ ਪੱਛਮੀ ਸਭਿਅਤਾ ਦੀ, ਠੀਕ ਹੈ? ਪਿਛਲੇ 10 ਸਾਲ ਦਾ ਇਤਿਹਾਸ ਚੱਕ ਕੇ ਦੇਖ ਲਓ, ਸਾਡੇ ਖਾਣੇ ਚ, ਸਾਡੇ ਪਹਿਨਣ ਚ, ਸਾਡੇ ਰੁਝਾਨ ਦੇ ਵਿੱਚ, ਸਾਡੇ ਯੂ ਵਿਲ ਸੀ ਅ ਬਿਗ ਚੇਂਜ ਇਨ ਦਾ ਲਾਸਟ ਡਿਕੇਡ। ਆਮ ਟੇਕਿੰਗ ਓਨਲੀ ਦਾ 10 ਈਅਰਸ ਪੀਰੀਅਡ। ਹਰ ਉਹ ਸੀਰੀਅਲ, ਹਰ ਉਹ ਟੀਵੀ ਸੀਰੀਅਲ ਜਿਹੜਾ ਕਿ ਆਲਮੋਸਟ ਮੋਰ ਦੈਨ 1000 ਚੈਨਲਸ ਆ, ਜਿਹੜਾ ਪਰੋਸਿਆ ਜਾ ਰਿਹਾ ਸਮਾਜ ਨੂੰ, ਜਿਹੜਾ ਪਰੋਸਿਆ ਜਾ ਰਿਹਾ ਸਾਡੀ ਯੂਥ ਨੂੰ, ਜਿਹੜਾ ਪਰੋਸਿਆ ਜਾ ਰਿਹਾ ਹਰ ਰੋਜ਼, ਅਸੀਂ
मतलब उस किरदार चो निकल के इस किरदार तक पहुंच चुके हैं कि हो सकता असी कमरे तो बाहर तो चले जाइए पर जो सीन जो टीवी जो मीडिया जो फिल्म दिखा रही ने इस तरह के जिमें एक पानी दे विच मतलब तुसी एडा तकड़ा हीटर रखता कि वह विद इन फ्यू सैकंड अबाला मार गया जो वह अबाला मार रहा तुसी उनू उबल नहीं दे रहे बट उनू सील बंद कर रहे हो वट विल हैपन That's the thing society, the societal changes, the societal suicide, the societal structured, societal shoshan, is sare da root cause main utthe ja ke banna chahunda ke saadi society, it's not ready to accept ke which giravat we are going to and how we are going to come out. Bilkul, bilkul. Professor saab, tusi bahut badhiya tarike naal gal nu kiti hai. पर जिस तरीके पिछे जिन्हें एक बार रौला पाया असं किधर जाने देखो साड़ी सोच की है कैप्टन अमरिंदर सिंह ने उन्होंने सरकार दे वेले एक बार ये गल कहती थी भी पंजाब दे विच जी घोड़ियां दी रेसां होया करनगियां चाहे घोड़ियां दी रेसां होण चाहे कसीनो होवे आखे जी उत्थे होटल बन गए उत्थे साडियां कुड़ियां जिहड़ियां मुंडे ने होटलां च कम करनगे फिर उत्थे ऐदां दे गलत व्यवहार भी होणगे साडियां धीआं भैणां साडियां कुड़ियां होटलां दे कमरियां तक जाणगियां बड़ा कुछ होगा पर आ जड़ा नवा एक ट्रेंड नवी एक किस्म की एक बीमारी जमा यह कह दी आप एक, एक, एक नवे किस्म की वायरस दुनिया के समाज के आई है कल आप नहीं कहते भी भारत के समाज भी जा अमेरिका जा कनेडा जा कित होर सारी दुनिया के अजिही वायरस जिस दे विच सस्ते तरीके थोड़े जे अपने आप न कोशिश करने के नाल वध तो वध पैसे कमाए जाण ते नाल दी नाल ही चंगी जिंदगी जी जावे इदां दी लालसा हर एक बंदे च पै गई चाहे वह 15 साल का बच्चा है मुंडा चा कुड़ी चाहे वह 20 साल का 21 साल का है चाहे वह वड्डी उम्र का है भी ये जिहड़ियां सिस्टम पै गया जां फिर अजिहे लोक जिहड़े एक किस्म दे अजिहे नशे दे विच धस गए वह नशा चाहे वह ड्रग दा चाहे वह शराब द चाहे वह एक सैक्स द जां होर इदां दीआं गंदियां बीमारियां का नशा जिन्हों पै गया वह नशे दे विच अपना आप तबाह कर दिंदा है बहुत ही भयानक नशा मैं इहनूं कहूँगा दुनिया दे विच प्रचलित हो गया जदों दा इह आलमोस्ट एक सोशल मीडिया दे उत्ते आ गया कंप्यूटराइज हो गई आ दुनिया आ नवी जड़ी बीमारी हुण ए यूनिवर्सिटी दे राही निकल के आई है पर ए ऑलरेडी बहुत चिर पहला दी चली हुई है इनू किवें लैंदे हो तुसीं थोड़ा सब समुची दुनिया जड़ी अज दे दिन असीं इनू दुनिया नहीं कहंदे असीं इहदा नाम रखता ग्लोबल विलेज एक दुनिया सी जड़ी निखरी हुई सी एक संसार तो दूजे संसार तक दूजे संसार तो तीजे संसार तक सारे महादीप कह लो सारे महामंडल कह लो देशां दे ओ समहाउ डिसकनेक्टेड सी पर ना ओ कम्युनिकेशन दा जिहड़ा तरक्की हुई है पिछले 15 to 20 साल दे विच उन्हें सानू दुनिया नहीं कहन दिता उन्हें साडा नवा नाम दिता कि ग्लोबल विलेज असी एक छोटा पिंड बन के रह गए हां कोई घटना ईरान च हुंदी आ विद इन कपल सैकेंड वी केम टू नो के ईरान दे फलाने शहर दे विच की होया सेम गल थोड़ी जिहड़ी मैं चंडीगढ़ यूनिवर्सिटी दे नाल जोड़नी चाहूंगा कि घटना उत्थे हुई लेकिन द इंटायर पंजाबी कम्युनिटी ऑल ओवर द वर्ल्ड स्टार्ट थिंकिंग अबाउट राइट वे ओ माई गॉड एदां दा वर्तारा भी मतलब असी देखना सीगा स्पैशली ओ जनरेशन जिन्हें इस तरक्की दे पीरियड तो पहला दा समाज अपने अपन अखा नाल अपने पिंडे नाल जां अपने सभ्याचार छंडाया होया जां अपनी उम्र दे लोकां नूं कह लो ठीक है कि किस तरह असी प्राइमरी स्कूल तो हायर सेकेंडरी स्कूल तो बाद कॉलेज का माहौल कॉलेज के माहौल तो बाद अपना जो जीवन का पद्धर असी अपना शुरू किया चाहे इतने चाहे विदेशों डज नॉट मैटर बट जदों असी वो पंजाब छड़ के आए सी किसी ना किसी तरह नाल पूरी दुनिया के विच बैठे पंजाबी उन्हां दे मन दे विच एक नक्शा जो पंजाब का उही आ कि वी लैफ्ट पंजाब एट दिस पॉइंट And we are thinking that the Punjab is living in the same direction. But no, that's not the way. Jedi situation mai thonu
ਪਹਿਲਾਂ ਡਿਕਲੇਅਰ ਕੀਤੀ ਸੀ ਸਮਾਜਿਕ ਬਣਤਰ ਦੀ, ਨਾਓ ਆਈ ਐਮ ਗੋਇੰਗ ਟੂ ਟੱਚ ਦਾ ਅਦਰ ਪਾਰਟ. ਦਾ ਅਦਰ ਪਾਰਟ ਵਿੱਚ ਕਿ ਉੱਥੇ ਇੱਕ ਇੱਕ ਬੰਦੇ ਕੋਲ ਨਾ ਲੋੜ ਹੋਣ ਦੇ ਬਾਵਜੂਦ ਵੀ, ਮੇਰਾ ਖਿਆਲ ਆ, ਮੇਰਾ ਆਪਣਾ ਮੰਨਣਾ ਕਿ 20-22% ਭਾਰਤ ਦੀ ਪਾਪੂਲੇਸ਼ਨ ਐਸੀ ਆ ਜਿਹਦੇ ਕੋਲ ਆਪਣੀ ਲੋੜ ਤੋਂ ਵੱਧ ਫੋਨ ਨੇ. ਮੇਰੇ ਕਹਿਣ ਦਾ ਮਤਲਬ ਆ, ਹੋ ਸਕਦਾ ਉਹਨੂੰ ਲੋੜ ਇੱਕ ਦੀ ਨਾ ਹੋਵੇ, ਪਰ ਹੋ ਸਕਦਾ ਉਹਦੇ ਕੋਲ 2-3 ਫੋਨ ਹੋਣ. ਬਿਲਕੁਲ, 20-20 ਮਤਲਬ ਬਹੁਤ ਵੱਡਾ ਨੰਬਰ ਆ ਇਹ. ਆਪਣੇ ਐਕਸਪੈਂਸਿਸ ਨੂੰ ਕਹਿ ਲਓ, ਆਪਣੀਆਂ ਲੋੜਾਂ ਨੂੰ ਮੁੱਖ ਰੱਖਦਿਆਂ ਹੋਇਆਂ ਕਹਿ ਲਓ, ਜਾਂ ਆਪਣੇ ਜੀਵਨ ਨੂੰ ਜਿਉਣ ਦੀ ਖਾਤਰ ਆਪਣੇ ਕੋਲ ਫੋਨ ਆ, ਦੈਟਸ ਅਵਰ ਨੈਸੈਸਿਟੀ. ਠੀਕ ਹੈ, ਆਪਣੇ ਕੋਲ ਗੱਡੀ ਆ, ਦੈਟਸ ਅਵਰ ਨੈਸੈਸਿਟੀ, ਕਿਉਂਕਿ ਉਹਦੇ ਬਿਨਾਂ ਨਾ ਸਾਡੀ ਜੋਬ ਆ, ਨਾ ਸਾਡਾ ਵਪਾਰ ਆ, ਨਾ ਸਾਡਾ ਕਮਿਊਨੀਕੇਸ਼ਨ ਜਿਹੜਾ ਕਨੈਕਸ਼ਨ ਆ ਬਾਕੀ ਸੰਸਾਰ ਦੇ ਨਾਲ ਬਿਲਕੁਲ ਟੁੱਟ ਜਾਂਦਾ. ਹੁਣ ਉੱਥੇ ਉੱਥੇ ਤਾਂ ਲੋੜ ਹੀ ਨਹੀਂ ਹੈਗੀ. ਠੀਕ ਹੈ, ਤੁਸੀਂ ਇੱਕ ਪਿੰਡ ਦੇ ਵਿੱਚ ਰਹਿ ਹੋ, ਕਿਤੇ ਜੋਬ ਨਹੀਂ ਕਰ ਰਹੇ, ਸਾਰਾ ਦਿਨ ਤੁਸੀਂ ਉਸ ਘਰ ਦੇ ਵਿੱਚ ਰਹਿ ਰਹੇ, ਹਰ ਨਿਊਜ਼ ਖਬਰ ਤੁਹਾਡੇ ਸਾਹਮਣੇ ਟੀਵੀ ਦੇ ਉੱਤੇ ਆ. ਜਿਹੜੇ ਉਹ ਗੈਜ਼ਟਸ ਨੇ, ਉਹ ਲੋੜ ਤਾਂ ਹੈ, ਬਟ ਐਟ ਦਾ ਸੇਮ ਟਾਈਮ ਉਹਨਾਂ ਦੇ ਵਿੱਚ ਜਿਹੜੀ ਐਡਵਰਟਾਈਜ਼ਮੈਂਟ ਆ, ਉਹਨਾਂ ਦਾ ਜਿਹੜਾ ਕਨੈਕਸ਼ਨ ਆ, ਉਹਨਾਂ ਦਾ ਜਿਹੜਾ ਸਰਵੇ ਆ, ਉਹਨਾਂ 'ਚ ਜੋ ਤੁਸੀਂ ਐਂਟਰ ਕਰਦੇ ਹੋ, ਹਾਓ ਦਾ ਬਿਗ ਕੰਪਨੀਜ਼ ਆਰ ਵਾਚਿੰਗ ਯੂ, ਕਿ ਤੂੰ ਕਿਹੜੀ ਪੈਂਟ ਖਰੀਦੀ, ਤੂੰ ਕਿਹੜਾ ਸ਼ਰਟ ਖਰੀਦੀ, ਤੂੰ ਕਿਹੜੀ ਸਾਈਟ ਤੇ ਗਿਆ, ਤੂੰ ਕਿੱਦਾਂ ਦਾ ਕਿੱਦਾਂ ਦੀ ਤੇਰੀ ਨੇਚਰ ਆ, ਉਹ ਤੁਹਾਡਾ ਨਿਚੋੜ ਜਿਹੜਾ ਵਿਦ ਇਨ ਲੈਸ ਦੈਨ 1 month ਕੱਢ ਕੇ ਰੱਖਦੇ ਆ ਕਿ ਤੇਰੀ ਸਾਈਕੋਲੋਜੀ ਕੀ ਆ. ਨਾ ਉਹ ਸਾਈਕੋਲੋਜੀ ਮੈਂ ਅਗੇਨ ਸਮਾਜ ਦੇ ਨਾਲ ਜੋੜਨਾ, ਇੱਕ ਸਮਾਜ ਜਿਹੜਾ ਬੰਨ ਕੇ ਰੱਖ ਰਿਹਾ, ਔਰ ਜਦੋਂ ਫੋਨ ਉਹਦੇ ਹੱਥ ਚ ਆ, ਉਹਦੇ ਲਈ ਤਾਂ ਪੂਰਾ ਸੰਸਾਰ, ਓ ਮਾਈ ਗੋਡ, ਅਮੈਰੀਕਾ ਦੇ ਇਸ ਸਕੂਲ ਚ ਆਹ ਕੁਛ ਹੋ ਰਿਹਾ, ਅਮੈਰੀਕਾ ਦੀ ਇਸ ਯੂਨੀਵਰਸਿਟੀ ਚ ਆਹ ਹੋ ਰਿਹਾ, ਅਮੈਰੀਕਾ ਦੇ ਸਿੰਗਰ ਆਹ ਪਾ ਰਹੇ ਨੇ, ਅਮੈਰੀਕਾ ਦੇ ਰੈਪ ਸਟਾਰ ਆਹ ਕੁਛ ਕਰ ਰਹੇ ਨੇ. ਉਹਦੇ ਸਾਹਮਣੇ ਇੱਕ ਐਸਾ ਵਪਾਰ ਜਿਹਨੂੰ ਮੈਂ ਕਹੂੰਗਾ ਕਿ ਮੰਡੀ, ਸੰਸਾਰਕ ਮੰਡੀ, ਡਸ ਨਾਟ ਮੈਟਰ. ਤੁਸੀਂ ਹੁਣੇ ਗੱਲ ਕੀਤੀ ਹੈ ਕਿ ਪੂਰੇ ਸੰਸਾਰ ਦੇ ਵਿੱਚ ਡੈਫੀਨੇਟਲੀ, ਟਵਾਣਾ ਸਾਹਿਬ, ਮੈਂ ਤੁਹਾਡੇ ਨਾਲ 100% ਸਹਿਮਤ ਹਾਂ ਕਿ ਇਹ ਸਮੱਸਿਆ ਸਿਰਫ ਭਾਰਤ ਦੀ ਨਹੀਂ. ਹਾਂ, ਕਿਉਂਕਿ ਇਹ ਸੋਸਾਇਟੀਆਂ ਓਪਨ ਨੇ, ਇਹ ਸਮਾਜ ਓਪਨ ਨੇ, ਦੇ ਜਸਟ ਵਾਚ ਇਟ ਐਂਡ ਇਗਨੋਰ ਇਟ, ਕਿ ਲੈਟ ਇਟ ਗੋ, ਲੈਟ ਇਟ ਗੋ, ਲੈਟ ਇਟ ਗੋ. ਐਟ ਦਾ ਸੇਮ ਟਾਈਮ ਸਕੂਲਾਂ ਦੇ ਵਿੱਚ, ਪੱਛਮੀ ਦੇਸ਼ਾਂ ਦੇ ਵਿੱਚ, ਇੰਨੀ ਕੁ ਐਜੂਕੇਸ਼ਨ ਉਸ ਬੱਚੇ ਨੂੰ ਦੇ ਦਿੰਦੇ ਆ ਕਿ ਘੱਟੋ ਘੱਟ ਉਹਦੇ ਦੁਰ ਉਪਯੋਗ ਵੱਲ ਨਹੀਂ ਉਹ ਜਾਂਦਾ. ਹਾਂ, ਉਹ ਜਾਊਗਾ, ਪਰ ਉਹਦੀ ਪਰਸੈਂਟੇਜ ਬਹੁਤ ਘੱਟ ਹੋਊਗੀ. ਪਰ ਸਾਡੀ ਜਿਹੜੀ ਸੋਚ ਆ, ਸਾਡੀ ਜਿਹੜੀ ਸੋਸਾਇਟੀ ਆ, ਉਹ ਦੱਬੀ ਹੋਈ ਆ. ਉਹਦੇ ਪਿੱਛੇ ਬਹੁਤ ਸਾਰੇ ਹਿਸਟੋਰੀਕਲ ਰੀਜ਼ਨਸ ਨੇ, ਉਹਦੇ ਪਿੱਛੇ ਸਾਨੂੰ ਇਤਿਹਾਸ ਖੋਲਣਾ ਪਊਗਾ, ਸਾਡੀਆਂ ਆਪਣੀਆਂ ਜਿਹੜੀਆਂ ਰੋਹ ਰਵਾਇਤਾਂ, ਰੀਤਾਂ, ਧਾਰਮਿਕ ਸਮਾਜਿਕ ਬੰਧਨ, ਉਹ ਸਾਰਾ ਕੁਛ ਇਕੱਠਾ ਹੋ ਕੇ ਉਹ ਅੱਜ ਦੀ ਡੇਟ ਦੇ ਵਿੱਚ ਸਾਡੇ ਸਾਹਮਣੇ ਆ. ਨਾ ਜਦੋਂ ਉਹ ਵਪਾਰਕ ਮੰਡੀ ਹਰ ਰੋਜ਼ ਤੁਹਾਡਾ ਅਧਿਐਨ ਕਰ ਰਹੀ ਹੈ, ਹਰ ਰੋਜ਼ ਤੁਹਾਨੂੰ ਨਵੇਂ ਵੇਵਸ ਦੇ ਰਹੀ ਆ, ਹਰ ਰੋਜ਼ ਨਵੀਂ ਸਾਈਕੋਲੋਜੀਕਲ ਅਪਰੋਚ ਦੇ ਰਹੀ ਆ, ਥਰੂ ਯੂਟਿਊਬ, ਥਰੂ ਟਿਕਟੋਕ, ਥਰੂ ਫੇਸਬੁੱਕ, ਥਰੂ ਇੰਸਟਾਗ੍ਰਾਮ, ਹੰਡਰਡਸ ਆਫ ਥਿੰਗਸ ਦੇ ਆਰ ਥਰੋਇੰਗ ਟੂ ਯੂਰ ਮਾਇੰਡ ਵਿਚ ਆਰ ਡਿਸਟਰਬਿੰਗ. ਅਗਰ ਤੁਸੀਂ ਆਪਣੀ ਮਨ ਦੀ ਦ੍ਰਿੜਤਾ ਨਾਲ, ਅਗਰ ਤੁਸੀਂ ਆਪਣੇ ਪ੍ਰਤੀ ਸੁਹਿਰਦ ਨਹੀਂ, ਅਗਰ ਤੁਸੀਂ ਆਪਣੇ ਪ੍ਰਤੀ ਅਵੇਅਰਨੈਸ ਨਹੀਂ, ਡੈਫੀਨੇਟਲੀ ਯੂ ਆਰ ਗੋਇੰਗ ਟੂ ਗ੍ਰਿਪ ਇਨ. ਗ੍ਰਿਪ ਇਨ ਦਾ ਮਤਲਬ ਤੁਸੀਂ ਉਹਨਾਂ ਦੀ ਜਕੜ ਦੇ ਵਿੱਚ ਆਉਣੇ ਹੋ. ਅਗਰ ਤੁਸੀਂ ਅਵੇਅਰ ਹੋ, ਮੈਨੂੰ ਇਹ ਐਡਵਰਟਾਈਜ਼ਮੈਂਟ, ਮੈਨੂੰ ਇਹ ਮਸ਼ਹੂਰੀ, ਮੈਨੂੰ ਇਹ ਗਾਣਾ, ਮੈਨੂੰ ਇਹ ਜੋ ਮੇਰੇ ਸਾਹਮਣੇ ਦਿਖਾਇਆ ਜਾ ਰਿਹਾ, ਮੇਰੀ ਦ੍ਰਿੜਤਾ ਨੂੰ ਨਹੀਂ ਹਿਲਾਏਗਾ, ਡੈਫੀਨੇਟਲੀ ਦੈਟ ਦ੍ਰਿੜਤਾ ਇਸ ਗੋਇੰਗ ਟੂ ਕ੍ਰੀਏਟ ਅ ਸਟਰੋਂਗ ਸੋਸਾਇਟੀ, ਅ ਸਟਰੋਂਗ ਸਮਾਜ. ਅਸੀਂ ਐਜੂਕੇਸ਼ਨ ਪੱਖੋਂ ਟੁੱਟ ਚੁੱਕੇ ਹਾਂ, ਅਸੀਂ ਸਮਾਜ ਪੱਖੋਂ ਟੁੱਟ ਚੁੱਕੇ ਹਾਂ, ਔਰ ਪਿਛਲੇ 20 ਸਾਲਾਂ ਦੀ ਪੰਜਾਬ ਦੀ ਰਾਜਨੀਤੀ ਖਾਸ ਕਰਕੇ, ਉਹਨੇ ਤਾਂ ਸਾਨੂੰ ਇੰਨਾ ਕੁ ਨਿਚੋੜਤਾ ਨਾ, ਉਹਨੇ ਸਾਨੂੰ ਇੰਨਾ ਕੁ ਨਿਚੋੜਤਾ ਟਵਾਣਾ ਸਾਹਿਬ, ਕਿ ਮਤਲਬ ਦਿਲ ਚੋਂ ਆਹਾਂ ਉੱਠਦੀਆਂ ਨੇ, ਦਰਦ ਉੱਠਦੇ ਨੇ ਯਾਰ. ਪਤਾ ਨੀ ਕਦੋਂ ਉਹ ਕੋਈ ਦਿਨ ਆਊਗਾ ਜਦੋਂ ਵਾਕਈ ਕਿਸੇ ਸੁਹਿਰਦਤਾ ਦੇ ਨਾਲ ਸਾਡੇ ਹੀ ਚੁਣੇ ਹੋਏ ਲੀਡਰ ਉਹਨਾਂ ਨੇਤਾਵਾਂ ਨੂੰ, ਉਹਨਾਂ ਨੀਤੀਆਂ ਨੂੰ, ਉਹਨਾਂ ਪੋਲਿਸੀਜ਼ ਨੂੰ ਲੈ ਕੇ ਆਉਣਗੇ ਜਿਹੜੇ ਵਾਕਈ ਕਿਸੇ ਨਾ ਕਿਸੇ ਚੰਗੇ ਸਮਾਜ ਨੂੰ ਸਿਰਜ ਸਕਦੇ ਹੋਣ. ਸੋ ਇਹ ਵਪਾਰਕ ਮੰਡੀ ਔਰ ਸਾਡੀਆਂ ਜਿਹੜੀਆਂ ਇੱਛਾਵਾਂ ਨੇ, ਸਾਡੀਆਂ ਜਿਹੜੀਆਂ ਸਾਈਕੋਲੋਜੀਕਲ ਅਪਰੋਚਸ ਨੇ, ਵਪਾਰਕ ਮੰਡੀ ਹਰ ਰੋਜ਼ ਉਹਨਾਂ ਨਾਲ ਖੇਲਦੀ ਆ. ਇਹ ਤੁਹਾਡੀ ਇੱਛਾ ਕਿ ਤੁਸੀਂ ਟੋਮੀ ਹਿਲ ਫਿਗਰ ਦੀ ਜੀਨ ਪਾਉਣੀ ਆ, ਜਾਂ ਇੱਕ ਰੈਗੂਲਰ ਸਟੋਰ ਤੋਂ, ਵਾਲਮਾਰਟ ਤੋਂ ਜਾ ਕੇ ਇੱਕ ਰੈਗੂਲਰ ਜੀਨ ਪਾ ਕੇ ਤੁਸੀਂ ਆਪਣਾ ਗੁਜ਼ਾਰਾ ਕਰਨਾ. ਦੈਟਸ ਅਪਾਨ ਯੂ. ਐਟ ਦਾ ਸੇਮ ਟਾਈਮ ਜਦੋਂ ਪੂਰਾ ਜਿਹੜਾ ਕਾਲ ਹੰਢਾ ਕੇ ਅਸੀਂ ਜਿਹਨੂੰ ਅਸੀਂ ਕੋਵਿਡ ਕਾਲ ਕਹਿ ਕੇ ਹਟੇ ਹਾਂ,
ਉਹਨੇ ਉਹਦੇ ਪ੍ਰਭਾਵ ਵੀ ਸਮਹਾਉ ਇਹਦੇ ਵਿੱਚ ਕਨੈਕਟਡ ਨੇ। ਉਹ ਕਨੈਕਟਡ ਕਿੱਦਾਂ ਨੇ ਕਿ ਜਦੋਂ ਮਨੁੱਖ ਬਾਕੀ ਸਮਾਜ ਨਾਲੋਂ ਟੁੱਟ ਗਿਆ, ਆਪਣੇ ਫੋਨ ਤੱਕ ਸੀਮਤ ਆ, ਆਪਣੀ ਮਸ਼ੀਨ ਤੱਕ ਸੀਮਤ ਆ, ਆਪਣੇ ਕੰਪਿਊਟਰ ਤੱਕ ਸੀਮਤ ਆ, ਉਹਨੇ ਇੱਕ ਹੋਰ ਬਹੁਤ ਵੱਡਾ ਯੋਗਦਾਨ ਦਿੱਤਾ, ਖਾਸ ਕਰਕੇ ਭਾਰਤੀ ਸੁਸਾਇਟੀ ਦੇ ਵਿੱਚ ਇਹਨਾਂ ਚੀਜ਼ਾਂ ਨਾਲ ਜੁੜਨ ਦਾ ਜਾਂ ਇਹਨਾਂ ਚੀਜ਼ਾਂ ਵੱਲ ਖਿੱਚੇ ਜਾਣ ਦਾ। ਜੀ ਠਾਣਾ ਜੀ ਪ੍ਰੋਫੈਸਰ ਸਾਹਿਬ, ਕਮਾਲ ਦੀ ਗੱਲ ਹੈ, ਤੁਸੀਂ ਬੜੇ ਤਰੀਕੇ ਸੋਹਣੇ ਤਰੀਕੇ ਦੇ ਨਾਲ ਇਹਨਾਂ ਗੱਲਾਂ ਨੂੰ ਸੌਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ। ਪਿੱਛੇ ਜੇ ਇੱਕ ਗੱਲਾਂ ਚੱਲੀਆਂ ਸੀਗੀਆਂ ਜਿਹੜੀਆਂ ਕਿ ਭਾਰਤ ਦੇ ਵਿੱਚ ਵੀ ਸਾਰੀ ਦੁਨੀਆਂ ਦੇ ਵਿੱਚ, ਪਹਿਲਾਂ ਤਾਂ ਵਿਕੀਲੀਕਸ ਦੇ ਰਾਹੀਂ ਆਪਣੇ ਪੈਂਟਾਗੋਨ ਦੀਆਂ ਵੀ ਅੰਦਰ ਤੱਕ ਦੀਆਂ ਖੁਫੀਆ ਚੀਜ਼ਾਂ ਉਹਨਾਂ ਨੂੰ ਪਤਾ ਲਾਉਣ ਦੀ ਕੋਸ਼ਿਸ਼ ਹੋਰ ਕਈ ਗੱਲਾਂ ਇੱਦਾਂ ਦੀਆਂ ਹੁੰਦੀਆਂ ਸੀ। ਫਿਰ ਪੈਗਾਸਸ ਸਿਕਿਉਰਿਟੀ ਜਿਹੜੀ ਹੈ ਇਜ਼ਰਾਇਲ ਦੀ ਕੰਪਨੀ ਹੈ, ਉਹ ਤੁਹਾਡੇ ਬਾਥਰੂਮਾਂ ਤੱਕ ਵੀ ਚਲੀ ਗਈ, ਤੁਹਾਡੇ ਬੈਡਰੂਮਾਂ ਤੱਕ ਚਲੀ ਗਈ। ਪਰ ਅੱਜ ਕੱਲ੍ਹ ਦੀਆਂ ਏਜੰਸੀਆਂ ਕਿਤੇ ਵੀ ਜਾ ਸਕਦੀਆਂ ਨੇ, ਇਹਨੂੰ ਕੋਈ ਭੁੱਲਣਾ ਨਹੀਂ ਚਾਹੀਦਾ। ਪਰ ਆਪਾਂ ਮੁੜ ਕੇ ਉੱਧਰ ਆਈਏ, ਕਿਉਂਕਿ ਸਮਾਂ ਓਨਾ ਕੁ ਹੁੰਦਾ ਆਪਣੇ ਗੁਗਣਿਆ ਮਿੱਥਿਆ ਸਮਾਂ ਹੈ, ਵੀ ਜਿਸ ਤਰੀਕੇ ਦੇ ਨਾਲ ਯੂਨੀਵਰਸਿਟੀ ਦੇ ਵਿੱਚ ਘਟਨਾ ਵਾਪਰੀ ਹੈ, ਆਪਾਂ ਆਪਣੇ ਪੰਜਾਬੀ ਭਾਈਚਾਰਾ ਜਿਹੜਾ ਖਾਸ ਕਰਕੇ ਵਿਦੇਸ਼ਾਂ ਦੇ ਵਿੱਚ ਰਹਿੰਦਾ, ਜਿੱਥੇ ਸਾਡੇ ਬੱਚਿਆਂ ਨੂੰ ਇੰਨੀ ਖੁੱਲ੍ਹ ਹੈ, ਬੱਚਿਆਂ ਦੇ ਕੋਲ ਇੰਨੀ ਸਹੂਲਤ ਹੈ ਵੀ ਉਹ ਆਪਣੀ ਮਰਜ਼ੀ ਨਾਲ ਕਿਸੇ ਵੀ ਤਰੀਕੇ ਦੇ ਨਾਲ ਕੰਪਿਊਟਰ ਦੇ ਰਾਹੀਂ ਜਾਂ ਉਹ ਉਹਨਾਂ ਕੋਲ ਇੱਦਾਂ ਦੇ ਸਾਧਨ ਸਿਖਾਲੇ ਹੈ, ਉਹ ਇਹ ਗਲਤ ਰਸਤਿਆਂ ਦੇ ਉੱਤੇ ਉਹ ਚਲੇ ਜਾਂਦੇ ਨੇ, ਅਤੇ ਕਿਵੇਂ ਫਿਰ ਇਹ ਵੱਡੇ ਵੱਡੇ ਜਿਹੜੇ ਗੈਂਗ ਨੇ ਜਾਂ ਗਰੁੱਪ ਨੇ ਜਿਹੜੇ ਇਹ ਲਾਭ ਉਠਾਉਂਦੇ ਉਹਨਾਂ ਚੀਜ਼ਾਂ ਦਾ, ਜਿਵੇਂ ਹੁਣ ਭਾਰਤ ਦੇ ਵਿੱਚ ਪੰਜਾਬ ਦੀਆਂ ਯੂਨੀਵਰਸਿਟੀਆਂ 'ਚ, ਭਾਰਤ ਦੀਆਂ ਦਿੱਲੀ ਦੀਆਂ ਕਿਤੇ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਸਾਡੇ ਬੱਚਿਆਂ ਦੇ ਨਾਲ ਹੋ ਰਿਹਾ, ਚਾਹੇ ਮੁੰਡੇ ਨੇ ਚਾਹੇ ਕੁੜੀਆਂ ਨੇ, ਉਹਨਾਂ ਦੇ ਰਾਹੀਂ ਹੋ ਰਿਹਾ। ਇਹਨਾਂ ਦੇ ਤੋਂ ਬਚਣ ਦਾ ਤਰੀਕਾ ਕੀ ਹੈ, ਇਹ ਕਿਵੇਂ ਸਾਨੂੰ ਸਾਡੇ ਬੱਚਿਆਂ ਨੂੰ ਇਹ ਵਿੱਚ ਲੈਂਦੇ ਨੇ, ਸਾਡੇ ਬੱਚਿਆਂ ਦੇ ਉੱਤੇ ਇੱਕ ਪੇਰੈਂਟਸ ਦਾ ਕਿੰਨੀ ਕੁ ਜ਼ਿੰਮੇਵਾਰੀ ਬਣ ਜਾਂਦੀ ਹੈ ਵੀ ਉਹ ਕਿੰਨਾ ਕੁ ਕੰਟਰੋਲ ਆਪਣੇ ਬੱਚਿਆਂ ਨੂੰ ਕਰ ਸਕਦੇ ਨੇ, ਜਦੋਂ ਕਿ ਕਈ ਵਾਰੀ ਪੇਰੈਂਟਸ ਨੂੰ ਇੰਨੀ ਸਮਝ ਨਹੀਂ ਹੁੰਦੀ ਵੀ ਨਾ ਕਿ ਕੰਪਿਊਟਰ ਦੇ ਜਾਣ ਦੀ, ਨਾ ਕਿ ਉਹਨਾਂ ਨੂੰ ਇੰਗਲਿਸ਼ ਵਧੀਆ ਹੁੰਦੀ ਹੈ, ਨਾ ਹੋਰ ਚੀਜ਼ਾਂ ਵਧੀਆ, ਇੰਨਾ ਨਾ ਕਿ ਪੜ੍ਹਾਈ ਹੁੰਦੀ। ਕੀ ਸਲਾਹ ਦਿਓਗੇ ਤੁਸੀਂ, ਕਿੱਧਰ ਨੂੰ ਆਪਾਂ ਜਾਣਾ ਚਾਹੀਦਾ ਸਾਨੂੰ? ਚੋਣਾ ਸਾਹਿਬ, ਜਿਹੜਾ ਪੁਰਾਣੇ ਸਮੇਂ ਦਾ ਜਿਹੜਾ ਮਾਫੀਆ ਸੀ, ਉਹਦਾ ਜਿਹੜਾ ਸੰਬੰਧ ਸੀ ਡਰੱਗ ਤੱਕ, ਅਫੀਮ ਤੱਕ, ਸ਼ਰਾਬ ਤੱਕ, ਡਸ ਨਾਟ ਮੈਟਰ ਪੱਛਮੀ ਦੇਸ਼ ਹੋਣ, ਡਸ ਨਾਟ ਮੈਟਰ ਪੂਰਬੀ ਦੇਸ਼ ਹੋਣ, ਉਹ ਉੱਥੇ ਤੱਕ ਸੀਮਤ ਸੀ। ਪਰ ਜਿਹੜਾ ਹੁਣ ਦਾ ਸੰਚਾਰ ਸਾਧਨਾਂ ਦਾ ਜਿਹੜਾ ਮੀਡੀਆ ਵਾ, ਉਹਦੇ ਵਿੱਚ ਇੰਨੇ ਹੋਰ ਦੁਰ ਉਪਯੋਗ ਵੱਧ ਗਏ ਨੇ ਕਿ ਅਸੀਂ ਸਾਡੀ ਕਲਪਨਾ ਤੋਂ ਵੀ ਬਾਹਰ ਨੇ, ਕਿਉਂਕਿ ਸਾਡੀ ਸੋਚ ਉਹਦੇ ਵੱਲ ਜਾਂਦੀ ਨਹੀਂ। ਪਰ ਜਦੋਂ ਤੁਸੀਂ ਕਿਹਾ ਕਿ ਯੂਨੀਵਰਸਿਟੀ ਦੀ ਘਟਨਾ ਨਾਲ ਜੋੜ ਕੇ ਦੇਖੀਏ, ਜਿਹੜਾ ਯੂਥ ਆ, ਯੂਥ ਡੈਫੀਨੇਟਲੀ ਜਵਾਨੀ ਜਿਹਨੂੰ ਕਹਿੰਦੇ ਹੁੰਦੇ ਆ, ਉਹ ਦੀਵਾਨੀ ਹੁੰਦੀ ਆ, ਠੀਕ ਹੈ, ਉਹਨੂੰ ਭਰਮਾਉਣਾ ਬਹੁਤ ਈਜ਼ੀ ਹੁੰਦਾ। ਐਟ ਦਾ ਸੇਮ ਟਾਈਮ ਜਦੋਂ ਤੁਹਾਡੇ ਕੋਲ ਸਾਧਨ ਸੀਮਤ ਹੋਣ, ਬਿਲਕੁਲ ਸਮਾਜ ਇਹ ਕਹਿ ਰਿਹਾ ਕਿ ਮੇਰੇ ਕੋਲ ਗੱਡੀ ਵੀ ਹੋਣੀ ਚਾਹੀਦੀ ਆ ਕਿਉਂਕਿ ਉਹਦੇ ਕੋਲ ਗੱਡੀ ਆ, ਮੇਰੇ ਕੋਲ ਟੋਮੀ ਹਿਲ ਫਿਗਰ ਦੀ ਜੀਨ ਵੀ ਹੋਣੀ ਚਾਹੀਦੀ ਆ ਕਿਉਂਕਿ ਉਹ ਕੁੜੀ ਨੇ ਪਾਈ ਹੋਈ ਆ, ਮੇਰੇ ਕੋਲ ਫਲਾਨੀ ਵਧੀਆ ਮੇਕਅਪ ਹੋਣਾ ਚਾਹੀਦਾ ਕਿਉਂਕਿ ਸਮਾਜ ਨੇ ਇੱਕ ਵਪਾਰਕ ਮੰਡੀ ਤੁਹਾਡੇ ਸਾਹਮਣੇ ਕ੍ਰੀਏਟ ਕਰਕੇ ਰੱਖਤੀ, ਠੀਕ ਹੈ। ਇੱਥੇ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਕਿਸੇ ਨੇ ਜੀਨ ਪਾਈ ਹੈ ਜਾਂ ਕੱਛਾ ਪਾਇਆ ਹੈ, ਨੋਬਡੀ ਕੇਅਰਸ, ਠੀਕ ਹੈ। ਪਰ ਜਦੋਂ ਉੱਥੋਂ ਦੀ ਸੁਸਾਇਟੀ 'ਚ ਜਾਂਦੇ ਹਾਂ, ਤੇ ਇਹ ਭਰਮ ਹੈ ਕਿ ਜੇ ਇਹ ਬੰਦਾ ਇਸ ਲੈਵਲ ਤੋਂ ਥੱਲੇ ਆ ਤਾਂ ਇਹ ਵੀ ਪੋਸੀਬਿਲਿਟੀ ਹੈ ਤਮਾਣਾ ਸਾਹਿਬ ਕਿ ਕੋਈ ਬੰਦਾ ਉਹਨੂੰ ਬੁਲਾਵੇ ਤੱਕ ਨਾ। ਸਾਡਾ ਅਸੀਂ ਇਦੋਂ ਦਾ ਸਮਾਜ ਆਪਣੇ ਪੰਜਾਬ ਦੇ ਵਿੱਚ ਸਿੱਝ ਚੁੱਕੇ ਹਾਂ। ਕੋਈ ਜ਼ਮਾਨਾ ਸੀ ਜਦੋਂ ਸਾਦਗੀ ਦਾ ਸੀ, ਜਦੋਂ ਪਜਾਮਾ ਪਾਲੇ ਬੰਦੇ ਨੂੰ ਜ਼ਿਆਦਾ ਰਿਸਪੈਕਟ ਦਿੱਤੀ ਜਾਂਦੀ ਸੀ ਕਿ ਹੋ ਸਕਦਾ ਇਹ ਕੋਈ ਲੇਖਕ ਹੋਵੇ, ਹੋ ਸਕਦਾ ਇਹ ਕੋਈ ਪੱਤਰ ਪ੍ਰੇਰਕ ਹੋਵੇ, ਹੋ ਸਕਦਾ ਇਹ ਕੋਈ ਬੰਦਾ ਸੁਲਝਿਆ ਹੈ, ਬੁੱਧੀਜੀਵੀ। ਪਰ ਅੱਜ ਦੀ ਜਿਹੜੀ ਸੁਸਾਇਟੀ ਆ, ਵਪਾਰਕ ਮੰਡੀ ਜਿਹਨੂੰ ਮੈਂ ਕਿਹਾ, ਉਹਦੇ ਵਿੱਚ ਆਪਣਾ ਸਟੈਂਡਰਡ ਦੋ ਫੋਨ ਰੱਖ ਕੇ, ਚਾਰ ਫੋਨ ਰੱਖ ਕੇ, ਬਲਾ ਬਲਾ ਹੋਰ ਚੀਜ਼ਾਂ ਦਾ ਸ਼ੋ ਆਫ ਕਰਕੇ, ਸ਼ੋ ਆਫ ਜਿਹਨੂੰ ਕਹਿ ਲਓ, ਮੈਂ ਇਹਨੂੰ ਪੰਜਾਬੀ ਚ ਕਹੂੰਗਾ ਫੁਕਰਾ ਪੰਥੀ, ਜਿੰਨੀ ਤੁਸੀਂ ਫੁਕਰਾ ਪੰਥੀ ਵੱਧ ਕਰਦੇ ਹੋ ਤੁਹਾਡਾ ਸਤਿਕਾਰ ਉਹਨਾਂ ਤੁਹਾਡੇ ਯਾਰ ਦੋਸਤ ਉਹਨੇ ਨੇ, ਜਾਂ ਤੁਹਾਡੇ ਆਲੇ ਦੁਆਲੇ ਦਾ ਸਰਕਲ ਤੁਹਾਡੇ ਤੋਂ ਜ਼ਿਆਦਾ ਹੈਪੀ ਹੈ। ਇਸ ਹੈਪੀਨੈਸ ਦੇ ਵਿੱਚੋਂ ਉਹ ਲੋੜਾਂ ਪੈਦਾ ਹੁੰਦੀਆਂ ਨੇ ਟਿਵਾਣਾ ਸਾਹਿਬ, ਜਿਹੜੀਆਂ ਤੁਸੀਂ ਹੁਣੇ ਗੱਲ ਕਰਕੇ ਹਟਿਓ, ਕਿ ਇੱਕ ਕੁੜੀ ਜਿਹਦੇ ਪੇਰੈਂਟਸ ਕੋਲੇ ਸੀਮਿਤ ਸਾਧਨ ਨੇ, ਉਹ ਪਿੰਡ ਤੋਂ ਉੱਠ ਕੇ ਜਾਂ ਕਿਸੇ ਮੱਧ ਵਰਗੀ ਪਰਿਵਾਰ ਤੋਂ ਉੱਠ ਕੇ ਚੰਡੀਗੜ੍ਹ ਦੇ ਲਾਗੇ ਦੀ ਕਿਸੇ ਯੂਨੀਵਰਸਿਟੀ ਦੇ ਵਿੱਚ ਆਈ, ਨਾ ਉਹਦੇ ਸਾਹਮਣੇ ਇੱਕ ਅਲੱਗ ਸੰਸਾਰ ਆ, ਨਾ ਉਹ ਪਿੰਡ ਵਾਲਾ ਨਹੀਂ ਜਿੱਥੇ ਉਹ ਨੀਵੀਂ ਪਾ ਕੇ ਚੱਲਦੀ ਸੀ, ਸ਼ੀ ਇਜ਼ ਇਨ ਅ ਹੋਸਟਲ,
ਔਰ ਡਸ ਨੋਟ ਮੈਟਰ ਮੈਂ ਮੁੰਡੇ ਕੁੜੀ ਦੋਨਾਂ ਨੂੰ ਬਰਾਬਰ ਲੈ ਕੇ ਚੱਲੂਗਾ ਕਿਉਂਕਿ ਓਨਾ ਹੀ ਗੰਦ ਮੁੰਡਿਆਂ ਚ ਵੀ ਆ ਓਨਾ ਹੀ ਗੰਦ ਕੁੜੀਆਂ ਦੇ ਵਿੱਚ ਹੈ ਜਿਹੜੀ ਗੱਲ ਬਾਹਰ ਆ ਗਈ ਉਹਨੂੰ ਮੀਡੀਆ ਚੱਕ ਦਿੰਦਾ ਜਿਹੜੀ ਦੱਬੀ ਹੋਈ ਆ ਉਹ ਦੱਬੀ ਹੋਈ ਆ ਬਾਕੀ ਕਨੈਕਸ਼ਨ ਪੇਰੈਂਟਸ ਦਾ ਜਿਵੇਂ ਅਸੀਂ ਅਮੈਰੀਕਨ ਸੋਸਾਇਟੀ ਦੇ ਵਿੱਚ ਖਾਸ ਕਰ ਭਾਰਤੀ ਪਰਿਵਾਰ ਜਿਹੜੇ ਨੇ ਉਹ ਬਾਰ ਬਾਰ ਮੇਰਾ ਇੱਕ ਬਹੁਤ ਸਾਈਕੋਲੋਜੀਕਲ ਦਾ ਪਿਆਰਾ ਡਾਕਟਰ ਆ ਮੇਰੇ ਹੀ ਟਾਊਨ ਦੇ ਵਿੱਚ ਰਹਿੰਦਾ ਉਹਨੇ ਇੱਕ ਵਾਰੀ ਮੈਨੂੰ 17 ਕੁਐਸਚਨ ਦੀ ਲਿਸਟ ਦਿੱਤੀ 17 ਕੁਐਸਚਨ ਕਹਿੰਦਾ ਇਹ ਰਾਈਟ ਨਾ ਉਹਦਾ ਜਿਹੜਾ ਬੇਟਾ ਉਹ ਡਾਕਟਰ ਆ ਐਟਲਾਂਟਾ ਦੇ ਵਿੱਚ ਉਹ ਆਪਣੀ ਇੰਟਰਨਸ਼ਿਪ ਕਰ ਰਿਹਾ ਡਾਕਟਰੀ ਕਰਨ ਤੋਂ ਬਾਅਦ ਉਹਨੇ ਮੈਨੂੰ ਇੱਕ ਬਹੁਤ ਪਿਆਰੀ ਗੱਲ ਕਹੀ ਕਹਿੰਦਾ ਇਹ ਉਹ ਸਵਾਲ ਨੇ ਜਿਹੜੇ ਸ਼ਾਮ ਨੂੰ ਬੈਠ ਕੇ ਸਾਨੂੰ ਹਰ ਰੋਜ਼ ਉਹਨਾਂ ਬੱਚਿਆਂ ਦੇ ਨਾਲ ਕਰਨੇ ਚਾਹੀਦੇ ਆ ਜੋ ਸਾਡੇ ਪਰਿਵਾਰ ਦੇ ਮੈਂਬਰ ਨੇ ਐਂਡ ਆਈ ਵਾਜ਼ ਸੋ ਸਰਪ੍ਰਾਈਜ਼ ਸਾਈਕੋਲੋਜੀ ਦਾ ਪ੍ਰੋਫੈਸਰ ਆ ਉਹ ਠੀਕ ਹੈ ਡਾਕਟਰ ਵੀ ਆ ਪ੍ਰੋਫੈਸਰ ਵੀ ਆ ਤੇ ਮੈਂ ਬੜਾ ਹੈਰਾਨ ਹੋਇਆ ਕਿ ਉਹ ਕੁਐਸਚਨਸ ਨੂੰ ਜਦੋਂ ਤੁਸੀਂ ਦੇਖਦੇ ਹੋ ਨਾ ਕਿ ਬੇਟਾ ਅੱਜ ਦਿਨ ਚ ਕੀ ਕੀਤਾ ਕਿੱਥੇ ਗਏ ਕਿਹਨੂੰ ਕਿਹਨੂੰ ਮਿਲੇ ਤੇ ਆਪਣੇ ਹੋਮਵਰਕ ਬਾਰੇ ਆਪਣੇ ਕਾਲਜ ਬਾਰੇ ਆਪਣੇ ਪ੍ਰੋਫੈਸਰ ਬਾਰੇ ਆਪਣੇ ਮਿੱਤਰਾਂ ਬਾਰੇ ਦੋਸਤਾਂ ਬਾਰੇ ਸਾਰੀਆਂ ਚੀਜ਼ਾਂ ਦਾ ਕਨੈਕਸ਼ਨ ਬਟ ਅਲਟੀਮੇਟਲੀ ਐਟ ਦਾ ਐਂਡ ਆਫ ਦਾ ਡੇ ਉਹਦਾ ਗੋਲ ਇਹ ਸੀਗਾ ਕਿ ਹਾਓ ਕਨੈਕਟਡ ਯੂ ਆਰ ਵਿਦ ਯੂਅਰ ਫੈਮਿਲੀ ਹਾਓ ਕਨੈਕਟਡ ਯੂ ਆਰ ਵਿਦ ਯੂਅਰ ਚਾਇਲਡਰਨ ਯੂਅਰ ਚਿਲਡਰਨ ਯੂਅਰ ਬੱਚੇ ਜਿਹੜੇ ਯੂਨੀਵਰਸਿਟੀ ਜਾਂਦੇ ਆ ਜਿਹੜੇ ਹੁਣ ਉੱਥੇ ਇੱਕ ਵਾਰੀ ਬੱਚਾ ਗਿਆ ਐਂਡ ਦੈਟਸ ਇਟ ਬੇਟਾ ਪੜ੍ਹ ਰਿਹਾ ਸਾਡਾ ਕੋਈ ਕਨੈਕਸ਼ਨ ਹੀ ਨਹੀਂ ਹੈਗਾ ਠੀਕ ਹੈ ਸਾਡਾ ਕਨੈਕਸ਼ਨ ਕਿਉਂ ਟੁੱਟਿਆ ਅਗੇਨ ਵਪਾਰਕ ਮੰਡੀ ਪਿਤਾ ਆਪਣੇ ਕੰਪਿਊਟਰ ਤੇ ਬੀਜੀ ਆ ਸਵੇਰੇ ਉੱਠ ਕੇ ਨਹਾ ਕੇ ਉਹਨੇ ਤਿਆਰ ਹੋ ਕੇ ਬੈਠ ਜਾਣਾ ਦੈਟਸ ਹਿਜ਼ ਲਾਈਫ ਪਰਸਪੈਕਟਿਵ ਆਫ ਲਾਈਫ ਕੰਪਲੀਟਲੀ ਚੇਂਜ ਜਿਹੜਾ ਕਿ ਲਿਆ ਅਸੀਂ ਪੱਛਮੀ ਸੱਭਿਅਤਾ ਤੋਂ ਲਿਆ ਅਸੀਂ ਨਕਲ ਚੋਂ ਆ ਪਰ ਸਾਡੀਆਂ ਜਿਹੜੀਆਂ ਆਪਣੀਆਂ ਕਦਰਾਂ ਕੀਮਤਾਂ ਸੀਗੀਆਂ ਜਿਹੜੀਆਂ ਸਾਡੀਆਂ ਆਪਣੀਆਂ ਰੋਹ ਰੀਤਾਂ ਸੀਗੀਆਂ ਉਹਨਾਂ ਨੂੰ ਅਸੀਂ ਪਰਪੱਕ ਕਰਨਾ ਸੀ ਔਰ ਉਸ ਪਰਪੱਕਤਾ ਦੇ ਵਿੱਚੋਂ ਅਸੀਂ ਇੱਕ ਨਿਡਰਤਾ ਦੇ ਨਾਲ ਇੱਕ ਤਰੱਕੀ ਦਾ ਜਿਹੜਾ ਰਾਹ ਅਪਣਾਉਣਾ ਸੀਗਾ ਉਹ ਅਪਣਾਉਣ ਦੀ ਬਜਾਏ ਹੁਣ ਇਹ ਜਿਹੜੇ ਮੀਡੀਆ ਦੇ ਸੰਚਾਰ ਸਾਧਨਾਂ ਦੇ ਮਾਫੀਆ ਸੀ ਉਹਨਾਂ ਨੇ ਦੇਖਿਆ ਕਿ ਇਹ ਸੁਸਾਇਟੀ ਆ ਜਿਹੜੀ ਇਹ ਤੰਗ ਸੁਸਾਇਟੀ ਆ ਕਿਉਂ ਨਾ ਇਹਨੂੰ ਗ੍ਰੈਬ ਕੀਤਾ ਜਾਵੇ ਠੀਕ ਹੈ ਉਹ ਬੰਬੇ ਚ ਬੈਠੇ ਉਹ ਦਿੱਲੀ ਚ ਬੈਠੇ ਉਹ ਮਦਰਾਸ ਚ ਬੈਠੇ ਉਹ ਕਲਕੱਤੇ ਚ ਬੈਠੇ ਨਾ ਦੇ ਆਰ ਗ੍ਰੈਬਿੰਗ ਅਵਰ ਯੂਥ ਕਿ ਕਿਸ ਤਰ੍ਹਾਂ ਇਹਨਾਂ ਅਸ਼ਲੀਲ ਵੀਡੀਓਜ਼ ਦੇ ਵਿੱਚੋਂ ਕਿਸ ਤਰ੍ਹਾਂ ਇਹਨਾਂ ਅਸ਼ਲੀਲ ਟਿਕਟੌਕਸ ਦੇ ਵਿੱਚੋਂ ਕਿਸ ਤਰ੍ਹਾਂ ਇਹਨਾਂ ਕਲਿਪਿੰਗਸ ਦੇ ਵਿੱਚੋਂ ਇੰਸਟਾਗ੍ਰਾਮ ਦੇ ਵਿੱਚੋਂ ਪੈਸੇ ਕਿੱਦਾਂ ਕਮਾ ਸਕਦੇ ਹਾਂ ਅਸੀਂ ਨਾ ਅਸੀਂ ਇਹ ਸੋਚਦੇ ਹਾਂ ਕਿ ਮੇਰੀ ਜਿਹੜੀ ਵੀਡੀਓ ਸਿਰਫ ਮੇਰੇ ਫੋਨ ਦੇ ਵਿੱਚ ਆ ਨੋ ਟਿਵਾਣਾ ਸਾਹਿਬ ਫੋਰਗੇਟ ਅਬਾਊਟ ਦਿਸ ਜਿਹੜੀਆਂ ਵੱਡੀਆਂ ਕੰਪਨੀਆਂ ਨੇ ਜਿਨ੍ਹਾਂ ਦੇ ਸੰਚਾਰ ਸਾਧਨਾਂ ਦੇ ਵਿੱਚ ਮੋਨੋਪੋਲੀ ਆ ਉਹ ਅੱਗੇ ਤੁਹਾਡੀਆਂ ਪਿਕਚਰਸ ਨੂੰ ਤੁਹਾਡੀ ਇਨਫੋਰਮੇਸ਼ਨ ਨੂੰ ਤੁਹਾਡੀ ਸਾਈਕੋਲੋਜੀ ਨੂੰ ਅੱਗੇ ਹਜ਼ਾਰਾਂ ਹੋਰ ਕੰਪਨੀਆਂ ਨੂੰ ਵੇਚਣ ਲਈ ਤਿਆਰ ਬੈਠੀਆਂ ਨੇ ਟਿਵਾਣਾ ਸਾਹਿਬ ਔਰ ਉਹੀ ਉਹਨਾਂ ਦਾ ਕਨੈਕਸ਼ਨ ਸਾਨੂੰ ਰੀਸੈਂਟਲੀ ਪਤਾ ਕਿ ਜਦੋਂ ਟਰੰਪ ਦੀ ਇਲੈਕਸ਼ਨ ਹੋਈ ਸੀ ਫੇਸਬੁੱਕ ਦਾ ਜਿਹੜਾ ਮਾਲਕ ਆ ਉਹ ਕਾਂਗਰਸ ਦੇ ਵਿੱਚ ਆਪਣੀ ਇਨਵੈਸਟੀਗੇਸ਼ਨ ਟੀਮ ਦੇ ਸਾਹਮਣੇ ਪੇਸ਼ ਹੋਇਆ ਸੀਗਾ ਐਂਡ ਹੀ ਐਕਸੈਪਟਡ ਇਟ ਕਿ ਵੀ ਸੋਲਡ ਅਵਰ ਡਾਟਾ ਟੂ ਸਮ ਕੰਪਨੀ ਸਿਟਿੰਗ ਇਨ ਲੰਡਨ ਐਂਡ ਆਫਟਰ ਦੈਟ ਦੇ ਪਾਸ ਆ ਨਿਊ ਰੂਲਸ ਐਂਡ ਰੈਗੂਲੇਸ਼ਨਸ ਇਨ ਅਮੈਰੀਕਾ ਕਿ ਹਾਓ ਦੀਜ਼ ਪੋਰਟਲਸ ਜਿਹਨੂੰ ਅਸੀਂ ਕਹਿੰਦੇ ਹਾਂ ਆਪਣੇ ਸਾਧਨ ਜਿਹੜੇ ਜਿਹਨਾਂ ਨੂੰ ਅਸੀਂ ਸੋਸ਼ਲ ਮੀਡੀਆ ਦੇ ਨਾਮ ਤੇ ਜਾਣਦੇ ਹਾਂ ਕਿ ਕਿੱਦਾਂ ਹਾਓ ਵੀ ਕੈਨ ਕੰਟਰੋਲ ਇਟ ਬਟ ਐਟ ਦਾ ਸੇਮ ਟਾਈਮ ਮੈਂ ਕਨੈਕਟਡ ਗੱਲ ਕਰ ਰਿਹਾ ਸਾਡੇ ਆਪਣੇ ਟੌਪਿਕ ਨਾਲ ਸੰਬੰਧਿਤ ਨਹੀਂ ਕਿ ਰੀਸੈਂਟਲੀ ਜਿਹੜੀ ਗੈਂਗਵਾਰ ਆ ਉਹ ਗੈਂਗਵਾਰ ਇੰਸਟਾਗ੍ਰਾਮ ਤੇ ਮੈਸੇਜ ਛੱਡੇ ਜਾ ਰਿਹਾ ਕਨੇਡਾ ਤੋਂ ਅਮੈਰੀਕਾ ਤੋਂ ਹੋਰ ਜਗ੍ਹਾਵਾਂ ਤੋਂ ਉਹ ਉਹਨਾਂ ਸੋਸ਼ਲ ਮੀਡੀਆਸ ਨੂੰ ਆਪਣੇ ਕ੍ਰਾਈਮ ਲਈ ਯੂਜ਼ ਕਰ ਰਹੇ ਨੇ ਦਾ ਸੇਮ ਵੇ ਇਹ ਜਿਹੜੇ ਸੰਚਾਰ ਸਾਧਨ ਨੇ ਕੁੜੀਆਂ ਨੂੰ ਭਰਮਾਉਣ ਲਈ ਯੂਥ ਨੂੰ ਭਰਮਾਉਣ ਲਈ ਡਿਫਰੈਂਟ ਵੇਜ਼ ਦੇ ਨਾਲ ਉਹਨਾਂ ਦੀ ਇਨਫੋਰਮੇਸ਼ਨ ਕਲੈਕਟ ਕਰ ਰਹੇ ਨੇ ਸਾਡੇ ਅਮੈਰੀਕਾ ਦੇ ਵਿੱਚ ਮੈਨੂੰ ਰੀਸੈਂਟਲੀ ਮੌਕਾ ਮਿਲਿਆ ਕਿਉਂਕਿ ਮੈਂ ਕਮਿਊਨਿਟੀ ਲੀਡਰਸ਼ਿਪ ਦਾ ਰੋਲ ਵੀ ਨਿਭਾਉਣਾ ਆਪਣੇ ਸ਼ਹਿਰ ਦੇ ਵਿੱਚ FBI ਨੇ ਕੁਝ ਕਲਾਸਾਂ ਦਿੱਤੀਆਂ ਸਾਨੂੰ ਕਿ ਕਿਸ ਕਿਸ ਤਰ੍ਹਾਂ ਦੇ ਸਕੈਮ ਹੋ ਰਹੇ ਨੇ ਨਾ ਇਨ ਅਮੈਰੀਕਾ ਜਿਹੜੇ ਯੂਥ ਨੇ ਔਰ ਜਿਹੜੇ ਅੱਧ ਖੜ ਬੰਦੇ ਨੇ ਔਰ ਅੱਧ ਖੜ ਤੋਂ ਅਗਲੀ ਉਮਰ ਦੇ ਬੰਦੇ ਨੇ ਅਲੱਗ ਅਲੱਗ ਕੈਟਾਗਰੀਆਂ ਦੀਆਂ ਵੁਮੈਨਸ ਜਿਹੜੀਆਂ ਨੇ ਉਹਨਾਂ ਨੂੰ ਫੋਨ ਤੇ ਮੈਸੇਜ ਭੇਜਦੀਆਂ ਨੇ ਉਹ ਇਨਫੋਰਮੇਸ਼ਨ ਕਿੱਥੋਂ ਗਈ ਉਹਨਾਂ ਕੋਲੇ ਦੈਟਸ ਹਾਓ ਦਾ ਡਾਟਾ ਇਜ਼ ਸੈਲਿੰਗ ਬਾਈ ਆਲ ਦੋਸ ਕੰਪਨੀਜ਼ ਜਿਹੜੀਆਂ ਅਸੀਂ ਹਰ ਰੋਜ਼ ਯੂਜ਼ ਕਰਦੇ ਨੇ ਜਦੋਂ ਉਹ ਡਾਟਾ ਸੈਲ ਹੋ ਗਿਆ ਤਾਂ ਉਹ ਜਿਹੜਾ ਮਾਫੀਆ ਸੰਚਾਰ ਕੰਪਨੀਆਂ ਉਹ ਤੁਹਾਨੂੰ ਉਸੇ ਕੁੜੀ ਦੇ ਨਾਲ ਜਿਹਨੂੰ ਉਹਨੇ ਹਾਇਰ ਕੀਤਾ ਜਾਂ ਹਾਇਰ ਕਰਨ ਵਾਲਾ ਤੁਹਾਡੇ ਕੋਲ ਮੈਸੇਜ ਆਏਗਾ ਕਿ ਵੀ ਆਰ ਗੋਇੰਗ ਟੂ ਡਿਨਰ ਟੁਨਾਈਟ ਆਰ ਯੂ ਰੈਡੀ
एंड तुसी अगर उस गिरफ्त दे विच फस गए यू आर अ विक्टिम अगर तुसी स्मार्ट हो अगर तुसी अवेयरनेस हो जिहदी खातर अज आपां प्रोग्राम कर रहे हैं तां तुसी उहनूं डिलीट करके उहनूं ब्लॉक करके यू मूव फॉरवर्ड दैट्स अपॉन यू ना ओ कुड़ी जिहने वीडियो बनाई उहनूं किने उकसाया उहनूं किस कंपनी ने उकसाया जां किस किस वजह दे नाल उहदी अपनी साइकोलॉजी डिस्टर्ब होई बट एट द एंड ऑफ द डे ਇਹ ਵਪਾਰ ਮੰਡਲ ਇਹ ਵਪਾਰੀ ਮੰਡੀ ਜਿਹੜੀ ਆ ਉਹ ਪੂਰੇ ਸੰਸਾਰ ਦੇ ਵਿੱਚ ਯੂਥ ਨੂੰ ਅਧਖੜ ਨੂੰ ਸਾਰੀ ਉਮਰਾਂ ਦੇ ਬੰਦਿਆਂ ਨੂੰ ਆਪਣੀ ਗ੍ਰਿਫਤ ਦੇ ਵਿੱਚ ਲੈ ਰਹੀ ਆ ਜਿਸ ਤੋਂ ਬਚਣਾ ਮਨੁੱਖੀ ਕਦਰਾਂ ਕੀਮਤਾਂ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਦਿਵਾਨ ਸਾਹਿਬ ਪ੍ਰੋਫੈਸਰ ਸਾਹਿਬ ਬਹੁਤ ਸ਼ੁਕਰੀਆ ਤੁਹਾਡਾ ਕਾਫੀ ਸਮਾਂ ਤੁਸੀਂ ਦੇ ਦਿੱਤਾ ਆਲਰੇਡੀ ਮੈਂ ਚਾਹੂੰਗਾ ਕਿ ਜਾਂਦੇ ਜਾਂਦੇ ਤੁਹਾਡੇ ਵੱਲੋਂ ਕੀ ਸੁਨੇਹਾ ਸਾਡੀ ਭਾਰਤ ਜਾਂ ਪੰਜਾਬ ਸਰਕਾਰ ਨੂੰ ਜਾਂ ਸਾਡੇ ਪੇਰੈਂਟਸ ਜਿਹੜੇ ਪੰਜਾਬ ਦੇ ਵਿੱਚ ਖਾਸ ਕਰਕੇ ਬੈਠੇ ਨੇ ਆਪਣੇ ਬੱਚਿਆਂ ਨੂੰ ਵਿਦੇਸ਼ਾਂ ਦੇ ਵਿੱਚ ਵੀ ਪੜ੍ਹਨ ਲਈ ਭੇਜਦੇ ਨੇ ਖਾਸ ਕਰਕੇ ਕੁੜੀਆਂ ਨੂੰ ਕੁੜੀਆਂ ਵੱਡੀ ਪੱਧਰ 'ਤੇ ਆ ਰਹੀਆਂ ਨੇ ਜਾਂ ਵੱਡੇ ਸ਼ਹਿਰਾਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਹੋਸਟਲਾਂ ਦੇ ਵਿੱਚ ਚੜ੍ਹਦੇ ਨੇ ਵੀ ਕਿੱਦਾਂ ਦਾ ਵੀ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਜਾਂ ਸਾਡੀ ਸਰਕਾਰ ਨੂੰ ਸਾਡੀਆਂ ਏਜੰਸੀਆਂ ਨੂੰ ਵੀ ਕਿੱਦਾਂ ਦੀ ਖਿਆਲ ਰੱਖਣੇ ਚਾਹੀਦੇ ਨੇ ਜੀ ਤਵਾਨ ਸਾਹਿਬ ਬੜੀ ਅੱਛੀ ਗੱਲ ਕੀਤੀ ਆ ਮੈਂ ਇਸ ਘਟਨਾ ਤੋਂ ਬਾਅਦ ਤੁਸੀਂ ਯਕੀਨ ਨਹੀਂ ਕਰਨਾ ਤਕਰੀਬਨ ਡੇਢ ਰਾਤ ਲਾ ਕੇ ਮੈਂ 6 ਪੇਜਾਂ ਦੀ ਚਿੱਠੀ ਆ ਜਿਹੜੀ ਉਹ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੱਲ ਪੋਸਟ ਆਫਿਸ ਤੋਂ ਮੈਂ ਸਪੀਡ ਪੋਸਟ ਦੇ ਰਾਹੀਂ ਮੇਲ ਕਰਕੇ ਆਇਆ ਉਹਦੇ ਵਿੱਚ 6 ਨੁਕਤੇ ਮੈਂ ਸਾਂਝੇ ਕੀਤੇ ਆ ਜਿਹੜਾ ਸਭ ਤੋਂ ਪਹਿਲਾ ਨੁਕਤਾ ਪ੍ਰੋਬੇਬਲੀ ਉਹ ਸਾਰੀਆਂ ਬਿਮਾਰੀਆਂ ਦੀ ਕਹਿ ਲਓ ਜੜ ਦਾ ਇੱਕ ਤਰੀਕਾ ਹੋ ਸਕਦਾ ਇੱਕ ਨੁਕਤਾ ਹੋ ਸਕਦਾ ਇੱਕ ਹੱਲ ਹੋ ਸਕਦਾ ਮੈਂ ਉਹਨਾਂ 6 ਨੁਕਤਿਆਂ ਚੋਂ ਇੱਕ ਨੁਕਤਾ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਪੰਜਾਬੀ ਰੇਡੀਓ ਦੇ ਕਿ ਉਹ ਨੁਕਤਾ ਹੈ ਕਿ ਪੰਜਾਬ ਨੂੰ ਪੋਲਿਸੀ ਪੱਖੋਂ ਰਾਜਨੀਤੀ ਪੱਖੋਂ ਸਮਾਜਿਕ ਪੱਖੋਂ ਧਾਰਮਿਕਤਾ ਪੱਖੋਂ ਇੱਕ ਨਵੇਂ ਐਕਟ ਦੀ ਜ਼ਰੂਰਤ ਆ ਜਿਹੜੇ ਐਕਟ ਦੀ ਰੂਪਰੇਖਾ ਵੀ ਮੈਂ ਤਿਆਰ ਕਰਕੇ ਉਹਨੂੰ ਭੇਜੀ ਆ ਔਰ ਉਸ ਐਕਟ ਦਾ ਨਾਮ ਮੈਂ ਉਹਨੂੰ ਰੱਖਿਆ ਕਿ ਰਿਸਪੋਂਸਿਬਿਲਿਟੀ ਐਕਟ ਰਿਸਪੋਂਸਿਬਿਲਿਟੀ ਸਾਡੇ ਥੱਲੜੇ ਪੀਅਨ ਤੋਂ ਲੈ ਕੇ ਮੁੱਖ ਮੰਤਰੀ ਤੱਕ ਕੋਈ ਹੈ ਹੀ ਨਹੀਂ ਇਸੇ ਵਜ੍ਹਾ ਕਰਕੇ ਸਾਡੇ ਨੇਤਾ ਇਸੇ ਵਜ੍ਹਾ ਕਰਕੇ ਯੂਨੀਵਰਸਿਟੀਆਂ ਦੇ ਚਾਂਸਲਰ ਇਸੇ ਵਜ੍ਹਾ ਕਰਕੇ ਸਾਡੇ ਇਮਤਿਹਾਨ ਲੀਕ ਹੁੰਦੇ ਆ ਇਸੇ ਵਜ੍ਹਾ ਕਰਕੇ ਸਾਡਾ ਜਿਹੜਾ ਸਿਸਟਮ ਭ੍ਰਿਸ਼ਟ ਸਿਸਟਮ ਆ ਉਹਦੇ ਵਿੱਚ ਰਿਸਪੋਂਸਿਬਿਲਿਟੀ ਨਾਮ ਦੀ ਚੀਜ਼ ਹੈ ਦੈਟਸ ਵਟ ਆਈ ਸੁਜੈਸਟਡ ਹਿਮ ਕਿ ਤੇਰੇ ਕੋਲ 92 ਬੰਦੇ ਨੇ ਐਂਡ ਯੂ ਸ਼ੁੱਡ ਯੂਜ਼ ਦਿਸ ਐਕਟ ਮੈਂ ਇੱਥੋਂ ਦੇ ਐਕਟਾਂ ਦੀ ਕੁਛ ਰੂਪਰੇਖਾ ਇਕੱਠੀ ਕੀਤੀ ਉਹਦੀ ਮੈਂ ਕਾਪੀ ਨਾਲ ਭੇਜੀ ਹੈ ਭਗਵੰਤ ਨੂੰ ਮੇਰਾ ਖੁਦ ਅੱਛਾ ਦੋਸਤ ਵੀ ਆ ਮੇਰੇ ਕੋਲ ਆ ਕੇ ਨਿਊਯਾਰਕ ਰਹਿੰਦਾ ਵੀ ਰਿਹਾ ਪਰ ਉਹਨਾਂ 5 ਜਾਂ 6 ਪੁਆਇੰਟਾਂ ਦੇ ਵਿੱਚੋਂ ਪਹਿਲਾ ਨੁਕਤਾ ਮੈਂ ਉਹਨੂੰ ਕਿਹਾ ਕਿ ਸੰਸਾਰਕ ਪੱਧਰ ਦੇ ਉੱਤੇ ਪੰਜਾਬ ਕੁਡ ਬੀ ਦਾ ਬੈਸਟ ਸਟੇਟ ਇਨ ਦਾ ਵਰਲਡ ਬਿਕਾਜ਼ ਸਾਡਾ ਜਿਹੜਾ ਪੌਣ ਪਾਣੀ ਆ ਸਾਡਾ ਜਿਹੜਾ ਪਾਣੀ ਆ ਸਾਡਾ ਜਿਹੜਾ ਵਾਯੂ ਮੰਡਲ ਆ ਸਾਡੀ ਜਿਹੜੀ ਧਰਤੀ ਆ ਉਹ ਇੰਨੀ ਜ਼ਰਖੇਜ਼ ਧਰਤੀ ਆ ਕਿ ਉੱਥੇ ਕੁਛ ਵੀ ਪੈਦਾ ਕਰਕੇ ਯੂਰਪ ਨੂੰ ਆਸਟ੍ਰੇਲੀਆ ਨੂੰ ਦੁਨੀਆਂ ਦੇ ਕਿਸੇ ਵੀ ਹਿੱਸੇ ਦੇ ਵਿੱਚ ਤੁਸੀਂ ਪਹੁੰਚਾ ਸਕਦੇ ਹੋ ਬਟ ਐਟ ਦਾ ਸੇਮ ਟਾਈਮ ਦੇਰ ਇਜ਼ ਨੋ ਰਿਸਪੋਂਸਿਬਿਲਟੀ ਦੇਰ ਇਜ਼ ਨੋ ਰਿਸਪੋਂਸਿਬਿਲਟੀ ਆਫ ਅ ਸਰਪੰਚ ਦੇਰ ਇਜ਼ ਨੋ ਰਿਸਪੋਂਸਿਬਿਲਟੀ ਆਫ ਅ ਸਬ ਡਿਵੀਜ਼ਨਲ ਮੈਜਿਸਟਰੇਟ ਜੋ ਧੱਕਾ ਮੁੱਕੀ ਮੈਂ ਕਿਹਾ ਅੰਗਰੇਜ਼ ਸਾਨੂੰ 1920-25 ਲੈ ਕੇ ਗਏ ਸੀ ਅੱਜ ਵੀ ਉਹੀ ਚੱਲ ਰਹੇ ਆ ਸੋ ਨਵੇਂ ਯੁੱਗ ਦੇ ਵਿੱਚ ਇੱਕ ਨਵਾਂ ਐਕਟ ਜਿਹੜਾ ਹਰ ਬੰਦੇ ਦੀ ਰਿਸਪੋਂਸਿਬਿਲਟੀ ਨਿਯੁਕਤ ਕਰੇ ਔਰ ਅਗਰ ਉਹ ਰਿਸਪੋਂਸਿਬਿਲਟੀ ਨਿਯੁਕਤੀ ਆਪਣੀ ਨਹੀਂ ਕਰਦਾ ਆਪਣੀ ਨਹੀਂ ਦਬਾਉਂਦਾ ਤਾਂ ਉਹਦੀ ਖਾਤਰ ਜਿਹੜਾ ਸੈਕੰਡ ਪੁਆਇੰਟ ਸੀ ਕਿ ਇੱਕ ਕਮਿਸ਼ਨ ਨਿਯੁਕਤ ਕੀਤਾ ਜਾਵੇ ਜਿਹਨੂੰ ਅਧਿਕਾਰਿਤ ਸ਼ਕਤੀਆਂ ਹੋਣ ਸਜ਼ਾ ਦੇਣ ਦੀਆਂ ਆਫਟਰ ਦੈਟ ਯੂ ਵਿਲ ਸੀ ਅ ਬਿਗ ਚੇਂਜ ਇਨ ਸੋਸਾਇਟੀ ਅ ਬਿਗ ਚੇਂਜ ਇਨ ਇਕੋਨਮੀ ਅ ਬਿਗ ਚੇਂਜ ਇਨ ਐਗਰੀਕਲਚਰ ਐਟ ਦਾ ਸੇਮ ਟਾਈਮ ਅੱਛੀ ਮਨੁੱਖਤਾ ਲਈ ਅੱਛੇ ਮਨੁੱਖੀ ਸਮਾਜ ਲਈ ਸਾਡੇ ਕੋਲ ਦੁਨੀਆਂ ਦੇ ਵਿੱਚ ਪ੍ਰੋਬੇਬਲੀ ਆਉਣ ਵਾਲੇ ਸਮੇਂ ਦੇ ਵਿੱਚ ਦੁਨੀਆਂ ਦੇ ਭਰ ਦੇ ਵਿੱਚ ਮੰਨਿਆ ਜਾਣ ਵਾਲਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਉਹਨਾਂ ਨੂੰ ਪੜ੍ਹੋ ਉਹਨਾਂ ਦੀਆਂ ਸਿੱਖਿਆਵਾਂ ਸਾਡੇ ਗੁਰੂਆਂ ਦਾ ਜੀਵਨ ਸਾਡੇ ਗੁਰੂਆਂ ਨੇ ਜਿਉਣਾ ਸਿਖਾਇਆ ਸਾਨੂੰ ਜਿੰਨਾ ਚਿਰ ਅਸੀਂ ਉਹਦੇ ਨਾਲ ਜੋੜਾਂਗੇ ਨਹੀਂ ਜਿੰਨਾ ਚਿਰ ਅਸੀਂ ਉਹਨਾਂ ਸਿੱਖਿਆਵਾਂ ਦੇ ਵਿੱਚੋਂ ਕੁਛ ਸਿੱਖਣ ਦੀ ਚਾਹਤ ਨਹੀਂ ਰੱਖਾਂਗੇ ਉਨੀ ਦੇਰ ਸਾਡੇ ਸਮਾਜ ਦੀ ਭਲਾਈ ਨਹੀਂ ਹੋ ਸਕਦੀ ਜੀ ਟਵਾਣਾ ਸਾਹਿਬ ਪ੍ਰੋਫੈਸਰ ਸਾਹਿਬ ਜੀ ਨਹੀਂ ਸੀ ਕਰਦਾ ਕਿ ਹੁਣ ਤੁਹਾਡੇ ਕੋਲੋਂ ਵਿਦਾ ਲਈਏ ਪਰ ਤੁਸੀਂ ਮੈਨੂੰ ਆਲਰੇਡੀ 15-20 ਮਿੰਟ ਜ਼ਿਆਦਾ ਦੇ ਦਿੱਤੇ ਆਪਣੇ ਵਾਅਦੇ ਦੇ ਨਾਲ ਪਰ ਮੈਂ ਨਹੀਂ ਚਾਹੁੰਦਾ ਤੁਹਾਨੂੰ ਬੰਨਣਾ ਨਹੀਂ ਚਾਹੁੰਦਾ ਕਿਉਂਕਿ ਤੁਸੀਂ ਵੀ ਮਜ਼ਬੂਰੀਆਂ ਦੇ ਵਿੱਚੋਂ ਕੰਮਾਂ ਤੋਂ ਆਏ ਹੋ
काफ़ी कम ने रुझेव्या के बच्चों थोड़ा बहुत बहुत शुक्रिया मेरे कोई शब्द नहीं थोड़ा धन्यवाद कर सकां तो फिर अगे भी थोड़ी सेवा असं जरूर लेंदे रहेंगे बहुत बहुत धन्यवाद है पर मैं चाहूँगा अगर तुम चाहो ये थोड़ी मर्जी है अपनी कोई संपर्क नंबर छड़ना चाहो तो साढ़े स्रोतों जरूर साझा कर सकते हो ताकि अगर किसी ने गल करनी थोड़े कर सकता है ਚਵਾਨਾ ਸਾਹਿਬ ਇੱਕ ਵਾਰ ਫਿਰ ਤੋਂ ਦੇਸ਼ ਦੁਨੀਆ 'ਚ ਵਸਦੇ ਸਾਰੇ ਪੰਜਾਬੀ ਰੇਡੀਓ ਦੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਮੇਰਾ ਫੋਨ ਨੰਬਰ ਹੈ ਜੀ ਏਰੀਆ ਕੋਡ 9174150464 9174150464 ਇਟ ਵਿਲ ਬੀ ਮੱਚ ਬੈਟਰ ਅਗਰ ਤੁਸੀਂ ਮੈਨੂੰ ਪਹਿਲਾਂ ਟੈਕਸਟ ਕਰੋ ਕਿ ਤੁਸੀਂ ਕੌਣ ਹੋ ਕਿੱਥੋਂ ਬੋਲ ਰਹੇ ਹੋ then I will be more comfortable to answer your questions. Shukriya ek bar phir Tiwana sahab. Thank you, dhanwad toda Radio Channel Pradeshi de valon hamesha di tarah tusi sade khaas ho se shukriya ji. Sat Sri Akaal. Sat Sri Akaal. So dosto eh si sardar Avtar Singh ji professor Avtar Singh साउथ कैरोलिना के बतौर एक प्रोफेसर ने यूनिवर्सिटी भी रंगमंच दे आप दस के गए ने ते कई बार मिले ने बड़ा सुभाव प्राप्त होया ना नाल मैनू पूरी उम्मीद है कि तुहानू ये अज दा जिन्ना क प्रोग्राम असीं लाउणा चाहुंदे सी तुहानू पसंद आया होगा कि मैनू ये अज दा जिहड़ा विशा है ये मेरे दिल विच कई दिनां दा घूमदा सी जदों दो चंडीगढ़ यूनिवर्सिटी दा मामला पकिया मैं एक गल तुहाडे नाल सांझी करदा अगे मैं शायद कीती आ इह एक कुड़ी मेरे को 20 साल की काम से आई सी गोरी कुड़ी सी बड़ी वधिया सी काम भी वधिया करदी सी उहने अप्रोच कीती सी मेरे इंपलाईज़ दे नाल फिर मेरे तक अप्रोच कीती उहनू कि मैं बॉडी पार्ट्स बेचदी आ मैं कहा बॉडी पार्ट्स किवें बेचदी आ तू कहिंदी मैं तां बड़े पैसे कमा लैनी आ 500 तों 1000 डालर तक भी दिहाड़ी दा कमा लैनी आ ਉਹ ਅਸ਼ਲੀਲ ਵੀਡੀਓ ਆਪਣੀ ਬਾਡੀ ਦੀਆਂ ਆਪ ਬਣਾ ਕੇ ਵੇਚਦੀ ਸੀ ਜਿਵੇਂ ਕਿ ਚੰਡੀਗੜ੍ਹ ਯੂਨੀਵਰਸਿਟੀ ਦੀ ਕੁੜੀ ਨੇ ਮੰਨਿਆ ਕਿ ਮੈਂ 50 ਰੁਪਈਏ ਤੋਂ ਲੈ ਕੇ 500 ਰੁਪਈਏ ਤੱਕ ਬਣਾਉਂਦੀ ਹੈ ਇਹ ਇੱਥੇ ਇਹ ਗੱਲ ਮਹਿਸੂਸ ਹੁੰਦੀ ਹੈ ਵੀ ਅੱਜ ਕੱਲ੍ਹ ਦੇ ਜਿਹੜੇ ਬੱਚੇ ਨੇ ਐਸ਼ ਪ੍ਰਸਤੀ 'ਚ ਇੱਥੋਂ ਤੱਕ ਚਲੇ ਗਏ ਨੇ ਘਰਦਿਆਂ ਵੱਲੋਂ ਦਿੱਤਾ ਗਿਆ ਖਰਚਾ ਉਹਦੇ 'ਤੇ ਨਿਰਭਰ ਨਹੀਂ ਕਰਨਾ ਚਾਹੁੰਦੇ ਇਹ ਵੱਧ ਤੋਂ ਵੱਧ ਪੈਸੇ ਆਪਣੀ ਜੇਬ 'ਚ ਲੈ ਕੇ ਐਸ਼ ਪ੍ਰਸਤੀ ਚਾਹੁੰਦੇ ਨੇ ਫਿਰ ਐਸ਼ ਪ੍ਰਸਤੀ ਦੇ ਵਾਸਤੇ ਇਹਨਾਂ ਨੂੰ ਆਪਣੇ ਸਰੀਰ ਦੇ ਅੰਗ ਵੀ ਕਈ ਵਾਰੀ ਉਹ ਵੇਚਣੇ ਪੈ ਜਾਂਦੇ ਨੇ ਸੋਸ਼ਲ ਮੀਡੀਆ ਦੇ ਰਾਹੀਂ ਇਹ ਨਹੀਂ ਮੈਂ ਕਹਿੰਦਾ ਕਿ ਉਹਨਾਂ ਨੇ ਆਪਣਾ ਸਰੀਰ ਕਿਸੇ ਨੂੰ ਵੇਚਤਾ ਉਹ ਲੈ ਗਿਆ ਪਰ ਇੱਕ ਇਹ ਵੀ ਤਰੀਕਾ ਹੈ ਕਿ ਸੋਸ਼ਲ ਮੀਡੀਆ ਦੇ ਰਾਹੀਂ ਆਪਣੇ ਅੰਗ ਇਹ ਵੇਚਦੇ ਨੇ ਚਾਹੇ ਮੁੰਡਾ ਜਾਂ ਕੁੜੀ ਜਿਹਦੇ ਨਾਲ ਚੋਖੇ ਪੈਸੇ ਵੀ ਕਮਾਉਂਦੇ ਨੇ ਪਰ ਦੁਨੀਆ ਦੀ ਬਦਨਾਮੀ ਵੀ ਖੱਟਦੇ ਨੇ ਇਕੱਲੇ ਨਹੀਂ ਖੜਦੇ ਮਾਂ ਬਾਪ ਦਾ ਨਾਂ ਵੀ ਬਦਨਾਮ ਕਰਦੇ ਨੇ ਸਾਡੇ ਸਮਾਜ ਦਾ ਭਾਈਚਾਰਕ ਸਾਂਝ ਹੈ ਜਿਹੜੀ ਉਹਨੂੰ ਵੀ ਬਦਨਾਮ ਕਰਦੇ ਨੇ ਸੋ ਅਜਿਹੇ ਇਹਨਾਂ ਘਟਨਾਵਾਂ ਤੋਂ ਬਚਣ ਦੀ ਜ਼ਰੂਰਤ ਅੱਜ ਸਮੇਂ ਦੀ ਲੋੜ ਹੈ ਸਾਨੂੰ ਉੱਧਰ ਨਾ ਜਾਣ ਸਾਡੇ ਬੱਚੇ ਇਹ ਦੇਖਦੇ ਹਾਂ ਹੁਣ ਆਉਣ ਵਾਲਾ ਸਮਾਂ ਕਿੱਧਰ ਨੂੰ ਜਾਊਗਾ ਇਹ ਤਾਂ ਹੁਣ ਮੌਕਾ ਦੱਸੂਗਾ ਪਰ ਲੰਨਿਆ ਛੋਟੀ ਜਿਹੀ ਬ੍ਰੇਕ ਤੋਂ ਮਗਰੋਂ ਅਗਲੇ ਮੁੱਦੇ ਦੇ ਉੱਤੇ ਬਾਈ ਕਿਹੜੀਆਂ ਸੋਚਾਂ 'ਚ ਡੁੱਬਿਆ ਪਿਆ ਹੋਰ ਟਰੱਕ ਕਿਵੇਂ ਚੱਲਦਾ ਤੇਰਾ ਉਹ ਯਾਰ ਟਰੱਕ ਬਾਰੇ ਸੋਚ ਰਿਹਾ ਸੀ ਲੋਡ ਵੀ ਤਿਆਰ ਹੈ ਕੱਲ੍ਹ ਨੂੰ ਜਾਣਾ ਵੀ ਹੈ ਪਰ ਅਲਾਈਨਮੈਂਟ ਕਰਾਉਣ ਵਾਲੀ ਪਈ ਹੈ ਨਾਲੇ ਟਰੱਕ ਦੇ ਟਾਇਰ ਘਸੇ ਜੇ ਪਏ ਹੈ ਸਮਝ ਨਹੀਂ ਆਉਂਦੀ ਵੀ ਹੁਣ ਇੰਨੀ ਛੇਤੀ ਕੰਮ ਕਿਵੇਂ ਕਰਾਵਾਂ ਜਾਂ ਫਿਰ ਲੋਡ ਕਿਸੇ ਹੋਰ ਨੂੰ ਦੇਣਾ ਪਊ ਹੁਣ ਨਾ ਨਾ ਬਾਈ ਕਿਉਂ ਨੁਕਸਾਨ ਕਰਦਾ ਮੈਨੂੰ ਲੱਗਦਾ ਤੁਸੀਂ ਗਿੱਲ ਟਾਇਰ ਸੈਂਟਰ ਵਾਲਿਆਂ ਬਾਰੇ ਨਹੀਂ ਸੁਣਿਆ 24/7 ਸਰਵਿਸ ਹੈ ਉਹਨਾਂ ਦੀ ਲੈ ਬਾਈ ਫਿਰ ਤਾਂ ਮੈਂ ਅੱਜ ਹੀ ਜਾਣਾ ਗਿੱਲ ਟਾਇਰ ਸੈਂਟਰ ਵਾਲਿਆਂ ਕੋਲੇ ਗਿੱਲ ਟਾਇਰ ਸੈਂਟਰ 24/7 ਰੋਡ ਸਾਈਡ ਅਸਿਸਟੈਂਟ ਵਿਦ ਇਨ GTA ਉਹ ਵੀ ਕੰਪੀਟੀਟਿਵ ਪ੍ਰਾਈਸਿਸ ਆਫ ਟਾਇਰਸ ਅਤੇ ਬਹੁਤ ਘੱਟ ਇੰਸਟਾਲੇਸ਼ਨ ਫੀਸ ਗਿੱਲ ਟਾਇਰ ਸੈਂਟਰ ਤੇ ਤੁਹਾਨੂੰ ਮਿਲਦੀ ਹੈ ਸੁਵਿਧਾ ਵੀਲ ਬੈਲੈਂਸਿੰਗ ਕਾਰ SUV ਟਰੱਕ ਅਤੇ ਟ੍ਰੇਲਰ ਵੀਲ ਅਲਾਈਨਮੈਂਟ ਨਵੇਂ ਅਤੇ ਯੂਜ਼ ਟਾਇਰਸ ਵੀ ਤੁਹਾਨੂੰ ਇੱਥੋਂ ਮਿਲਦੇ ਹਨ ਇੱਥੋਂ ਤੁਹਾਨੂੰ ਮਿਲਦਾ ਹੈ ਹਰ ਬ੍ਰਾਂਡ ਦਾ ਟਾਇਰ ਨਾਰਥ ਅਮਰੀਕਨ ਚਾਈਨੀਜ਼ ਫਿਲੀਪੀਨਸ ਜੇ ਆਪਣੀ ਕਾਰ ਦੇ ਟਾਇਰਾਂ ਨੂੰ 4 ਚੰਦ ਲਾਣੇ ਹੋਣ ਤਾਂ ਹਮੇਸ਼ਾ ਯਾਦ ਰੱਖੋ ਗਿੱਲ ਟਾਇਰ ਸੈਂਟਰ ਅੱਜ ਹੀ ਕਾਲ ਕਰੋ ਗਿੱਲ ਟਾਇਰ ਸੈਂਟਰ 647-987-0066 ਨੰਬਰ ਇੱਕ ਵਾਰੀ ਫੇਰ ਨੋਟ ਕਰ ਲਓ 647-987-0066 ਦੋਸਤੋ ਗੱਲ ਕਰਦੇ ਆ ਅਗਲੀ ਜਿਹੜਾ ਮੁੱਦਾ ਉਹ ਇਹਦੇ ਨਾਲ ਜੁੜਿਆ ਹੋਇਆ ਕਮਾਲ ਦੀ ਗੱਲ ਤੁਸੀਂ ਦੇਖੋ ਕਈ ਵਾਰੀ ਗੱਲਾਂ ਕਿਵੇਂ ਜੁੜ ਜਾਂਦੀਆਂ ਨੇ ਮੈਂ ਹੈਰਾਨ ਹੋ ਜਾਂਦਾ ਇਸ ਗੱਲਾਂ ਦੇ ਉੱਤੇ ਵੀ ਅੱਗੇ ਤੋਂ ਅੱਗੇ ਕਿਵੇਂ ਇਹ ਗੱਲਾਂ ਦਾ ਜਿਹੜਾ ਉਹ ਮੇਲ ਆਪਣੇ ਆਪ ਹੀ ਹੋ ਜਾਂਦਾ ਹੈ ਅਤੇ
ਅੱਜ ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ, ਕਿਵੇਂ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਆ ਜਾਂਦੀ ਹੈ ਵੀ ਆਹ ਗੱਲ ਇੱਦਾਂ ਹੁੰਦੀ ਹੈ, ਇੱਦਾਂ ਹੀ ਹੋਣੀ ਚਾਹੀਦੀ ਹੈ। ਅਤੇ ਇਹ ਨਹੀਂ ਹੈਗਾ ਕੋਈ ਆਮ ਸਧਾਰਨ ਬੰਦਾ, ਉਹ ਜਿਹੜੇ ਵੱਡੇ ਵੱਡੇ ਲੀਡਰ ਆਪਣੇ ਆਪ ਨੂੰ ਕਹਾਉਂਦੇ ਨੇ, ਉਹ ਕਿਵੇਂ ਉਹਨਾਂ ਦੇ ਦਿਮਾਗ ਦੀਆਂ ਗੱਲਾਂ ਜਿਹੜੀਆਂ ਉਹ ਤੁਹਾਡੇ ਨਾਲ ਇੱਕ ਖਬਰ ਜਿਹੜੀ ਹੈ ਉਹ ਮੇਰੇ ਸਾਹਮਣੇ ਪਈ ਹੈ, ਪਰ ਇੱਕ ਵਿਸ਼ੇਸ਼ ਉਹ ਮੁੱਦੇ ਵਾਲੀ ਗੱਲ ਹੈ, ਉਹ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰੂੰਗਾ, ਕਿਉਂਕਿ ਮੇਰਾ ਜੀ ਕਰਦਾ ਤੁਹਾਡੇ ਨਾਲ ਉਹ ਗੱਲ ਜਿਹੜੀ ਹੈ ਉਹ ਜ਼ਰੂਰ ਸਾਂਝੀ ਕਰਾਂ। ਅਤੇ ਉਹ ਹੈਗੀ ਆ ਜੀ ਆਪਣੇ ਇੱਕ ਅਜਿਹੇ ਮੰਤਰੀ ਦੀ ਗੱਲ ਹੈ ਜਿਹਨੇ ਇਹ ਬੜੀ ਵੱਡੀ ਗੱਲ ਕਹੀ ਹੈ ਕਿ ਮੰਤਰੀ ਵੀ ਆ, ਬੀਜੇਪੀ ਦੀ ਮੈਂਬਰ ਵੀ ਆ, ਮੇਰੇ ਖਿਆਲ ਮੰਤਰੀ ਤਾਂ ਸ਼ਾਇਦ ਨਾ ਹੋਵੇ ਉਹ। ਉਹ ਕਹਿੰਦੀ ਪੁਲਿਸ ਨੂੰ ਰਿਸ਼ਵਤ ਦੇਣ ਲਈ ਲੋਕ ਧੀਆਂ ਵੇਚਣ ਲਈ ਮਜਬੂਰ ਨੇ। ਇਹ ਬੀਜੇਪੀ ਦਾ ਇੱਕ ਉਹ ਮੈਂਬਰ ਜਿਹਦਾ ਨਾਂ ਸੁਣ ਸਾਰ ਤੁਸੀਂ ਮੰਨ ਜਾਓਗੇ ਵੀ ਵਾਕਈ ਉਹੀ ਜਿਹੜਾ ਕਿ ਹੈ ਹੋ ਸਕਦਾ, ਵੀ ਪੁਲਿਸ ਨੂੰ ਰਿਸ਼ਵਤ ਦੇਣ ਲਈ ਲੋਕ ਆਪਣੀਆਂ ਧੀਆਂ ਵੇਚਣ ਨੂੰ ਤਿਆਰ ਨੇ। ਜਿਹੜੇ ਦੇਸ਼ ਦੇ ਵਿੱਚ ਆਹ ਕੁਛ ਹੁੰਦਾ ਹੋਵੇ ਤੇ ਉੱਥੇ ਫਿਰ ਹੋ ਕੀ ਨਹੀਂ ਹੋ ਸਕਦਾ, ਫਿਰ ਇਹ ਸਾਡੇ ਬੱਚੇ ਗਾਹਾਂ ਤੋਂ ਗਾਹਾਂ ਕੀ ਨਹੀਂ ਕਰ ਸਕਦੇ। ਰੌਲਾ ਤਾਂ ਇਹ ਵੀ ਹੈ, ਦੇਖਣ ਵਾਲੀ ਤਾਂ ਗੱਲ ਇਹ ਵੀ ਹੈ ਜੇ ਸਾਰੀ ਗੱਲ ਇੱਥੋਂ ਜਾ ਕੇ ਮੁੱਕਦੀ ਹੈ। ਇਹ ਗੱਲ ਹੈਗੀ ਹੈ ਜੀ ਭਾਜਪਾ ਦੀ ਸੰਸਦ ਮੈਂਬਰ ਹੈ ਪ੍ਰਗਿਆ ਸਿੰਘ ਠਾਕੁਰ, ਉਹ ਕਹਿੰਦੀ ਹੈ ਮੱਧ ਪ੍ਰਦੇਸ਼ ਦੇ ਵਿੱਚ ਉਸ ਵੱਲੋਂ ਗੋਦ ਲੈ ਗਏ ਦੋ ਪਿੰਡਾਂ ਦੇ ਲੋਕ ਪੁਲਿਸ ਨੂੰ ਰਿਸ਼ਵਤ ਦੇਣ ਲਈ ਆਪਣੀਆਂ ਧੀਆਂ ਵੇਚਣ ਲਈ ਮਜਬੂਰ ਨੇ। ਅੱਜ ਉਹਨਾਂ ਦੇ ਭਾਸ਼ਣ ਦੀ ਵੀਡੀਓ ਜਿਹੜੀ ਉਹ ਵਾਇਰਲ ਹੋ ਗਈ ਹੈ। ਕਾਂਗਰਸ ਨੇ ਭਾਜਪਾ ਦੀ ਅਗਵਾਈ ਵਾਲੀ ਸ਼ਿਵਰਾਜ ਚੌਹਾਨ ਸਰਕਾਰ 'ਤੇ ਇਹ ਹੁਣ ਆਪਾਂ ਅਗਲਾ ਜਿਹੜਾ ਉਹ ਕਸ ਲਿਆ ਹੈ, ਤਾਂ ਜਿਹੜਾ ਉਹਨਾਂ ਨੇ ਕਸਣ ਦੀ ਜਿਹੜੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਹੈ ਵੀ ਜੇ ਇਹ ਸੱਚਾਈ ਹੈ, ਕਹਿੰਦੇ ਜੇ ਇਹ ਸੱਚਾਈ ਹੈ ਤਾਂ ਫਿਰ ਹੁਣ ਭਾਜਪਾ ਜਵਾਬ ਦੇ ਦੇਵੇ ਕਿਉਂਕਿ ਉਹਦਾ ਉੱਥੇ ਰਾਜ ਹੈ। ਸਰਕਾਰ ਭਾਵੇਂ ਕਾਂਗਰਸ ਦੀ ਹੋਵੇ ਭਾਵੇਂ ਕਿਹਦੀ ਵੀ ਹੋਵੇ, ਜਿੱਥੇ ਦੇ ਵੱਡੇ ਵੱਡੇ ਲੀਡਰ ਇਹ ਗੱਲਾਂ ਕਹਿੰਦੇ ਨੇ, ਸਾਡਾ ਸਮਾਜ ਕਿੱਥੇ ਤੱਕ ਗਰਕ ਗਿਆ, ਗਿਰ ਗਿਆ, ਟੁੱਟ ਗਿਆ, ਖਤਮ ਹੋ ਗਿਆ, ਅਤੇ ਫਿਰ ਉਹ ਜਿਹੜੇ ਬੱਚੇ ਹੋਣਗੇ ਬੱਚੇ ਕੀ ਕਰਨਗੇ, ਬੱਚੇ ਵੀ ਉਹੀ ਕੁਛ ਕਰਨਗੇ ਜੋ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚੋਂ। ਦੋਸਤੋ ਤੁਸੀਂ ਕਾਲ ਕਰ ਸਕਦੇ ਹੋ, ਮੈਂ ਲਾਈਨ ਖੋਲ੍ਹੀ ਹੋਈ ਹੈ 219-670-4479, ਜਾਂ ਫਿਰ ਤੁਸੀਂ ਕਾਲ ਕਰ ਸਕਦੇ ਹੋ 815-557-0004 ਦੇ ਉੱਤੇ, ਤੁਸੀਂ ਵੀ ਉੱਥੇ ਕਾਲ ਕਰਕੇ ਆਪਣੀ ਜਿਹੜੀ ਹਾਜ਼ਰੀ ਹੈ ਉਹ ਲਵਾ ਸਕਦੇ ਹੋ, ਅਤੇ ਤੁਹਾਡੀ ਰਾਏ ਵੀ ਜ਼ਰੂਰੀ ਹੈ ਕਿਵੇਂ ਲੱਗਦਾ ਪ੍ਰੋਗਰਾਮ। ਮੈਂ ਹੁਣ ਮੈਂ ਜਿਹੜੀ ਗੱਲ ਕਰਦਾ ਉਹ ਗੱਲ ਹੈਗੀ ਆ ਜੀ, ਇਹ ਵੀ ਆਪਣੇ ਆਪ ਦੇ ਵਿੱਚ ਮੁੱਦਾ ਵੱਡਾ, ਸਮਾਂ ਕੋਸ਼ਿਸ਼ ਕਰਦੇ ਹਾਂ ਇਹਦੇ ਵਿੱਚ ਇਹਨੂੰ ਗੱਲ ਕਰਨ ਦੀ। ਜੋ ਕੁਛ ਹੁਣ ਐਸ ਜੀ ਪੀ ਸੀ ਨੂੰ ਧੱਕਾ ਬੜਾ ਲੱਗਿਆ, ਕਿਉਂਕਿ ਕੋਰਟ ਨੇ ਹਰਿਆਣੇ ਦੀ ਜਿਹੜੀ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੱਕ ਦੇ ਵਿੱਚ ਫੈਸਲਾ ਦੇ ਦਿੱਤਾ। ਸਿਆਸੀ ਸੰਕਟ ਜਿਹੜਾ ਹੈ ਕਿ ਅਕਾਲੀ ਦਲ ਦੇ ਉੱਤੇ ਆਇਆ, ਸ਼੍ਰੋਮਣੀ ਅਕਾਲੀ ਦਲ ਅਤੇ ਬਾਦਲ ਲਈ ਚੁਣੌਤੀਆਂ ਦੀ ਜਿਹੜੀ ਪੰਡ ਉਹ ਭਾਰੀ ਹੋ ਗਈ ਹੈ। ਹੁਣ ਦੇਖਦੇ ਹਾਂ ਪ੍ਰਕਾਸ਼ ਸਿੰਘ ਬਾਦਲ ਇਸ ਅਵਸਥਾ ਦੇ ਵਿੱਚ ਕਿਵੇਂ ਸਹਿਣਗੇ। ਸ਼੍ਰੋਮਣੀ ਅਕਾਲੀ ਦਲ ਨੂੰ ਰਾਜਸੀ ਖੇਤਰ ਦੇ ਵਿੱਚ ਦੇ ਨਾਲ ਨਾਲ ਧਾਰਮਿਕ ਖੇਤਰ ਦੀਆਂ ਚੁਣੌਤੀਆਂ ਨੇ ਵੀ ਘੇਰ ਲਿਆ। ਸੁਪਰੀਮ ਕੋਰਟ ਵੱਲੋਂ ਹਰਿਆਣੇ ਦੀ ਵੱਖਰੀ ਸ਼੍ਰੋਮਣੀ ਕਮੇਟੀ ਨੂੰ ਮਾਨਤਾ ਦੇਣ ਨਾਲ ਪਾਰਟੀ ਨੂੰ ਨਹੀਂ ਸਗੋਂ ਪਾਰਟੀ ਦੇ ਸੁਪਰੀਮੋ ਸੁਖਬੀਰ ਸਿੰਘ ਬਾਦਲ ਨੂੰ ਵੀ ਵੱਡਾ ਝਟਕਾ ਲੱਗਿਆ। ਇਸ ਸਮੇਂ ਸ਼੍ਰੋਮਣੀ ਅਕਾਲੀ ਦਲ ਦਾ ਜਥੇਬੰਦਕ ਢਾਂਚਾ ਭੰਗ ਕੀਤਾ ਹੋਇਆ ਸੁਖਬੀਰ ਸਿੰਘ ਬਾਦਲ ਵੱਲੋਂ। ਇਸ ਮੁੱਦੇ ਤੇ ਪਾਰਟੀ ਪ੍ਰਧਾਨ ਵਜੋਂ ਸੀਨੀਅਰ ਆਗੂਆਂ ਦੀ ਮੀਟਿੰਗ ਬੁਲਾਈ ਜਾ ਰਹੀ ਹੈ। ਅਕਾਲੀ ਦਲ ਨੂੰ ਹਿਮਾਚਲ ਪ੍ਰਦੇਸ਼ ਤੇ ਚੰਡੀਗੜ੍ਹ 'ਚ ਵੀ ਵੱਖਰੀਆਂ ਗੁਰਦੁਆਰਾ ਕਮੇਟੀਆਂ ਦੀ ਮੰਗ ਉੱਠਣ ਦਾ ਖਦਸਾ ਹੋਇਆ ਹੋਇਆ ਫਿਕਰ ਲੱਗਿਆ ਹੋਇਆ। ਸੁਪਰੀਮ ਕੋਰਟ ਦਾ ਹੁਕਮ ਆਉਣ ਤੋਂ ਬਾਅਦ ਸ਼੍ਰੀ ਬਾਦਲ ਨੇ ਪਾਰਟੀ ਦੇ 94 ਆਗੂਆਂ ਨਾਲ ਹਰਿਆਣੇ ਦੀ ਵੱਖਰੀ ਕਮੇਟੀ ਦੇ ਹੋਂਦ 'ਚ ਆਉਣ ਨਾਲ ਸ਼੍ਰੋਮਣੀ ਕਮੇਟੀ ਨੂੰ ਵੱਜੀ ਸੱਟ ਦੇ ਨਾਲ ਨਾਲ ਅਕਾਲੀ ਦਲ ਨੂੰ ਸਿਆਸੀ ਤੌਰ 'ਤੇ ਖੜੀਆਂ ਹੋਣ ਵਾਲੀਆਂ ਚੁਣੌਤੀਆਂ ਬਾਰੇ ਵੀ ਚਰਚਾ ਕਰੀ ਹੈ। ਪਾਰਟੀ ਦੇ ਸੀਨੀਅਰ ਆਗੂਆਂ ਦੇ ਇੱਕ ਧੜੇ ਦਾ ਕਹਿਣਾ ਹੈ ਕਿ ਗੁਰਦੁਆਰਿਆਂ ਦੇ ਪ੍ਰਬੰਧ ਵਿੱਚ
हाँ जी होल्ड रखियो जी, होल्ड रखियो जी ਤੁਸੀਂ ਤੁਹਾਡੀ। हाँ जी ਸਤਿ ਸ੍ਰੀ ਅਕਾਲ ਜੀ, ਕੌਣ ਸਾਹਿਬ ਬੋਲਦੇ ਹੋ? ਸਤਿ ਸ੍ਰੀ ਅਕਾਲ ਭਾਈ, ਮੈਂ ਤਕਿੰਦਰ ਬੋਲ ਰਿਹਾ ਨਿਵਾਸੀ ਤੋਂ। हाँ जी हाँ जी, ਕੀ ਕਹਿਣਾ ਚਾਹੋ? ਹੈਲੋ, ਤਾਂ ਤੁਹਾਡੇ ਪਿੱਛੇ ਆਵਾਜ਼ ਆ ਰਹੀ ਹੈ ਫੋਨ ਦੀ। ਉਹ ਮੈਂ ਬੰਦ ਕਰਤੀ, ਬੰਦ ਕਰਤੀ, ਉਹ ਵਿੱਚ ਉਹ ਮੀਟਰ ਦਾ ਫੇਰ ਆ ਰਿਹਾ ਸੀ, ਬੰਦ ਕਰਤਾ। ਤੇ ਭਾਈ ਚੱਕਰ ਤਾਂ ਨਾ ਇਹ ਇਹਨਾਂ ਨੇ ਬਾਦਲਾਂ ਨੇ ਉਦੋਂ ਜਿਹੜਾ 1984 ਤੋਂ ਪਹਿਲਾਂ ਜਿਹੜਾ ਨਾ ਇਹ ਕਹਿੰਦੇ ਆਨੰਦਪੁਰ ਸਾਹਿਬ ਦਾ ਮਤਾ, ਉਸ 'ਚ ਇਹ ਸਾਰੇ ਗੁਰਦੁਆਰਿਆਂ ਸਾਰੀ ਇੰਡੀਆ ਦੇ ਗੁਰਦੁਆਰਿਆਂ ਦਾ ਹੀ ਮੰਗਦੇ ਸੀ ਅਧਿਕਾਰ ਆਪਣੇ ਕੋਲ। ਸਗੋਂ ਤੇ ਵਧੀਆ ਕਮੇਟੀਆਂ ਇਹਨਾਂ ਦੀਆਂ ਬਣ ਗਈਆਂ, ਇਹ ਤਾਂ ਲੁਧਿਆਣੇ ਵਾਲੇ ਆਪਣੇ ਗੁਰਦੁਆਰਿਆਂ ਦੀ ਕਮਾਈ ਰੱਖਣ, ਦੂਜੇ ਵੀ ਰੱਖਣ, ਸਾਰੇ ਜਾਣੇ ਵੱਖਰੀ ਵੱਖਰੀ। ਇਹ ਚੌਧਰੀ ਬਣੇ ਸਾਰੀਆਂ ਦੇ ਉੱਤੇ, ਇਹਨਾਂ ਨੇ ਕਿਹੜਾ ਕੋਈ ਕੌਮ ਵਾਸਤੇ ਕੰਮ ਕਰਨਾ, ਤੇ ਜਿਹੜਾ ਵਿਆਹ ਹਸਪਤਾਲ ਖੋਲਣੇ ਜਾਂ ਕੋਈ ਜ਼ਿਆਦਾ ਚੀਜ਼ਾਂ ਕਰਨੀਆਂ, ਸਗੋਂ ਤੇ ਆਪਣੇ ਆਪਣੇ ਸਾਰੇ ਸਾਰਿਆਂ ਦੇ ਕੋਲ ਆਪਣੇ ਬੈਲੈਂਸ, ਮੰਨ ਲਓ ਆਪਣੇ ਗੁਰਦੁਆਰਿਆਂ ਦੀ ਟੇਕ ਕੇਅਰ ਕਰਨਗੇ, ਛੋਟਾ ਘਰ ਵਧੀਆ ਤਰੱਕੀ ਕਰਨਗੇ, ਸਿੱਖ ਕੌਮ ਵਧੀਆ ਤਰੱਕੀ ਕਰੂਗੀ। ਜੇ ਦਿੱਲੀ ਵਾਲੇ ਵਧੀਆ ਕਰਨਗੇ, ਉਹਦੇ ਵੱਲ ਦੇਖ ਕੇ ਹਰਿਆਣੇ ਵਾਲੇ ਵਧੀਆ ਕਰਨਗੇ, ਲੁਧਿਆਣੇ ਵਾਲੇ, ਫਿਰ ਪੰਜਾਬ ਵਾਲਿਆਂ ਨੂੰ ਵੀ ਵਧੀਆ ਕਰਨਾ ਪਊਗਾ। ਵਧੀਆ ਹੋਇਆ ਮੇਰੇ ਹਿਸਾਬ ਨਾਲ ਜੀ। ਓਕੇ ਬਾਈ ਜੀ, ਬਿਲਕੁਲ। ਮੈਨੂੰ ਤਾਂ ਇਹ ਵੀ ਲੱਗਦਾ ਵੀ ਸ਼ਾਇਦ ਜਿਹੜੇ ਬਾਬਿਆਂ ਦੇ ਡੇਰੇ ਖੁੱਲ੍ਹਦੇ ਨੇ, ਇਹ ਡੇਰਿਆਂ ਦੀ ਵੀ ਖੁੱਲ੍ਹਣ ਦੇ ਉੱਤੇ ਵੀ ਥੋੜ੍ਹੀ ਜਿਹੀ ਪਾਬੰਦੀ ਲੱਗੂਗੀ, ਕਿਉਂਕਿ ਲੋਕ ਜਿਹੜੇ, ਚਾਹੇ ਉਹ ਹਰਿਆਣੇ ਦੀ ਕਮੇਟੀ ਚੰਗਾ ਕੰਮ ਕਰੂਗੀ, ਉੱਥੇ ਚੰਗੇ ਹੋਸਪਿਟਲ ਜਿਵੇਂ ਤੁਸੀਂ ਕਿਹਾ, ਚੰਗੇ ਕਾਲਜ ਬਣਾਊਗੀ, ਉਹਦੇ ਨਾਲ ਜੁੜਨਗੇ, ਚਾਹੇ ਉਹ ਹਿਮਾਚਲ ਦੀ ਹੋਵੇ, ਚਾਹੇ ਕਿਸੇ ਹੋਰ ਸੂਬੇ ਦੀ ਹੋਵੇ, ਅਗਰ ਉੱਥੇ ਕੰਮ ਸ਼੍ਰੋਮਣੀ ਕਮੇਟੀ ਵਧੀਆ ਕਰੂਗੀ ਉਹ ਸੂਬੇ ਦੀ, ਸ਼ਾਇਦ ਲੋਕ ਉਹਦੇ ਨਾਲ ਜ਼ਿਆਦਾ ਜੁੜਨ, ਚਾਹੇ ਉਹ ਧਾਰਮਿਕ ਪੱਖੋਂ ਵੀ ਚੰਗੇ ਕੀਰਤਨ ਵਾਲੇ, ਚੰਗੇ ਸਾਡੇ ਜਿਹੜੇ ਨੇ ਪੰਥਕ ਵਿਚਾਰਧਾਰਾ ਵਾਲੇ ਲੋਕਾਂ ਨੂੰ ਲੈ ਕੇ ਅੱਗੇ ਲੈ ਕੇ ਆਉਣਗੇ। ਗੁਰੂ ਘਰਾਂ ਦੇ ਵਿੱਚ ਚੰਗੀ ਵਿਚਾਰਧਾਰਾ ਨਾਲ ਲੋਕਾਂ ਨੂੰ ਜੋੜਿਆ ਜਾਊਗਾ, ਗੁਰਬਾਣੀ ਦੇ ਨਾਲ ਜੋੜਿਆ ਜਾਊ, ਸ਼ਾਇਦ ਇਹ ਤਾਂ ਵੀ ਇਹ ਬਾਬਿਆਂ ਦੇ ਉੱਤੋਂ ਕੋਲੋਂ ਵੀ ਬਚਾਅ ਥੋੜ੍ਹਾ ਮੋਟਾ ਜਿਹੜਾ ਹੋ ਜਾਵੇ, ਉਹਦਾ ਜੀ ਫਾਇਦਾ ਹੀ ਹੋਊਗਾ, ਕੋਈ ਨੁਕਸਾਨ ਨਹੀਂ ਹੁੰਦਾ। ਇਹ ਗੱਲ ਤੁਹਾਡੀ ਦਮ ਲੱਗਦਾ ਜੀ। ਮੈਂ ਗੱਲ ਕਰਦਾ ਸੀ ਦੋਸਤੋ ਕਿ ਜਿਵੇਂ ਕਿ ਬਾਈ ਉਹਨੇ ਕਹਿ ਕੇ ਗਿਆ, ਹੁਣ ਇੱਕ ਧੜਾ ਕਹਿੰਦਾ ਹੈ ਕਿ ਗੁਰਦੁਆਰਿਆਂ ਦੇ ਪ੍ਰਬੰਧ ਦੇ ਵਿੱਚ ਸਿਆਸੀ ਪਾਰਟੀਆਂ ਖਾਸ ਕਰਕੇ ਕਾਂਗਰਸ ਅਤੇ ਭਾਜਪਾ ਦੇ ਦਖਲ ਦੇ ਮੁੱਦੇ 'ਤੇ ਸੰਘਰਸ਼ ਵਿੱਢਿਆ ਜਾ ਸਕਦਾ। ਇਸ ਤਰ੍ਹਾਂ ਕੁਝ ਆਗੂਆਂ ਦਾ ਇਹ ਵੀ ਕਹਿਣਾ ਕਿ ਕਾਨੂੰਨੀ ਪੱਖ ਵਿਚਾਰਨ ਤੋਂ ਬਾਅਦ ਅਗਲੀ ਰਣਨੀਤੀ ਉਲੀਕੀ ਜਾਣੀ ਚਾਹੀਦੀ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਲੰਘੇ ਮਹੀਨਿਆਂ ਦੌਰਾਨ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਅਤੇ ਵਿਰੋਧੀ ਧੜੇ ਦਾ ਕਬਜ਼ਾ ਹੋਣ ਤੋਂ ਬਾਅਦ ਕੌਮੀ ਰਾਜਧਾਨੀ ਵਿੱਚ ਵੱਡੀ ਸੱਟ ਜਿਹੜੀ ਉਹ ਵੱਜੀ। ਪਹਿਲਾਂ ਤਾਂ ਸੁਖਬੀਰ ਸਿੰਘ ਬਾਦਲ ਨੇ ਇਹ ਕਿਹਾ, ਮਨਜਿੰਦਰ ਸਿੰਘ ਸਿਰਸਾ ਗਦਾਰ ਹੈ, ਬੀਜੇਪੀ ਦਾ ਹੱਥ ਟੋਕਾ ਬਣ ਗਿਆ। ਫਿਰ ਇਸੇ ਤਰ੍ਹਾਂ ਕਾਲੇਕਾ ਸਾਹਿਬ ਦਾ, ਉਹਦੇ ਮਗਰੋਂ ਹੁਣ ਇੱਕ ਜਿਹੜਾ ਵੱਡਾ ਬਿਆਨ ਸੁਖਬੀਰ ਸਿੰਘ ਬਾਦਲ ਦਾ ਆ ਰਿਹਾ, ਕਹਿੰਦੇ ਜੀ ਦਾਦੂਵਾਲ ਜਿਹੜਾ ਹੈਗਾ ਇਹ ਬੀਜੇਪੀ ਦਾ ਹੱਥ ਟੋਕਾ, ਉਹਦਾ ਏਜੰਟ ਹੈ। ਭਾਈ ਸਾਹਿਬ, ਭਾਈ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਤੁਸੀਂ ਕਿੰਨੇ ਸਾਲ ਬੀਜੇਪੀ ਦੇ ਨਾਲ ਸਾਂਝ ਰੱਖੀ ਹੈ? ਫਿਰ ਤਾਂ ਤੁਸੀਂ ਵੀ ਬੀਜੇਪੀ ਦੇ ਏਜੰਟ ਹੁੰਦੇ ਸੀ ਉਦੋਂ ਜਦੋਂ ਤੁਹਾਡੀ ਉੱਧਰ ਸਾਂਝ ਹੁੰਦੀ ਸੀ। ਅੱਜ ਕਿਸੇ ਹੋਰ ਦੀ ਸਾਂਝ ਹੋ ਗਈ, ਉਹ ਬੀਜੇਪੀ ਦਾ ਏਜੰਟ ਹੋ ਗਿਆ, ਤੁਹਾਡੀ ਟੁੱਟ ਗਈ ਤਾਂ ਤੁਸੀਂ ਦੁੱਧ ਧੋਤੇ ਹੋ ਗਏ। ਤੁਸੀਂ ਪਹਿਲਾਂ ਆਪਣੀ ਗੱਲ ਦੱਸੋ, ਤੁਸੀਂ ਹਰਸਿਮਰਤ ਕੌਰ ਬਾਦਲ ਨੂੰ ਮਨਿਸਟਰੀਆਂ ਦੌਰ ਤੋਂ ਬਿਨਾਂ, ਕੈਬਨਿਟ ਅਹੁਦਾ ਦੌਰ ਤੋਂ ਬਿਨਾਂ ਕੀਤਾ ਵੀ ਕੀ ਹੈ? ਜੇ ਉਦੋਂ ਹੀ ਪੰਥ ਬਾਰੇ ਸੋਚ ਲੈਂਦੇ, ਕਿਸਾਨੀ ਬਾਰੇ ਸੋਚ ਲੈਂਦੇ, ਤੁਹਾਨੂੰ ਇਹ ਦਿਨ ਦੇਖਣੇ ਕਿਉਂ ਪੈਂਦੇ? ਅੱਜ ਤੁਹਾਡੀ ਏਜੰਟੀ ਖਤਮ ਹੋ ਗਈ, ਦੂਜਿਆਂ ਦੀ ਏਜੰਟੀ ਸ਼ੁਰੂ ਹੋ ਗਈ। ਪਹਿਲਾਂ ਆਪਣੇ, ਜਿਹਨੂੰ ਕਹਿੰਦੇ ਨਾ ਬੈਡ ਥੱਲੇ ਸੋਟਾ ਫੇਰ ਕੇ ਦੇਖੋ, ਨੁਕਸ ਕਿਹਦੇ ਵਿੱਚ, ਇਹ ਰੌਲਾ ਕਿੱਥੋਂ ਚੱਲ। ਸੋਚ ਵਿਚਾਰ ਤਾਂ ਇਸ ਗੱਲ ਦੇ ਉੱਤੇ ਕਰਨ ਦੇਣ, ਗਲਤੀਆਂ ਕਿੱਥੇ ਹੋਈਆਂ, ਨੁਕਸ ਕਿੱਥੇ ਪਿਆ। ਅਗਰ ਫਿਰ ਵੀ ਜੇ ਤੁਸੀਂ ਆਪਣੇ ਨੁਕਸ ਨੂੰ ਦਬਾ ਕੇ ਰੱਖਣਾ ਤਾਂ ਰੱਖੀ ਜਾਓ, ਕੋਈ ਫਰਕ ਨਹੀਂ ਪੈਂਦਾ ਕਿਸੇ ਨੂੰ। ਪਰ ਇੱਕ ਕੰਮ ਦੇਖ ਲਿਓ, ਵੱਡੇ ਬਾਦਲ ਸਾਹਿਬ ਨੂੰ ਥੋੜ੍ਹਾ ਸ਼ਾਂਤੀ ਦੇ ਨਾਲ ਇਸ ਦੁਨੀਆਂ ਦੇ ਵਿੱਚੋਂ ਅਲਵਿਦਾ ਕਹਿਣ ਦਾ ਮੌਕਾ ਦੇ ਦਿਓ, ਕਿਤੇ ਫਿਕਰ 'ਚ ਨਾ ਲੰਘ ਜਾਣ ਵਿਚਾਰੇ, ਕਿਉਂਕਿ ਬੜਾ ਕੁਛ ਕੀਤਾ ਉਹਨਾਂ ਨੇ, ਬੜੀਆਂ ਕੁਰਬਾਨੀਆਂ ਕੀਤੀਆਂ ਨੇ। ਪਤਾ ਇੰਨਾ ਤਾਂ ਮੈਨੂੰ ਪਤਾ ਨਹੀਂ, ਗਏ ਤਾਂ ਬਹੁਤ ਵਾਰੀ ਜੇਲ੍ਹ ਨੇ, ਕਹਿੰਦੇ ਸਾਰੀ ਜ਼ਿੰਦਗੀ ਜੇਲ੍ਹ 'ਚ ਕੱਟੀ ਹੈ। ਇੱਦਾਂ ਦਾ ਭੱਠਲ ਵੀ ਕਹਿੰਦੇ ਜੇਲ੍ਹ 'ਚ ਜੰਮੀ ਸੀ, ਕੋਈ ਪਤਾ ਨਹੀਂ ਲੱਗਦਾ ਕੌਣ ਕੀ ਕਰਦਾ। ਹਾਂਜੀ ਬਾਈ ਜੀ, ਫਿਰ ਆ ਗਏ ਤੁਸੀਂ, ਸਤਿ ਸ਼੍ਰੀ ਅਕਾਲ ਜੀ। ਬਾਈ ਜੀ ਕੀ ਹਾਲ ਚਾਲ ਨੇ ਤੁਹਾਡੇ, ਕੈਲੀਫੋਰਨੀਆ? ਹਾਂਜੀ ਸਤਿ ਸ਼੍ਰੀ ਅਕਾਲ ਜੀ।
सब तो वड्डी गल तां इह है जी अज तक इन्हां ने गुरुद्वारा प्रबंधक कमेटी साडी बनाई सी इन्हां अज तक की कीता सारे गुरुद्वारियां दीआं गोलकां इन्हां ने संभालियां इन्हां ने गुंडे लागू कीते लाए गए जिहड़े कि साडे धार्मिक लीडर होने चाहीदे बहुत गलत पासों गलत डायरेक्शन नूं सारे इंडिया विच किया सारे वर्ल्ड विच इन्हां बदनामी कराई जदों तक इह पार्टी अपने जी जी बिल्कुल बिल्कुल भाई एक कॉल होर साडे कोल आई हुई है कॉल भी असीं लै लिए जे लै सके नहीं ओह कॉल कटी गई हां जी हां जी हेलो सब तो वड्डी गल ता ए है जी हां जी हेलो सब तो वड्डी हां जी कहो जी जदों गुरुद्वारा कमेटी एक्ट बनाया गया उदों पंजाब विच क्यों नहीं बनाया गया ऑल इंडिया लेवल ते क्यों बनाया गया सीगा जे ऑल इंडिया लेवल ते ले गए तां पार्लियामेंट विच गया तां एक्ट बनया इन्हां नूं पहला पंजाब दे विच एक्ट पास करना चाहिदा सी ताकि पंजाब दे जिहड़े गुरुद्वारा साहिब आ सांभे जा सकन इन्हां नाल ओह नहीं करिया इसी करके साहिबधारी जिहड़े सिख आ उन्हां दीआं वोटां कट दित्तियां गईआं इहदा खमियाना इन्हां नूं भुगतना पैणा सी पै रिहा तुसीं आउण वाले समें विच देखोगे इन्हां दी इह जिहड़ी इन्हां दी गुरुद्वारा प्रबंधक कमेटी बादल दे अंडर सी इह वी हुण खतम हो जाणी आ बस मैं बाहर नहीं बोलता मैं तो यही कहूंगा भी एक निगार होया एक चंगा फैसला है सुप्रीम कोर्ट का फैसला अंतिम फैसला बहुत बढ़िया फैसला प्रोफेसर साहब नाल भी मुलाकात जिहड़ी अपनी होई है सो मैं चाहूंगा कि तुसी अज दे प्रोग्राम दे उत्ते खास जरूर क्योंकि मेरे मन की तमन्ना सी कुछ अजिहा मुद्दा से चंडीगढ़ यूनिवर्सिटी वाला कि तुहाडे नाल कर दे सो होया बेचारा होईयां ने सो दिओ जात हुण वधदिआं जी टहिणा साहब वाल चलदे आ जुड़े रहो रेडियो चन्न परदेसी दे ट्रक चलाउंदे आ तां टाइम बहुत हो गया पर कोई इह जी कंपनी दस जिहड़ी पे भी वधिया देवे ते नाले यार स्टीयरिंग ते बहि के नवीं गड्डी चलाउण दा नज़ारा भी आवे लगदा तू बुट्टर कैरियर बारे नहीं सुनिया ओ कड़े यार बुट्टर कैरियर ओ बाई जी बुट्टर कैरियर वाले 60 सेंट तो ता शुरू कर देने डालस तो कैलिफोर्निया ते नॉर्थ ईस्ट ते एक साल बाद वधिया बोनस दिंदे है तू ना मेरी गल मन तू डीसी बुट्टर हुणा नू कॉल कर ला नंबर नोट कर 408-590-6732 नंबर एक बारी फेर नोट कर ला डीसी बुट्टर हुणा दा 408-590-6732 ओ काले की करदा कल नू बच्चियां नू घुमा लईए ਬਈ ਉਹੀ ਟਰੱਕ ਦੀ ਰਿਪੇਅਰ ਜਿੰਨੇ ਕਮਾਉਣੇ ਆ ਉਨੇ ਹੀ ਲੱਗ ਜਾਂਦੇ ਆ ਉਹ ਬਾਹਲੇ ਚੱਕਰਾਂ 'ਚ ਪਿਆ ਫਿਰਦਾ ਤੂੰ ਪਿਛਲੇ ਹਫ਼ਤੇ ਵੀ ਸਰਵਿਸ ਕਰਾਈ ਜਾਂਦਾ ਸੀ ਜਿੰਨੇ ਗੇੜੇ ਉਨੀ ਵਾਰ ਰਿਪੇਅਰ ਮੈਨੂੰ ਤਾਂ ਕੁਛ ਵੀ ਸਮਝ ਨਹੀਂ ਲੱਗਦੀ ਮੇਰੀ ਮਨ ਤੂੰ ਅਕਾਲ ਟਰੱਕ ਐਂਡ ਟ੍ਰੇਲਰ ਵਾਲੇ ਕੋਲ ਜਾ ਨਾਲੇ ਰੇਟ ਵਾਜਬ ਲਾਉਂਦੇ ਨੇ ਨਾਲੇ ਤਸੱਲੀ ਬਖਸ਼ ਕੰਮ ਕਰਦੇ ਨੇ ਤੈਨੂੰ ਵਾਰ ਵਾਰ ਗੇੜੇ ਮਾਰਨ ਦੀ ਲੋੜ ਨਹੀਂ ਪੈਣੀ ਫਿਰ ਤਾਂ ਬਈ ਮੈਂ ਹੁਣ ਹੀ ਜਾਣਾ ਹੈ ਤੇ ਮੇਰਾ ਵੀ ਕੱਲ ਦਾ ਪੱਕਾ ਰੱਖ ਅਕਾਲ ਟਰੱਕ ਐਂਡ ਟ੍ਰੇਲਰ ਸੈਂਟਰ ਵਿਨੀਪੈਗ ਕੈਨੇਡਾ ਜਿਹੜੇ ਹਰ ਤਰ੍ਹਾਂ ਦੀ ਮੇਜਰ ਤੇ ਮਾਈਨਰ ਟਰੱਕ ਐਂਡ ਟ੍ਰੇਲਰ ਰਿਪੇਅਰ ਕਰਦੇ ਹੈ ਡੀਓਟੀ ਸੇਫਟੀ ਇੰਸਪੈਕਸ਼ਨਸ ਕਰਦੇ ਹੈ ਇਹ ਹਰ ਤਰ੍ਹਾਂ ਦੀ ਬ੍ਰੇਕਾਂ ਦੇ ਕੰਮ ਤੋਂ ਲੈ ਕੇ ਸਸਪੈਂਸ਼ਨ ਟਾਇਰ ਇੰਸਟਾਲੇਸ਼ਨ ਇਲੈਕਟ੍ਰਿਕ ਐਂਡ ਡਾਇਗਨੋਸਟ ਰੀਬਿਲਡ ਟ੍ਰਾਂਸਮਿਸ਼ਨ ਡਿਫਰੈਂਸ਼ੀਅਲ ਤੇ ਕਲਚ ਜੋਬਸ ਆਇਲ ਚੇਂਜ ਹਰ ਇੱਕ ਕੰਮ ਬੜੀ ਤਸੱਲੀ ਨਾਲ ਕਰਦੇ ਹੈ ਜੀ ਇਹ MPI ਅਪਰੂਵਡ ਨੇ ਔਰ ਹਾਂ ਇਹ ਸੀਜ਼ਨਲ ਸਰਵਿਸਿਜ਼ ਵੀ ਪ੍ਰੋਵਾਈਡ ਕਰਦੇ ਹੈ 24 ਘੰਟੇ 7 ਦਿਨ ਦੀ ਸਰਵਿਸਿਜ਼ ਲਈ ਤੇ ਵਧੇਰੇ ਜਾਣਕਾਰੀ ਲਈ ਕਾਲ ਕਰੋ 204-459-2000 ਜਾਂ ਫਿਰ ਕਾਲ ਕਰੋ 204-777-0460 82 ਰੀਨਲ ਡਰਾਈਵ ਵਿਨੀਪੈਗ ਮਿਨੀਟੋਬਾ ਜੋ ਕਿ ਹੈ ਰੂਟ ਨੰਬਰ 90 ਤੇ ਫਾਰਮਰ ਦੇ ਬਿਲਕੁਲ ਕਾਰਨਰ ਤੇ ਇੱਥੇ ਟਰੱਕ ਵਾਸ਼ਿੰਗ ਤੇ ਪਾਰਕਿੰਗ ਸਪੌਟ ਵੀ ਅਵੇਲੇਬਲ ਹੈ ਰੇਡੀਓ ਚੰਨ ਪਰਦੇਸੀ ਦਾ ਨਾਂ ਲੈਣ ਤੇ ਸਪੈਸ਼ਲ ਡਿਸਕਾਊਂਟ ਵੀ ਪਾਓ ਬਾਈ ਬਹੁਤ ਭੁੱਖ ਲੱਗੀ ਆ ਆਪਾਂ ਹਾਈਵੇ 70 ਤੇ ਜਾ ਰਹੇ ਹਾਂ ਤੇ ਉੱਥੋਂ 465 ਲੈ ਕੇ ਐਗਜ਼ਿਟ 4 ਤੇ ਰੁਕਾਂਗੇ ਬਾਈ ਉੱਥੇ ਕੀ ਖਾਸ ਹੈ ਜਾ ਉੱਥੇ ਮਿੱਤਰਾਂ ਦਾ ਢਾਬਾ ਨਾ ਤੈਨੂੰ ਪੰਜਾਬ ਯਾਦ ਕਰਾਤਾ ਤਾਂ ਮੈਨੂੰ ਕਹਿ ਦੀ ਬਾਈ ਪਹਿਲਾਂ ਵਾਲੀ ਨਾ ਕਰਿਓ 2 ਦਿਨ ਬਹੁਤ ਪੇਟ ਖਰਾਬ ਰਿਹਾ ਮੇਰਾ ਨਾ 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 ਉੱਥੇ ਪੂਰੀ ਹਾਈਜੀਨ ਦਾ ਧਿਆਨ ਰੱਖਿਆ ਜਾਂਦਾ ਹੈ ਨਾਲੇ ਉੱਥੇ ਆਪਾਂ ਬਹਿ ਕੇ ਰੋਟੀ ਖਾਈਏ ਜਾਂ ਪੈਕ ਕਰਾ ਕੇ ਨਾਲ ਲੈ ਲਈਏ ਮਰਜ਼ੀ ਆਪਣੀ ਹੈ ਚਲੋ ਬਾਈ ਚੱਲੀਏ ਫਿਰ ਆਪਾਂ ਮਿੱਤਰਾਂ ਦਾ ਢਾਬਾ ਜਿੱਥੇ ਤੁਸੀਂ ਇੰਜੋਏ ਕਰ ਸਕਦੇ ਹੋ ਹਰ ਤਰ੍ਹਾਂ ਦਾ ਇੰਡੀਅਨ ਫੂਡ ਟਰੱਕਾਂ ਵਾਲੇ ਵੀਰਾਂ ਲਈ ਇੱਥੇ ਰੁਕਣ ਦਾ ਵੀ ਪ੍ਰਬੰਧ ਹੈ ਨਾਲ ਹੀ ਤੁਸੀਂ ਇੱਥੇ ਹਰ ਤਰ੍ਹਾਂ ਦਾ ਡਰਿੰਕ ਇੰਜੋਏ ਵੀ ਕਰ ਸਕਦੇ ਹੋ ਤੇ ਨਾਲ ਵੀ ਕੈਰੀ ਕਰ ਸਕਦੇ ਹੋ 465 ਐਗਜ਼ਿਟ 4 ਪਾਇਲਟ ਟਰੱਕ ਸਟਾਪ ਦੇ ਨਾਲ ਵਿਜ਼ਟਰ ਫਿਊਲ ਦੇ ਸਾਹਮਣੇ ਚਾਹੇ ਤੁਸੀਂ ਹਾਈਵੇ 70 69 65 ਜਾਂ 74 ਤੇ ਆ ਰਹੇ ਹੋ
ਤੁਸੀਂ ਆਣਾ ਹੈ 465 ਐਗਜ਼ਿਟ 4 ਮਿੱਤਰਾਂ ਦਾ ਟਾਬਾ ਇੰਡੀਅਨ ਐਪਲਸ ਇੰਡੀਆਨਾ ਹਾਈਵੇ 70 ਵਧੇਰੀ ਜਾਣਕਾਰੀ ਲਈ ਕਾਲ ਕਰੋ ਸਰਬ ਅਤੇ ਦੀਪ ਨੂੰ 317-786-1022 317-786-1022 ਬਈ ਟਰੱਕ ਵੀ ਨਵਾਂ ਲੈ ਲਿਆ ਕੰਮ ਵੀ ਬਹੁਤ ਹੈ ਸਾਰਾ ਦਿਨ ਬਿਜ਼ੀ ਵੀ ਰਹੀਦਾ ਪਰ ਫਿਰ ਵੀ ਬਚਦਾ ਕੁਛ ਨਹੀਂ ਉੱਤੋਂ ਕੰਪਨੀ ਚੰਗੀ ਨਹੀਂ ਮਿਲਦੀ ਬਾਈ ਦੁਖੀ ਹੋਣ ਵਾਲੀ ਕੋਈ ਗੱਲ ਨਹੀਂ ਲੱਗਦਾ ਤੂੰ ਹੰਟਰ ਐਕਸਪ੍ਰੈਸ ਵਾਲਿਆਂ ਬਾਰੇ ਨਹੀਂ ਸੁਣਿਆ ਹੰਟਰ ਐਕਸਪ੍ਰੈਸ ਵਾਲਿਆਂ ਨੂੰ ਲੋੜ ਹੈ ਡਰਾਈਵਰਸ ਦੀ ਓਨਰ ਆਪਰੇਟਰ ਲੋਕਲ ਤੇ ਡੈਡੀਕੇਟਿਡ ਰਨਸ ਲਈ ਮਿਸ਼ੀਗਨ ਤੋਂ ਲਾਰਾਈਡੋ ਟੈਕਸਸ ਲਈ ਚੰਗੀ ਤਨਖਾਹ ਵੀਕਲੀ ਹੋਮ ਟਾਈਮ ਹੈਲਥ ਬੈਨੀਫਿਟਸ ਵੀਕਲੀ ਪੇ ਨਵੇਂ ਟਰੱਕ 2019 ਤੇ 21 ਮਾਡਲ ਅੱਜ ਹੀ ਹੈਲਰੀ ਹੁਣਾਂ ਨੂੰ ਕਾਲ ਕਰੋ 313-307-4185 ਜਾਂ ਫਿਰ ਅਸਦ ਭੱਟ ਜੀ ਨੂੰ 313-694-0831 ਸੋ ਯਾਦ ਰੱਖੋ ਹੰਟਰ ਐਕਸਪ੍ਰੈਸ ਆਪਣੇ ਰਕੇਸ਼ ਭਾਜੀ ਕਿੰਨੇ ਚੰਗੇ ਨੇ ਸੁਨੀਤਾ ਭੈਣ ਜੀ ਦਾ ਕਿੰਨਾ ਧਿਆਨ ਰੱਖਦੇ ਨੇ ਏਦਾਂ ਦਾ ਕੀ ਕਰਤਾ ਰਕੇਸ਼ ਨੇ ਜਿਹੜੇ ਤੂੰ ਉਹਦੇ ਤਾਰੀਫਾਂ ਦੇ ਪੁਲ ਬੰਨੀ ਜਾਨੀ ਹੈ ਸੁਨੀਤਾ ਭੈਣ ਜੀ ਦੀ ਲਾਈਫ ਨੂੰ ਪੂਰੀ ਤਰ੍ਹਾਂ ਸਿਕਿਓਰ ਕਰਤਾ ਉਹਨਾਂ ਨੇ ਉਹ ਕਿੱਦਾਂ ਇੰਸ਼ੋਰੈਂਸ ਕਰਾ ਕੇ ਘਰ ਦੀ ਗੱਡੀ ਦੀ ਹੈਲਥ ਦੀ ਸਭ ਸਿਕਿਓਰ ਹੈ ਉਹਨਾਂ ਦੀ ਫੈਮਿਲੀ ਦਾ ਪਰ ਇੰਸ਼ੋਰੈਂਸ ਕਰਾਈਏ ਕਿਸ ਤੋਂ ਤੈਨੂੰ ਤਾਂ ਪਤਾ ਹੀ ਹੈ ਟਰਮਸ ਐਂਡ ਕੰਡੀਸ਼ਨ ਵਾਲੇ ਚੱਕਰ 'ਚ ਪਹਿਲਾਂ ਕੁਝ ਹੋਰ ਤੇ ਬਾਅਦ 'ਚ ਕੁਝ ਹੋਰ ਨਿਕਲਦਾ ਹੈ ਫਿਰ ਤੁਸੀਂ ਇੱਕ ਵਾਰ ਪੌਲ ਇੰਸ਼ੋਰੈਂਸ ਵਾਲੇ ਪੌਲ ਤਨੇਜਾ ਜੀ ਨੂੰ ਜ਼ਰੂਰ ਮਿਲੋ ਟਰੈਕਿੰਗ ਵਾਲੇ ਵੀਰਾਂ ਲਈ ਆਟੋ ਤੇ ਹੋਮ ਇੰਸ਼ੋਰੈਂਸ ਤੇ ਸਪੈਸ਼ਲ ਡਿਸਕਾਊਂਟ ਨਾਲ ਹੀ ਜੇ ਤੁਸੀਂ ਕਿਸੇ ਹੋਰ ਪ੍ਰੋਫੈਸ਼ਨ ਜਿਵੇਂ ਰੀਅਲ ਸਟੇਟ ਮੌਰਗੇਜ ਅਕਾਊਂਟਿੰਗ ਜਾਂ ਨਰਸ ਦੀ ਫੀਲਡ ਵਿੱਚ ਕੰਮ ਕਰਦੇ ਹੋ ਤਾਂ ਆਪਣੀ ਗੱਡੀਆਂ ਦੀ ਇੰਸ਼ੋਰੈਂਸ 51% ਤੱਕ ਘੱਟ ਕਰਵਾ ਸਕਦੇ ਹੋ ਡਿਸੇਬਿਲਿਟੀ ਤੇ ਸਪੈਸ਼ਲ ਪੈਕੇਜ ਅਵੇਲੇਬਲ ਹੈ ਵਰਕ ਪਰਮਿਟ ਵਾਲੇ ਵੀ ਡਿਸੇਬਿਲਿਟੀ ਤੇ ਲਾਈਫ ਇੰਸ਼ੋਰੈਂਸ ਲੈ ਸਕਦੇ ਹਾਂ ਆਪਣੇ ਪ੍ਰੋਫੈਸ਼ਨ ਤੇ ਡਿਸਕਾਊਂਟ ਬਾਰੇ ਜਾਣਨ ਲਈ ਇਹਨਾਂ ਨੂੰ ਜ਼ਰੂਰ ਪੁੱਛੋ ਪੌਲਸ ਇੰਸ਼ੋਰੈਂਸ ਬ੍ਰੋਕਰ ਡੀਲਿੰਗ ਵਿਦ ਆਟੋ ਹੋਮ ਡਿਸੇਬਿਲਿਟੀ ਸੁਪਰਵੀਜ਼ਾ ਲਾਈਫ ਤੇ ਹਰ ਤਰ੍ਹਾਂ ਦੀ ਇੰਸ਼ੋਰੈਂਸ ਅੱਜ ਹੀ ਕਾਲ ਕਰੋ 647-408-4039 ਨੰਬਰ ਫੇਰ ਨੋਟ ਕਰ ਲਓ 647-408-4039 ਜਾਂ ਸਾਡੀ ਵੈਬਸਾਈਟ ਤੇ ਵਿਜ਼ਿਟ ਕਰੋ paulsinsurance.ca ਸੋ ਯਾਦ ਰੱਖੋ ਪੌਲਸ ਇੰਸ਼ੋਰੈਂਸ ਇੰਸ਼ੋਰ ਵੀ ਤੇ ਸਿਕਿਓਰ ਵੀ ਟੈਨਰ ਸਾਹਿਬ ਸਤਿ ਸ੍ਰੀ ਅਕਾਲ ਜੀ ਗੁੱਡ ਮਾਰਨਿੰਗ ਕੀ ਹਾਲ ਚਾਲ ਹੈ ਟੈਨਰ ਸਾਹਿਬ ਸਤਿ ਸ੍ਰੀ ਅਕਾਲ ਜੀ ਗੁੱਡ ਮਾਰਨਿੰਗ ਕੀ ਹਾਲ ਚਾਲ ਨੇ ਤੁਹਾਡੇ ਕਿਸੇ ਕਾਰਨ ਦੇ ਕਰਕੇ ਟੈਨਰ ਸਾਹਿਬ ਦੇ ਨਾਲ ਸੰਪਰਕ ਨਹੀਂ ਹੋ ਰਿਹਾ ਜੀ ਇਹ ਇੱਕ ਥੋੜ੍ਹੀ ਜਿਹੀ ਬ੍ਰੇਕ ਲੈ ਲਈਏ ਬ੍ਰੇਕ ਤੋਂ ਮਗਰੋਂ ਫਿਰ ਮਿਲਦੇ ਹਾਂ ਕਰਦੇ ਹਾਂ ਗੱਲ ਨੰਬਰ 'ਤੇ ਬਈ ਟਰੱਕ ਵੀ ਨਵਾਂ ਲੈ ਲਿਆ ਕੰਮ ਵੀ ਬਹੁਤ ਹੈ ਸਾਰਾ ਦਿਨ ਬਿਜ਼ੀ ਵੀ ਰਹੀਦਾ ਪਰ ਫਿਰ ਵੀ ਬਚਦਾ ਕੁਛ ਨਹੀਂ ਉੱਤੋਂ ਕੰਪਨੀ ਚੰਗੀ ਨਹੀਂ ਮਿਲਦੀ ਬਾਈ ਦੁਖੀ ਹੋਣ ਵਾਲੀ ਕੋਈ ਗੱਲ ਨਹੀਂ ਲੱਗਦਾ ਤੂੰ ਹੰਟਰ ਐਕਸਪ੍ਰੈਸ ਵਾਲਿਆਂ ਬਾਰੇ ਨਹੀਂ ਸੁਣਿਆ ਹੰਟਰ ਐਕਸਪ੍ਰੈਸ ਵਾਲਿਆਂ ਨੂੰ ਲੋੜ ਹੈ ਡਰਾਈਵਰਸ ਦੀ ਓਨਰ ਆਪਰੇਟਰ ਲੋਕਲ ਤੇ ਡੈਡੀਕੇਟਿਡ ਰਨਸ ਲਈ ਮਿਸ਼ੀਗਨ ਤੋਂ ਲਾਰਾਈਡੋ ਟੈਕਸਸ ਲਈ ਚੰਗੀ ਤਨਖਾਹ ਵੀਕਲੀ ਹੋਮ ਟਾਈਮ ਹੈਲਥ ਬੈਨੀਫਿਟਸ ਵੀਕਲੀ ਪੇ ਨਵੇਂ ਟਰੱਕ 2019 ਤੇ 21 ਮਾਡਲ ਅੱਜ ਹੀ ਹੈਲਰੀ ਹੁਣਾਂ ਨੂੰ ਕਾਲ ਕਰੋ 313-307-4185 ਜਾਂ ਫਿਰ ਅਸਦ ਭੱਟ ਜੀ ਨੂੰ 313-694-0831 ਸੋ ਯਾਦ ਰੱਖੋ ਹੰਟਰ ਐਕਸ ਬਈ ਟਰੱਕ ਚਲਾਉਂਦੇ ਹਨ ਤਾਂ ਟਾਈਮ ਬਹੁਤ ਹੋ ਗਿਆ ਪਰ ਕੋਈ ਇਹ ਜੀ ਕੰਪਨੀ ਦੱਸ ਜਿਹੜੀ ਪੇ ਵੀ ਵਧੀਆ ਦੇਵੇ ਤੇ ਨਾਲੇ ਯਾਰ ਸਟੀਅਰਿੰਗ ਤੇ ਬਹਿ ਕੇ ਨਵੀਂ ਗੱਡੀ ਚਲਾਉਣ ਦਾ ਨਜ਼ਾਰਾ ਵੀ ਆਵੇ ਲੱਗਦਾ ਤੂੰ ਬੁੱਟਰ ਕੈਰੀਅਰ ਬਾਰੇ ਨਹੀਂ ਸੁਣਿਆ ਉਹ ਕਿਹੜੇ ਯਾਰ ਬੁੱਟਰ ਕੈਰੀਅਰ ਉਹ ਬਾਈ ਜੀ ਬੁੱਟਰ ਕੈਰੀਅਰ ਵਾਲੇ 60 ਸੈਂਟ ਤੋਂ ਤਾਂ ਸ਼ੁਰੂ ਕਰਦੇ ਨੇ ਡੈਲਸ ਤੋਂ ਕੈਲੀਫੋਰਨੀਆ ਤੇ ਨਾਰਥ ਈਸਟ ਤੇ 1 ਸਾਲ ਬਾਅਦ ਵਧੀਆ ਬੋਨਸ ਦਿੰਦੇ ਐ ਤੂੰ ਨਾ ਮੇਰੀ ਗੱਲ ਮੰਨ ਤੂੰ ਡੀਸੀ ਬੁੱਟਰ ਹੁਣਾਂ ਨੂੰ ਕਾਲ ਕਰ ਲਾ ਨੰਬਰ ਨੋਟ ਕਰ 408-590-6632 ਨੰਬਰ ਇੱਕ ਵਾਰੀ ਫੇਰ ਨੋਟ ਕਰ ਲਾ ਡੀਸੀ ਬੁੱਟਰ ਹੁਣਾਂ ਦਾ 408-590-6632 ਟੈਨਰ ਸਾਹਿਬ ਸਤਿ ਸ੍ਰੀ ਅਕਾਲ ਜੀ ਗੁੱਡ ਮਾਰਨਿੰਗ ਕੀ ਹਾਲ ਚਾਲ ਨੇ ਤੁਹਾਡੇ ਹੈਲੋ ਟੈਨਰ ਸਾਹਿਬ ਤੁਹਾਡਾ ਫੋਨ ਬਹੁਤ ਵਧੀਆ ਜੀ ਸ਼ੁਕਰ ਹੈ ਸ਼ੁਕਰ ਹੈ ਸਤਿ ਸ੍ਰੀ ਅਕਾਲ ਜੀ
ਸ਼ੁਕਰੀਆ ਮੈਨੂੰ ਲੱਗਦਾ ਬਾਅਦ ਤੁਹਾਡੇ ਕੋਲ ਨਹੀਂ ਪਹੁੰਚੇਗਾ ਜੀ। ਹਾਂਜੀ ਲੱਗ ਗਿਆ ਜੀ ਟੈਨ ਸਾਹਿਬ। ਸਭ ਤੋਂ ਪਹਿਲਾਂ ਸੁਪਰੀਮ ਕੋਰਟ ਵੱਲੋਂ ਸ਼੍ਰੋਮਣੀ ਕਮੇਟੀ ਨੂੰ ਝਟਕਾ ਲੱਗਾ। ਹੈਲੋ ਹੈਲੋ ਆਵਾਜ਼ ਆਉਂਦੀ ਜੀ ਤੁਹਾਡੇ ਕੋਲ? ਮੈਨੂੰ ਲੱਗਦਾ ਦੁਬਾਰੇ ਕਰਨਾ ਪੈਣਾ ਇੱਕ ਵਾਰੀ ਫਿਰ। ਹਾਂਜੀ ਜਿਹੜੀ ਕਾਲ ਜਿਹੜੀ ਹੈ ਮੇਰੀ ਉਹ ਡਿਸਕਨੈਕਟ ਹੋ ਗਈ ਆ ਜੀ, ਸੋ ਦੁਬਾਰੇ ਕਰਨੀ ਪੈਣੀ ਹੈ ਅਤੇ ਇੱਕ ਛੋਟੇ ਜਿਹੇ ਬ੍ਰੇਕ ਤੋਂ ਮਗਰੋਂ। ਆਪਣੇ ਰਾਕੇਸ਼ ਭਾਜੀ ਕਿੰਨੇ ਚੰਗੇ ਨੇ, ਸੁਨੀਤਾ ਭੈਣ ਜੀ ਦਾ ਕਿੰਨਾ ਧਿਆਨ ਰੱਖਦੇ ਨੇ। ਏਦਾਂ ਦਾ ਕੀ ਕਰਤਾ ਰਾਕੇਸ਼ ਨੇ ਜਿਹੜੇ ਤੂੰ ਉਹਦੇ ਤਾਰੀਫਾਂ ਦੇ ਪੁਲ ਬੰਨੀ ਜਾਣੀ ਹੈ। ਸੁਨੀਤਾ ਭੈਣ ਜੀ ਦੀ ਲਾਈਫ ਨੂੰ ਪੂਰੀ ਤਰ੍ਹਾਂ ਸਿਕਿਓਰ ਕਰਤਾ ਉਹਨਾਂ ਨੇ। ਉਹ ਕਿੱਦਾਂ? ਇੰਸ਼ੋਰੈਂਸ ਕਰਾ ਕੇ, ਘਰ ਦੀ, ਗੱਡੀ ਦੀ, ਹੈਲਥ ਦੀ, ਸਭ ਸਿਕਿਓਰ ਹੈ ਉਹਨਾਂ ਦੀ ਫੈਮਿਲੀ ਦਾ। ਪਰ ਇੰਸ਼ੋਰੈਂਸ ਕਰਾਈਏ ਕਿਸ ਤੋਂ? ਤੈਨੂੰ ਤਾਂ ਪਤਾ ਹੀ ਹੈ ਟਰਮਸ ਐਂਡ ਕੰਡੀਸ਼ਨ ਵਾਲੇ ਚੱਕਰ 'ਚ ਪਹਿਲਾਂ ਕੁਛ ਹੋਰ ਤੇ ਬਾਅਦ 'ਚ ਕੁਛ ਹੋਰ ਨਿਕਲਦਾ ਹੈ। ਫਿਰ ਤੁਸੀਂ ਇੱਕ ਵਾਰ ਪੌਲ ਇੰਸ਼ੋਰੈਂਸ ਵਾਲੇ ਪੌਲ ਤਨੇਜਾ ਜੀ ਨੂੰ ਜ਼ਰੂਰ ਮਿਲੋ। ਟਰੈਕਿੰਗ ਵਾਲੇ ਵੀਰਾਂ ਲਈ ਆਟੋ ਤੇ ਹੋਮ ਇੰਸ਼ੋਰੈਂਸ ਤੇ ਸਪੈਸ਼ਲ ਡਿਸਕਾਊਂਟ, ਨਾਲ ਹੀ ਜੇ ਤੁਸੀਂ ਕਿਸੇ ਹੋਰ ਪ੍ਰੋਫੈਸ਼ਨ ਜਿਵੇਂ ਰੀਅਲ ਸਟੇਟ, ਮੌਰਗੇਜ, ਅਕਾਊਂਟਿੰਗ ਜਾਂ ਨਰਸ ਦੀ ਫੀਲਡ ਵਿੱਚ ਕੰਮ ਕਰਦੇ ਹੋ ਤਾਂ ਆਪਣੀ ਗੱਡੀਆਂ ਦੀ ਇੰਸ਼ੋਰੈਂਸ 51% ਤੱਕ ਘੱਟ ਕਰਵਾ ਸਕਦੇ ਹੋ। ਡਿਸੇਬਿਲਿਟੀ ਤੇ ਸਪੈਸ਼ਲ ਪੈਕੇਜ ਅਵੇਲੇਬਲ ਹੈ। ਵਰਕ ਪਰਮਿਟ ਵਾਲੇ ਵੀ ਡਿਸੇਬਿਲਿਟੀ ਤੇ ਲਾਈਫ ਇੰਸ਼ੋਰੈਂਸ ਲੈ ਸਕਦੇ ਹਾਂ। ਆਪਣੇ ਪ੍ਰੋਫੈਸ਼ਨ ਤੇ ਡਿਸਕਾਊਂਟ ਬਾਰੇ ਜਾਣਨ ਲਈ ਇਹਨਾਂ ਨੂੰ ਜ਼ਰੂਰ ਪੁੱਛੋ। ਪੌਲਸ ਇੰਸ਼ੋਰੈਂਸ ਬ੍ਰੋਕਰ ਡੀਲਿੰਗ ਵਿਦ ਆਟੋ, ਹੋਮ, ਡਿਸੇਬਿਲਿਟੀ, ਸੁਪਰਵਿਜ਼ਰ ਲਾਈਫ ਤੇ ਹਰ ਤਰ੍ਹਾਂ ਦੀ। ਟੈਨਰ ਸਾਹਿਬ ਸਭ ਤੋਂ ਪਹਿਲੀ ਖਬਰ ਸੁਪਰੀਮ ਕੋਰਟ ਵੱਲੋਂ ਸ਼੍ਰੋਮਣੀ ਕਮੇਟੀ ਨੂੰ ਝਟਕਾ। ਹਾਂ ਬਿਲਕੁਲ ਜੀ, ਅਸਲ ਦੇ ਵਿੱਚ ਤਾਂ ਹਰਿਆਣਾ ਗੁਰਦੁਆਰਾ ਕਮੇਟੀ ਜੀ ਸੁਪਰੀਮ ਕੋਰਟ ਦੇ ਵੱਲੋਂ ਤੇ ਇਹ ਗੱਲ ਕਹੀ ਗਈ ਹੈ ਕਿ ਜਿਹੜਾ ਇਹ ਐਕਟ ਹੈ ਇਹ ਬਿਲਕੁਲ ਠੀਕ ਹੈ। ਇਸ ਐਕਟ ਦੇ ਮੁਤਾਬਕ ਹੀ ਜਿਹੜੀ ਇਹ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਇਹਦੇ ਬਾਰੇ ਫੈਸਲਾ ਸੁਣਾਇਆ ਗਿਆ ਕਿ ਇਹ ਕਮੇਟੀ ਵੱਖ ਹੈ, ਇਹਦਾ ਸ਼੍ਰੋਮਣੀ ਕਮੇਟੀ ਨਾਲ ਕੋਈ ਸੰਬੰਧ ਨਹੀਂ ਗਾ। ਇਹ ਹਰਿਆਣੇ ਦੀ ਕਮੇਟੀ ਇੱਕ ਅੱਡ ਕਮੇਟੀ ਹੈ, ਇਹ ਹਰਿਆਣੇ ਦੀ ਸਰਕਾਰ ਦੇ ਅੰਡਰ ਹੈ। ਸੋ ਇਹਦੇ ਕਰਕੇ ਬਹੁਤ ਵੱਡਾ ਝਟਕਾ ਲੱਗਾ ਹੈਗਾ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੇ ਅਕਾਲੀ ਦਲ ਨੂੰ ਤੇ ਕੱਲ੍ਹ ਹਰਜਿੰਦਰ ਸਿੰਘ ਢਾਡੀ ਜਿਹੜੇ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਆ ਉਹਨਾਂ ਨੇ ਕਿਹਾ ਜੀ ਕਿ ਅਦਾਲਤ ਦਾ ਫੈਸਲਾ ਸਾਡੀ ਸੰਤੁਸ਼ਟੀ ਦੇ ਮੁਤਾਬਕ ਨਹੀਂ ਆਇਆ। ਉਹ ਅਦਾਲਤ ਦੇ ਫੈਸਲੇ ਤੇ ਕਿੰਤੂ ਤਾਂ ਨਹੀਂ ਕਰ ਸਕਦੇ, ਪਰ ਅਸੀਂ ਇਸ ਮਾਮਲੇ ਦੇ ਉੱਤੇ ਅਦਾਲਤ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਮੁੜ ਰਿਵਿਊ ਪਟੀਸ਼ਨ ਪਾਵਾਂਗੇ ਤੇ ਤਾਂ ਜੋ ਸਾਨੂੰ ਇਨਸਾਫ ਮਿਲ ਸਕੇ। ਉਹਨਾਂ ਨੇ ਕਿਹਾ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਕੁਰਬਾਨੀਆਂ ਕੀਤੀਆਂ ਤੇ ਗੁਰਦੁਆਰਿਆਂ ਦੀ ਸੇਵਾ ਸੰਭਾਲ ਦਾ ਕੰਮ ਜਿਹੜਾ ਉਹ ਸੰਭਾਲਣ ਦੇ ਲਈ ਤੇ ਸ਼੍ਰੋਮਣੀ ਕਮੇਟੀ ਦੀ ਸਥਾਪਨਾ ਹੋਈ। ਇਸ ਤੋਂ ਪਹਿਲਾਂ ਵੀ ਸਾਡੇ ਦਰਜਨਾਂ ਗੁਰਦੁਆਰੇ ਪਾਕਿਸਤਾਨ ਦੇ ਵਿੱਚ ਤੇ ਹੋਰ ਵੱਖ ਵੱਖ ਥਾਵਾਂ ਤੇ ਰਹਿ ਗਏ ਤੇ ਜਿਹੜੇ ਤਖ਼ਤ ਸਾਹਿਬਾਨ ਆ ਉਹ ਵੀ ਪੰਜਾਬ ਦੇ ਵਿੱਚ ਸਾਰੇ ਨਹੀਂ ਹੈਗੇ। ਸੋ ਇਸ ਕਰਕੇ ਕਹਿ ਦਿੱਤੀ ਕਿ ਜਿਹੜੀ ਹਰਿਆਣਾ ਗੁਰਦੁਆਰਾ ਕਮੇਟੀ ਆ ਇਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਡਰ ਹੀ ਹੋਣੀ ਚਾਹੀਦੀ ਸੀ, ਪਰ ਮਾਨਯੋਗ ਅਦਾਲਤ ਦੇ ਵੱਲੋਂ ਜੋ ਫੈਸਲਾ ਕੀਤਾ ਗਿਆ ਇਹਦੇ ਲਈ ਅਸੀਂ ਮੁੜ ਰਿਵਿਊ ਪਟੀਸ਼ਨ ਪਾਵਾਂਗੇ। ਫਿਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਵੀ ਜਿਸ ਤਰੀਕੇ ਦੇ ਨਾਲ ਵੱਖ ਵੱਖ ਸਿਆਸੀ ਪਾਰਟੀਆਂ ਦੇ ਵੱਲੋਂ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਉਹ ਵੀ ਬੜੀਆਂ ਚਿੰਤਾਜਨਕ ਆ। ਕਾਂਗਰਸ ਨੇ ਵੀ ਸ਼੍ਰੋਮਣੀ ਕਮੇਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਤੇ ਹੁਣ ਬੀਜੇਪੀ ਦੇ ਵੱਲੋਂ ਵੀ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ। ਟੈਣਾ ਸਾਹਿਬ ਸੁਖਵੀਰ ਸਿੰਘ ਬਾਦਲ ਉਹ ਕਹਿੰਦੇ ਭਗਵੰਤ ਮਾਨ ਦਾਰੂ ਪੀ ਕੇ ਜਹਾਜ਼ 'ਚ ਬੈਠਾ ਸੀ, ਮੇਰੇ ਕੋਲ ਪੂਰੇ ਸਬੂਤ ਨੇ। ਬਿਲਕੁਲ ਜੀ, ਵੈਸੇ ਤਾਂ ਮੈਨੂੰ ਇਹ ਲੱਗਦਾ ਕਿ ਜੇ ਭਗਵੰਤ ਮਾਨ ਦਾਰੂ ਪੀ ਕੇ ਬੈਠਾ ਸੀ ਜਾਂ ਨਹੀਂ ਬੈਠਾ ਸੀ ਤਾਂ ਭਾਵੇਂ ਕੋਈ ਵੀ ਸਿਆਸੀ ਪਾਰਟੀ ਦਾ ਆਗੂ ਆ ਉਹਨੂੰ ਇੰਨੀ ਤਵੱਜੋ ਨਹੀਂ ਦੇਣੀ ਚਾਹੀਦੀ ਇਸ ਗੱਲ ਨੂੰ। ਇਹ ਭਾਈ ਉਹਨੇ ਕੀ ਕੀਤਾ, ਕਿਉਂਕਿ ਇਹ ਪੰਜਾਬ ਦਾ ਕੋਈ ਏਡਾ ਵੱਡਾ ਮੁੱਦਾ ਨੀਗਾ ਵੀ ਭਾਈ ਪੰਜਾਬ ਦਾ ਕਰੋੜਾਂ ਰੁਪਈਆ ਅਰਬਾਂ ਰੁਪਈਆ ਨੂੰ ਡੋਬ ਤਾ ਤੇ ਜਾਂ ਫਿਰ ਇਹ ਹੈ ਜੀ ਕਿ ਅੱਜ ਤੱਕ ਕਿਸੇ ਪੰਜਾਬੀ ਨੇ ਸ਼ਰਾਬ ਪੀਤੀ ਨੀ ਤੇ ਹੁਣ ਜਾਂ ਫਿਰ ਇਹ ਚੱਲ ਕੇ ਗਿਆ ਵੀ ਨਾ ਕਿਸੇ ਕੈਪਟਨ ਅਮਰਿੰਦਰ ਸਿੰਘ ਨੇ ਕਦੇ ਪੀਤੀ ਨਾ ਕਿਸੇ ਹੋਰ ਮੁੱਖ ਮੰਤਰੀ ਉਪ ਮੁੱਖ ਮੰਤਰੀ ਨੇ। ਤੇ ਭਾਵੇਂ ਕਿ ਦਾਰੂ ਪੀਣੀ ਮਾੜੀ ਗੱਲ ਆ ਪਰ ਇੱਕ ਬੰਦੇ ਦੀ ਦਾਰੂ ਦੇ ਉੱਤੇ ਇੰਨਾ ਰੌਲਾ ਜਿਹੜਾ ਪੈ ਰਿਹਾ ਉਹ ਵੀ ਬਿਨਾਂ ਸਬੂਤ ਤੋਂ ਤੇ ਫਿਰ ਇਹਦੇ ਕਰਕੇ ਹੈਰਾਨੀ ਜ਼ਰੂਰ ਹੁੰਦੀ ਆ ਕਿਉਂਕਿ ਭਗਵੰਤ ਮਾਨ ਜਰਮਨੀ ਦੇ ਵਿੱਚ ਫ੍ਰੈਂਕਫਰਟ ਦੇ ਵਿੱਚ ਜਹਾਜ਼ ਦੇ ਵਿੱਚ ਲਾ ਦਿੱਤਾ ਗਿਆ ਇਹਦੇ ਉੱਤੇ ਰੌਲਾ ਬਹੁਤ ਵੱਡੇ ਪੱਧਰ ਤੇ ਪਿਆ। ਭਗਵੰਤ ਮਾਨ ਦੀ ਪਾਰਟੀ ਇਹ ਗੱਲ ਕਹਿੰਦੀ ਹੈ ਜੀ ਕਿ ਇਹੋ ਜਿਹਾ ਕੋਈ ਮੁੱਦਾ ਨੀਗਾ ਤੇ ਵਿਰੋਧੀ ਪਾਰਟੀਆਂ ਕਹਿੰਦੀਆਂ ਵੀ ਇਹੋ ਜਿਹਾ ਹੀ ਮੁੱਦਾ ਤੇ ਹੁਣ ਸੁਖਵੀਰ ਬਾਦਲ ਨੇ ਗੱਲ ਕਹੀ ਹੈ ਉਹ ਕਹਿੰਦੇ ਉਸ ਜਹਾਜ਼ ਦੇ ਵਿੱਚ ਕੁਝ ਲੋਕ ਇਹੋ ਜਿਹੇ ਬੈਠੇ ਸੀਗੇ ਜਿਹੜੇ ਕਿ ਮੇਰੇ ਬਹੁਤ ਨੇੜਲੇ ਆ ਉਹਨਾਂ ਨੇ ਮੈਨੂੰ ਜਾਣਕਾਰੀ ਦਿੱਤੀ ਹੈ ਫੋਨ ਦੇ ਉੱਤੇ
ਇਹ ਭਾਈ ਭਗਵੰਤ ਮਾਨ ਜਿਹੜੇ ਜਹਾਜ਼ ਦੇ ਵਿੱਚ ਆਇਆ ਤਾਂ ਡਿੱਗਦਾ ਡਿੱਗਦਾ ਆਇਆ, ਬਹੁਤ ਬੁਰਾ ਹਾਲ ਸੀ ਉਹਦਾ, ਉਹਦੇ ਕੋਲੋਂ ਖੜਿਆ ਵੀ ਨੀ ਜਾਂਦਾ ਸੀ, ਉਹਦੇ ਕੋਲੋਂ ਬੈਠਿਆ ਵੀ ਨੀ ਜਾਂਦਾ ਸੀ, ਤੇ ਫਿਰ ਇਸੇ ਕਰਕੇ ਜਹਾਜ਼ ਦੇ ਕਰਮਚਾਰੀਆਂ ਨੇ ਕੋਈ ਰਿਸਕ ਨਹੀਂ ਲਿਆ ਵੀ ਭਾਈ ਆਪਾਂ ਰਿਸਕ ਕਾਹਤੋਂ ਲੈਣਾ, ਸੋ ਇਸ ਕਰਕੇ ਉਹਨੂੰ ਲਾਇਆ ਗਿਆ। ਜਦੋਂ ਉਹਨੂੰ ਲਾ ਦਿੱਤਾ ਗਿਆ ਤਾਂ ਫਿਰ ਉਹਦਾ ਸਮਾਨ ਹੈ ਜਿਹੜਾ ਉਹ ਜਹਾਜ਼ ਦੇ ਵਿੱਚੋਂ ਕੱਢਣ ਦੇ ਲਈ, ਤੇ ਫਿਰ ਇਹ ਇੰਨਾ ਸਮਾਂ ਲੱਗਾ ਤੇ ਚਾਰ ਸਾਢੇ ਚਾਰ ਘੰਟੇ ਫਿਰ ਫਲਾਈਟ ਲੇਟ ਹੋਈ ਹੈ। ਉਧਰੋਂ ਲੁਫਥਾਂਸਾ ਏਅਰਲਾਈਨ ਦਾ ਇਹ ਕਹਿਣਾ ਕਿ ਇਹੋ ਜਿਹੀ ਕੋਈ ਗੱਲ ਨੀ, ਅਸੀਂ ਜਹਾਜ਼ ਬਦਲਣਾ ਸੀ, ਇੱਕ ਜਹਾਜ਼ ਸਾਡਾ ਜਿਹੜਾ ਉਹ ਟੈਕਨੀਕਲ ਪ੍ਰੋਬਲਮ ਦੇ ਕਰਕੇ ਵੀ ਰੁਕਿਆ ਤੇ ਚਾਰ ਸਾਢੇ ਚਾਰ ਘੰਟੇ ਤਾਂ ਕਰਕੇ ਲੇਟ ਹੋਏ ਆ। ਸੋ ਏਅਰਲਾਈਨ ਦੇ ਵੱਲੋਂ ਕਿਹਾ ਜਾ ਰਿਹਾ ਜੀ ਕਿ ਇਹੋ ਜਿਹਾ ਮੁੱਦਾ ਕੋਈ ਨੀ, ਵਿਰੋਧੀ ਪਾਰਟੀਆਂ ਕਹਿ ਰਹੀਆਂ ਜੀ ਇਹੋ ਜਿਹਾ ਮੁੱਦਾ, ਹੁਣ ਜਾਂ ਤਾਂ ਫਿਰ ਕੱਲ ਨੂੰ ਇਹ ਕਹਿ ਰਹਿਣਗੇ ਕਿ ਭਾਈ ਲੁਫਥਾਂਸਾ ਏਅਰਲਾਈਨ ਨੂੰ ਆਮ ਆਦਮੀ ਪਾਰਟੀ ਨੇ ਪੈਸੇ ਦੇ ਤੇ ਆ ਜਿਹਦੇ ਕਰਕੇ ਉਹ ਆਪਦੇ ਬਿਆਨ ਬਦਲ ਗਈ ਆ, ਸੋ ਕੱਲ ਨੂੰ ਕੁਝ ਵੀ ਕਹਿ ਸਕਦੇ। ਪਰ ਮੈਨੂੰ ਇਹ ਲੱਗਦਾ ਕਿ ਇਹ ਬੇਰੋਲਾ ਪ੍ਰਚਾਰ ਹੋ ਰਿਹਾ, ਇਹਦੇ ਵਿੱਚ ਕੁਛ ਨੀ ਕੱਢਣ ਪਾਉਣ ਨੂੰ, ਇਹ ਦੋ ਚਾਰ ਦਿਨਾਂ ਬਾਅਦ ਗੱਲ ਠੰਡੀ ਵੀ ਪੈ ਜਾਣੀ ਹੈ, ਪਰ ਜਿਵੇਂ ਸੋਸ਼ਲ ਮੀਡੀਆ ਤੇ ਘਨੇਰੀ ਵੀ ਹੁੰਦੀ ਇੱਕਦਮ, ਤੇ ਇਹ ਉਸ ਤਰੀਕੇ ਨਾਲ ਕਿਸੇ ਮੁੱਦੇ ਦੇ ਉੱਤੇ ਆਈ ਹੋਈ ਹੈ। ਉਧਰ ਕੇਂਦਰੀ ਜਹਾਜ਼ ਰਾਣੀ ਮੰਤਰੀ ਨੇ ਭਗਵੰਤ ਮਾਨ ਮਾਮਲੇ ਦੀ ਪੜਤਾਲ ਕਰਾਉਣ ਦੇ ਲਈ ਕਹਿ ਦਿੱਤਾ ਜੀ, ਉਹ ਕਿੱਥੇ ਕੁ ਤੱਕ ਜਾਣਗੇ ਉਹ? ਹਾਂ ਬਿਲਕੁਲ ਜੀ, ਇਹ ਵੀ ਬਹੁਤ ਹੈਰਾਨੀ ਵਾਲੀ ਗੱਲ ਹੈ ਵੀ ਇੱਕ ਬੰਦੇ ਦੀ ਦਾਰੂ ਦਾ ਮਸਲਾ ਜਿਹੜਾ ਉਹਨੂੰ ਜਾਣਨ ਦੇ ਲਈ ਹੀ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਪੜਤਾਲ ਕਰਾਉਣ ਦੀ ਕਹਿੰਦੇ ਸੀ ਗੱਲ ਕਰ ਰਹੇ ਹਾਂ। ਕੇਂਦਰੀ ਜਹਾਜ਼ ਰਾਣੀ ਮੰਤਰੀ ਹੈਗੇ ਜੀ ਜੋਤੀ ਰਾਜਿਤਿਆ ਸਿੰਧੀਆ, ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਸਾਨੂੰ ਕਈ ਚਿੱਠੀਆਂ ਮਿਲੀਆਂ, ਕਈ ਇਹੋ ਜਿਹੀਆਂ ਸ਼ਿਕਾਇਤਾਂ ਮਿਲੀਆਂ, ਅਸੀਂ ਆਪਣੀ ਸਰਕਾਰ ਦੇ ਵੱਲੋਂ ਤੇ ਪਹੁੰਚ ਕਰਾਂਗੇ ਜੀ ਲੁਫਥਾਂਸਾ ਏਅਰਲਾਈਨ ਦੇ ਨਾਲ, ਲੁਫਥਾਂਸਾ ਏਅਰਲਾਈਨ ਦੇ ਕੋਲ ਅਸੀਂ ਮੁਕੰਮਲ ਜਾਣਕਾਰੀ ਲਵਾਂਗੇ ਵੀ ਭਾਈ ਉਸ ਦਿਨ ਹੋਇਆ ਕੀ ਸੀ, ਉਸ ਦਿਨ ਕੀ ਭਗਵੰਤ ਮਾਨ ਦੇ ਦਾਰੂ ਪੀਣ ਕਰਕੇ ਜਹਾਜ਼ ਲੇਟ ਹੋਇਆ, ਜਾਂ ਭਾਈ ਕੋਈ ਟੈਕਨੀਕਲ ਸਮੱਸਿਆ ਸੀ ਤੁਹਾਡੇ ਦੇ। ਉਹਨਾਂ ਨੇ ਕਿਹਾ ਜੀ ਕਿ ਅਸਲ ਜਾਣਕਾਰੀ ਲੁਫਥਾਂਸਾ ਏਅਰਲਾਈਨ ਤੋਂ ਮਿਲ ਸਕਦੀ ਆ, ਤੇ ਹੋਰ ਆਪਾਂ ਐਵੇਂ ਪੁਲ ਬਣਾ ਕੇ ਬੈਠ ਗਏ ਤਾਂ ਉਹਦੀ ਕੋਈ ਤੁੱਕ ਨਹੀਂ। ਉਹਨਾਂ ਨੇ ਕਿਹਾ ਜੀ ਕਿ ਭਾਰਤ ਦੀ ਸਰਕਾਰ ਸ਼ਹਿਰੀ ਹਵਾਬਾਜ਼ੀ ਮੰਤਰੀ ਜਿਹੜਾ ਉਹ ਜਲਦ ਇਸ ਮਾਮਲੇ ਦੇ ਉੱਤੇ ਕਾਰਵਾਈ ਕਰੂਗਾ, ਤੇ ਉਹਨਾਂ ਨੇ ਕਿਹਾ ਜੀ ਕਿ ਜਿਹੜੇ ਵੀ ਸਾਨੂੰ ਹੁਣ ਤੱਕ ਸ਼ਿਕਾਇਤਾਂ ਆਈਆਂ ਤੇ ਉਹਨਾਂ ਦੇ ਆਧਾਰ ਦੇ ਉੱਤੇ ਅਸੀਂ ਇਹ ਪੜਤਾਲ ਕਰਾਵਾਂਗੇ। ਬਿਲਕੁਲ ਟੈਨਾ ਸਾਹਿਬ, ਕੈਪਟਨ ਅਮਰਿੰਦਰ ਸਿੰਘ ਆਪਣੇ ਕੁਛ ਬੰਦਿਆਂ ਦੇ ਨਾਲ ਭਾਜਪਾ 'ਚ ਸ਼ਾਮਿਲ ਹੋਏ ਨੇ, ਪਤਾ ਲੱਗਾ ਕਿ ਕੈਪਟਨ ਵੱਲੋਂ ਉਗਾਈ ਫਸਲ ਹੈ ਜਿਹੜੀ ਉਹ ਬੀਜੇਪੀ 2027 'ਚ ਪੰਜਾਬ ਦੇ ਵਿੱਚ ਸਰਕਾਰ ਬਣਾ ਕੇ ਵੱਢੂਗੀ, ਕੀ ਲੱਗਦਾ ਤੁਹਾਡਾ? ਦੇਖੋ ਮੈਨੂੰ ਲੱਗਦਾ ਨਹੀਂ ਕਿ ਕੈਪਟਨ ਅਮਰਿੰਦਰ ਸਿੰਘ ਇੰਨੇ ਪ੍ਰਭਾਵਸ਼ਾਲੀ ਇੰਨੇ ਅਸਰਦਾਰ ਆ ਵੀ ਉਹ ਕਿਸੇ ਦੀ ਫਸਲ ਨੂੰ ਇੱਕਦਮ ਜਵਾਨ ਕਰ ਦੇਣਗੇ, ਜਾਂ ਉਹਦਾ ਝਾੜ ਬਹੁਤ ਆਊਗਾ, ਜਾਂ ਉਹ ਇਹਦਾ 59 MLA ਦਾ ਯੋਗਦਾਨ ਪਾ ਜਾਣਗੇ। ਹਾਂ ਆਮ ਆਦਮੀ ਪਾਰਟੀ ਇੰਨੀ ਨਿਰਾਇਕ ਸਾਬਤ ਹੋ ਜੇ ਕਿ ਲੋਕ ਇਹ ਗੱਲ ਕਹਿਣ ਵੀ ਯਾਰ ਆਪ ਨੂੰ ਵੋਟਾਂ ਨਹੀਂ ਪਾਉਣੀਆਂ, ਹੋਰ ਜਿਹਨੂੰ ਮਰਜ਼ੀ ਭਰ ਜੇ, ਇਹ ਇੱਕ ਵੱਖਰੀ ਗੱਲ ਆ। ਇਹ ਸਾਢੇ ਚਾਰ ਸਾਲਾਂ ਬਾਅਦ ਹੋਣ ਵਾਲੀ ਗੱਲ ਹੈ, ਕਿਉਂਕਿ ਸਾਢੇ ਚਾਰ ਸਾਲ ਹਾਲੇ ਪਏ ਆ ਵਿਧਾਨ ਸਭਾ ਦੀਆਂ ਚੋਣਾਂ ਨੂੰ। ਪਰ ਗੱਲ ਕਿ ਕੈਪਟਨ ਅਮਰਿੰਦਰ ਸਿੰਘ ਆਪਦੀ ਕਲਾ ਦੇ ਨਾਲ ਬੀਜੇਪੀ ਨੂੰ ਜਿਤਾ ਦੇਣ ਤੇ ਆਮ ਆਦਮੀ ਪਾਰਟੀ ਦੇ ਮੁਕਾਬਲੇ ਦੇ ਵਿੱਚ ਕੁਛ ਕਰਕੇ ਦਿਖਾ ਦੇਣ, ਤੇ ਇੱਦਾਂ ਦੀ ਮੈਨੂੰ ਗੱਲ ਦੀ ਆਸ ਨਹੀਂ ਹੈ। ਦੇਖੋ ਕੈਪਟਨ ਅਮਰਿੰਦਰ ਸਿੰਘ ਤਾਂ ਆਪ ਨਹੀਂ ਜਿੱਤ ਸਕੇ, ਉਹ ਬੀਜੇਪੀ ਨੂੰ ਕੀ ਜਿਤਾਉਣਗੇ? ਮੈਂ ਮੰਨਦਾ ਜੀ ਕਿ ਚਲੋ ਬੰਦੇ ਦੇ ਉਤਰਾਅ ਚੜਾਅ ਆਉਂਦੇ ਰਹਿੰਦੇ ਆ, ਪ੍ਰਭਾਵ ਘੱਟਦਾ ਵੱਧਦਾ ਰਹਿੰਦਾ, ਪਰ ਇੰਨਾ ਵੀ ਨਹੀਂ ਘਟਣਾ ਚਾਹੀਦਾ ਵੀ ਪਾਰਟੀ ਦੇ ਇੱਕ ਬੰਦੇ ਦੀ ਜ਼ਮਾਨਤ ਵੀ ਨਾ ਬਚੇ ਤੇ ਪਾਰਟੀ ਦੇ ਮੁਖੀ ਦਾ ਵੀ ਕੋਈ ਬੁਰਾ ਹਾਲ ਹੋ ਜੇ। ਇਕੱਲੀ ਪਾਰਟੀ ਦੇ ਵਿੱਚੋਂ ਇੱਕ ਬੰਦੇ ਦੀ ਜ਼ਮਾਨਤ ਬਚੀ ਆ, ਉਹ ਕੈਪਟਨ ਆ, ਪਰ ਹਾਰੇ ਕੈਪਟਨ ਹੋਰੀ ਵੀ ਆ। ਸੋ ਇਹ ਤਾਂ ਉਹਦਾ ਪੇਟੇ ਪਏ ਆ, ਮੈਨੂੰ ਇਹ ਲੱਗਦਾ ਵੀ ਭਾਈ ਚਲੋ ਹੋਰ ਨੀ ਤਾਂ ਆਪਦੀ ਪਾਰਟੀ ਨੂੰ ਉੱਧਰ ਮਰਜ਼ ਕਰਕੇ ਤੁਸੀਂ ਭਾਜਪਾ ਹੀ ਬਣ ਜਾਂਦੇ ਆ। ਹੁਣ ਤੱਕ ਦੋ ਵਾਰ ਕੈਪਟਨ ਅਮਰਿੰਦਰ ਸਿੰਘ ਨੇ ਸਮੇਂ ਸਮੇਂ ਤੇ ਪਾਰਟੀਆਂ ਬਣਾਈਆਂ ਤੇ ਦੋਨੋਂ ਵਾਰ ਉਹਨਾਂ ਨੇ ਮਰਜ਼ ਕਰ ਲਿਆ। ਇੱਕ ਵਾਰੀ ਇਹਨਾਂ ਨੇ ਪੰਥਕ ਅਕਾਲੀ ਦਲ ਪਾਰਟੀ ਵੀ ਬਣਾਈ ਸੀ, ਬਾਅਦ ਦੇ ਵਿੱਚ ਕਾਂਗਰਸ 'ਚ ਮਰਜ਼ ਹੋ ਗਈ ਸੀ, ਹੁਣ ਪੰਜਾਬ ਵੱਲੋਂ ਕਾਂਗਰਸ ਬਣਾਈ ਸੀ ਤੇ ਬੀਜੇਪੀ 'ਚ ਮਰਜ਼ ਹੋ ਗਈ ਆ। ਮਤਲਬ ਇਹ ਵੀ ਇਹਨਾਂ ਨੂੰ ਇਕੱਲੇ ਕਹਿ ਰਿਹਾ ਨੂੰ ਪਾਰਟੀ ਨੂੰ ਤਾਂ ਚੱਲੀ ਨਹੀਂ, ਪਰ ਗੱਲ ਇਹ ਵੀ ਕਿ ਹੁਣ 2027 ਦੀਆਂ ਚੋਣਾਂ ਜਿਹੜੀਆਂ ਉਦੋਂ ਤੱਕ ਬਹੁਤ ਕੁਝ ਹੋਣਾ, ਪਤਾ ਨਹੀਂ ਕਿਹੜੇ ਰਾਜੇ ਦੀ ਪ੍ਰਜਾ ਹੋਣੀ ਆ। ਕੈਪਟਨ ਅਮਰਿੰਦਰ ਸਿੰਘ ਸਰਗਰਮ ਨੇਤਾ ਨਹੀਂ ਆ, ਜਦੋਂ ਉਹ ਪਹਿਲੀ ਵਾਰ ਮੁੱਖ ਮੰਤਰੀ ਬਣੇ ਸੀ ਉਦੋਂ ਉਹਨਾਂ ਦਾ ਪ੍ਰਭਾਵ ਸੀ, ਪੰਜਾਬ ਦੇ ਪਾਣੀਆਂ ਦੇ ਮੁੱਦੇ ਤੇ ਸਟੈਂਡ ਲਿਆ, ਕੁਝ ਹੋਰ ਮਸਲੇ ਕੀਤੇ ਹਨ, ਪਰ ਐਤਕੀ ਜਦੋਂ ਸਾਢੇ ਚਾਰ ਸਾਲ ਮੁੱਖ ਮੰਤਰੀ ਰਹੇ ਉਦੋਂ ਤਾਂ ਪੰਜਾਬ ਦੇ ਲੋਕਾਂ ਨੇ ਇੱਕ ਪੈਸੇ ਦਾ ਪ੍ਰਭਾਵ ਨਹੀਂ ਕਬੂਲਿਆ ਉਹਨਾਂ ਦਾ, ਉਹ ਤਾਂ ਆਪਦੇ ਫਾਰਮ ਹਾਊਸ ਦੇ ਵਿੱਚੋਂ ਨਹੀਂ ਨਿਕਲੇ। ਸੋ ਅੱਜ ਦੀ ਰਾਜਨੀਤੀ ਆ ਜਿਹੜੀ ਉਹ ਮਹਿਲ ਦੇ ਵਿੱਚ ਬੈਠ ਕੇ ਕਰਨ ਵਾਲੀ ਨਹੀਂ ਆ, ਲੋਕ ਇਹ ਚਾਹੁੰਦੇ ਆ ਵੀ ਸਾਡੇ ਵਿੱਚ ਸਾਡੇ ਵਰਗੇ ਬਣ ਕੇ ਖੜਿਆ ਜਾਵੇ, ਇਹ ਗੱਲ ਕੀਤੀ ਜਾਵੇ।
आम आदमी पार्टी के जितने का कारण यही है कि वह भाई लोगों के विचरी तो लोगों वगू बढ़ के विचरी तो हिमाचल बंदा लोगों ने गल कही भी यार इन्होंने जिताने कि राजा हराने हैं तो कैप्टन अमरिंदर सिंह बीजेपी का बेड़ा बने लाओगे ये बारे मैं कोई बहुता यकीन नहीं है पर समा दसूगा कि कैप्टन बीजेपी का कुछ सवार दे बीजेपी कैप्टन का पंजाब दे विच झोने की सरकारी खरीद टहना साहब 1 अक्तूबर तो शुरू हो रही है। मुख्यमंत्री भगवंत सिंह मान ने जायजा लिया कहते हर हालत दे विच झोने की खरीद की जाए कोई घाट नेड़े ना आवे। हाँ बिल्कुल जी कल भगवंत मान होर ने यह गल कही है जी कि पंजाब के किसानों के झोने का एक एक दाना खरीदूगी सरकार असी पंजाब की किसानी को खजल नहीं होने देवे मंडिया के सारे प्रबंध मुकम्मल कर ले गए जोड़े उसे फड़ा जोड़े शेड आ वो बहुत वधिया प्रबंध हो गए हवादार छां का पानी का बाथरूम का उसे बाकी जोड़े तरपाल का बार लाने का यह सारे प्रबंध मुकम्मल हो किसानों बिल्कुल मंडिया के खजल नहीं होना पेगा। सो 1 अक्तूबर तो पंजाब झोने की सरकारी खरीद का काम शुरू हो जाना ये बाकी समा दसूगा भी जिमें जिमें असी विचरा ये भाई किसानों को समस्या आई है या फिर नहीं आती पर आनी नहीं चाहिए क्योंकि पता ही होंगे भी भाई इन वे पद्धर में झोना आना है ना कणक के मौके समस्या आनी चाहिए है पर वक्त दसूगा भी भगवंत मान सरकार के वालों प्रबंध किहोजे किए गए जी। उधर प्रगट सिंह ने केजरीवाल को मीडिया का घाण करने वाला कहा कहते भी केजरीवाल वो इंसान है जिहड़ा मीडिया नूं भी टिच नहीं समझदा। देखो जी असल ना केजरीवाल के वालों पिछले दिन ये गल कही गई थी कि लोड़ इस वक्त इस गल की है कि मीडिया की आजादी बरकरार रहे गल उन्होंने बिल्कुल सही है उन्होंने गल कही थी भी जी केंद्र की सरकार है ना ये मीडिया की आजादी को दबाने के राह उत्ते तुरी हुई है उन्होंने गल कही थी कि प्रधानमंत्री नरेंद्र मोदी के मीडिया के कुछ योजे बंदे आ जेडे कि सरकार के उल्ट सरकार की आलोचना वाली खबर को दब के रख लेंगे जेडे कि सच्चाई उजागर नहीं होते जी आलोचना वाली खबर है उन्होंने ये नशर नहीं हो देंगे जी। तो केजरीवाल ने गल कही थी कि यह तो मीडिया जोड़ा चौथा खम आका किया जा रहा हूँ इस गलों आधार बना के प्रगट सिंह ने किया उन्होंने गल कही जी कि ठीक है बिल्कुल ठीक है थोड़ी गल भी भाई केंद्र की सरकार के वालों इदा किया जा रहा पर तुहाड़ी सरकार पंजाब दे विच की करदी है फिर ये दस दिओ उन्होंने गल कही है कि तुहाड़ी सरकार भी पंजाब दे विच मीडिया नूं दबाउण दे विच लगी हुई है तुहाड़ी सरकार दे विच तुहाडे नेड़े कुछ इहो जे आ जिहड़े दलाल बन के ते मीडिया दे उत्ते दाबा मारन दे लई दिन रात एक कर रहे हैं। उन्होंने गल कही है जी कि जिहड़ी भी विरोधी पार्टी की खबर हुंदी है उहनूं रोकण दे लई विरोधी पार्टी की खबर अगे ना निकल जाए इस करके उन्होंने दबाने के लिए थोड़े दलालों के वालों मीडिया के घेरा पाया जाता पत्रकारों को गल कही जाती है भी जेकर तुम ये खबर लाई साड़ी सरकार के खिलाफ थोड़े इश्तहार बंद कर देने हैं फिर तुम देखो जी तुम पछताओगे वो कहने भी धमकियां देने का काम थोड़ी पार्टी के मैंबर करते हैं तो तुम कि चंगे हो जो केंद्र के सरकार दबा मीडिया ने तो काम भी तो यही है। तो यह गल पिछले कुछ समय तो नोट कर मिली है मेरे कई मित्र जिहड़े पंजाब दे ओह दसदे आ जिहड़े वख वख मीडिया अदारियां दे विच कि असीं सुखपाल सिंह खेरा दी प्रेस कॉन्फ्रेंस नूं कवर करन दे लई गए तां फिर सानूं आम आदमी पार्टी दे नेतावां दे फोन आए कि भाई वापस मुड़े आओ नहीं तां वेख लो भी भाई थोड़े फिर इश्तहार बंद हो जाने हैं। एक तां मीडिया चैनल नूं लाइव करदे नूं विचारे रोक दित्ता गया भी लाइव बंद कर दे नहीं तां फिर तुहाडे इश्तहार बंद हो जाने आ। सो आह कुछ पंजाब दे विच कई वार सामने तां वैसे आया जी। क्या बात। उधर चंडीगढ़ यूनिवर्सिटी मामले च जिहड़ा मुंडा रंजन मेरा ख्याल है गिरफ्तार होया उहदे बारे खुलासे होए ने। हां बिल्कुल भाई जी जिवें ना चंडीगढ़ दे विच कांड वापरिया बिल्कुल जी इस तरह लगा जी जिहड़ा कंटीन नूं चलाउण वाला इक मुंडा उहदे वल्लों जिहड़ी इक लड़की दी जिहड़ी वीडियो उह बनाई गई है उहदे होस्ट जी तुहाडी आवाज टुट गई। हां जी हां जी तुहाडी आवाज टुटदी है टहना साहब किसी कारण दे करके
ਇੱਥੇ ਪਤਾ ਲੱਗਾ ਜੀ ਕਿ ਵੀਡੀਓ ਬਣਾਈ ਗਈ ਹੈ ਜਿਹਦੇ ਕਰਕੇ ਉਹਦੇ ਉੱਤੇ ਵੀ ਪਰਚਾ ਦਰਜ ਕੀਤਾ ਗਿਆ। ਪਰ ਜਿਹੜੀ ਚੰਡੀਗੜ੍ਹ ਯੂਨੀਵਰਸਿਟੀ ਆ ਉਹਦੇ ਮਾਮਲੇ ਦੇ ਵਿੱਚ ਇੱਕ ਨਵੀਂ ਜਾਣਕਾਰੀ ਸਾਹਮਣੇ ਆਈ ਆ ਵੀ ਦੋ ਮੁੰਡੇ ਗ੍ਰਿਫ਼ਤਾਰ ਕੀਤੇ ਆ, ਇੱਕ ਕੁੜੀ ਗ੍ਰਿਫ਼ਤਾਰ ਕੀਤੀ ਹੈ ਤੇ ਇੱਕ ਚੌਥਾ ਜਿਹੜਾ ਮੁਲਜ਼ਮ ਆ ਇਸ ਮਾਮਲੇ 'ਚ ਪੁਲਿਸ ਗ੍ਰਿਫ਼ਤਾਰ ਦੀ ਤਿਆਰੀ ਦੇ ਵਿੱਚ ਆ। ਇਹ ਜਿਹੜਾ ਚੌਥਾ ਜਾਣਾ ਇਹ ਵੀ ਇਹ ਭਾਈ ਇੱਕ ਨਹਾਉਂਦੀ ਹੋਈ ਕੁੜੀ ਦੀ ਹੋਰ ਵੀਡੀਓ ਭੇਜ, ਨਹੀਂ ਤਾਂ ਫਿਰ ਦੇਖ ਲਾ ਵੀ ਅਸੀਂ ਤੈਨੂੰ ਬਦਨਾਮ ਕਰ ਦੇਣਾ। ਇਹ ਤਾਂ ਪਰੇਸ਼ਾਨ ਵੀ ਕਰਦੇ ਹੁੰਦੇ ਸੀ ਤੇ ਕੁੜੀ ਵੀ ਇਹਨਾਂ ਦੇ ਕਹਿਣੇ ਦੇ ਵਿੱਚ ਸੀ ਤੇ ਇਸ ਮਾਮਲੇ ਦੇ ਵਿੱਚ ਉਹ ਕਹਿੰਦੇ ਵੀ ਹੋ ਸਕਦਾ ਵੀ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਸਰਗਣਾ ਵੀ ਹੋਵੇ, ਕਿਉਂਕਿ ਜਿਹੜਾ ਮੁੰਡਾ ਸੰਨੀ ਫੜਿਆ ਗਿਆ ਇਹਦਾ ਮਿੱਤਰ ਕੁੜੀ ਦਾ ਤੇ ਉਹਦੇ ਜਿਹੜੇ ਤਾਰਾਂ ਹਰਿਆਣੇ ਗੁਜਰਾਤ ਹਿਮਾਚਲ ਤੇ ਕਈ ਹੋਰ ਥਾਵਾਂ ਦੇ ਉੱਤੇ ਹੈਗੇ, ਵਾਰ ਵਾਰ ਉੱਥੋਂ ਕੌਲ ਆਉਂਦੀ ਸੀ ਜਾਂਦੀ ਸੀ। ਸੋ ਪੁਲਿਸ ਦੇ ਵੱਲੋਂ ਆਪਣੀ ਕਾਰਵਾਈ ਕੀਤੀ ਜਾ ਰਹੀ ਹੈ। ਫਿਲਹਾਲ ਜਿਹੜਾ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਸੰਘਰਸ਼ ਛਿੜਿਆ ਸੀਗਾ ਉਹਨੂੰ ਵਕਤੀ ਤੌਰ ਤੇ ਠੱਲ ਪਈ ਹੈ, ਉੱਥੇ ਮਾਮਲਾ ਜਿਹੜਾ ਉਹ ਦਬਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਸੀ ਕੁਝ ਹੱਦ ਤੱਕ, ਪਰ ਇਸ ਮਾਮਲੇ 'ਚ ਕਮੇਟੀ ਬਣਾਈ ਗਈ ਹੈ ਵੀ ਭਾਈ ਇਨਸਾਫ ਮਿਲੇ ਕੁੜੀਆਂ ਨੂੰ, ਔਰਤ ਅਧਿਕਾਰੀਆਂ ਦੀ ਜਿਹੜੀ ਆ ਉਹ ਬਣਾਈ ਗਈ ਕਮੇਟੀ ਤੇ 5 ਦਿਨ ਦੇ ਲਈ ਯੂਨੀਵਰਸਿਟੀ ਦੇ ਵਿੱਚ ਪੜ੍ਹਾਈ ਦਾ ਕੰਮ ਰੋਕਿਆ ਹੋਇਆ ਤੇ ਸਰਕਾਰ ਇਹ ਗੱਲ ਕਹਿੰਦੀ ਹੈ ਵੀ ਅਸੀਂ ਵਿਦਿਆਰਥੀਆਂ ਦੇ ਨਾਲ ਆ, ਪਰ ਇਸ ਯੂਨੀਵਰਸਿਟੀ ਦੇ ਹੋਸਟਲ ਦੇ ਵਿੱਚ ਸਿਰਫ ਬਾਹਰਲੇ ਸੂਬਿਆਂ ਦੀਆਂ ਵਿਦਿਆਰਥਣਾਂ ਤੇ ਵਿਦੇਸ਼ੀ ਜਿਹੜੀਆਂ ਵਿਦਿਆਰਥਣਾਂ ਉਹ ਬਾਕੀ ਹੈ, ਬਾਕੀ ਪੰਜਾਬ ਦੀਆਂ ਕੁੜੀਆਂ ਆਪਣੇ ਘਰੇ ਚਲੇ ਜਾਣਗੀਆਂ ਜੀ। ਜੀ ਜੀ ਬਿਲਕੁਲ। ਟਾਣਾ ਸਾਹਿਬ ਕੋਈ ਖਬਰ ਹੈ ਜਿਹੜੀ ਆ ਉਹ ਸਾਧੂ ਜਿਹੜਾ ਇੱਕ ਉਹ ਬੈਂਕ ਦੇ ਵਿੱਚ ਬੰਦੂਕ ਦੇ ਜ਼ੋਰ ਤੇ ਕਰਜ਼ਾ ਲੈਣ ਲਈ ਪਹੁੰਚਿਆ, ਇਹ ਸਾਧੂ ਹੈ ਜਾਂ ਕੋਈ ਸਾਧੂ ਸਿੰਘ ਧਰਮ ਸੋ ਤਾਂ ਨਹੀਂ ਹੈਗਾ ਕਿਤੇ, ਹੋ ਤਾਂ ਨਹੀਂ ਹੋਣਾ, ਮੈਂ ਹੱਸਦਾ ਜੀ। ਗੱਲ ਇਹ ਜੀ ਕਿ ਉਹ ਤਾਂ ਚਲੋ ਜੇਲ੍ਹ ਦੇ ਵਿੱਚ ਹੈ, ਪਰ ਜਿਹੜੀ ਇਹ ਜਾਣਕਾਰੀ ਹੈ ਇਹ ਆਈ ਹੈ ਜੀ ਤਾਮਿਲਨਾਡੂ ਦੇ ਵੱਲੋਂ। ਪਤਾ ਲੱਗਾ ਜੀ ਕਿ ਇੱਥੇ ਇੱਕ ਸਾਧੂ ਆ ਜਿਹੜਾ ਉਹ ਇੱਕ ਬੈਂਕ ਦੇ ਵਿੱਚ ਗਿਆ, ਉਹ ਕਹਿੰਦਾ ਵੀ ਮੈਂ ਆਪਣੀ ਕੁੜੀ ਦੀ ਪੜ੍ਹਾਈ ਵਾਸਤੇ ਨਾ ਸਟੱਡੀ ਲੋਨ ਲੈਣਾ। ਉਹ ਬੈਂਕ ਦੇ ਕਰਮਚਾਰੀਆਂ ਨੇ ਜਿਹੜੇ ਵੀ ਲੋਨ ਦੇ ਨਾਲ ਸੰਬੰਧਿਤ ਉੱਥੇ ਅਧਿਕਾਰੀ ਨੂੰ ਉਹ ਕਹੀ ਤਾਂ ਪਰ ਤੈਨੂੰ ਆਪਣੀ ਪ੍ਰੋਪਰਟੀ ਦੇ ਕਾਗਜ਼ ਦੇਣੇ ਪੈਣਗੇ। ਉਹ ਕਹਿੰਦਾ ਵੀ ਪ੍ਰੋਪਰਟੀ ਦੇ ਕਾਗਜ਼ ਕੀ ਕਰਨੇ, ਜਦੋਂ ਤੁਹਾਨੂੰ ਵਿਆਜ ਦੇਣਾ ਤੁਸੀਂ ਇਹ ਦੇਣੇ ਆ, ਅਸੀਂ ਤੁਹਾਨੂੰ ਵਿਆਜ ਦੇਣਾ, ਤੁਹਾਨੂੰ ਮੂਲ ਮੋੜਨਾ, ਇੰਨਾ ਕੰਮ ਆ। ਉਹ ਕਹਿੰਦੇ ਨਾ ਬਈ ਪਹਿਲਾਂ ਪ੍ਰੋਪਰਟੀ ਦੇ ਕਾਗਜ਼ ਲੈ ਕੇ ਆਓ। ਉੱਥੇ ਮਾਮਾ ਥੋੜਾ ਟੂਟਲਾ ਕਾਲਾ ਹੋ ਗਿਆ, ਉਹ ਜਿਵੇਂ ਬੈਂਕ ਵਾਲਿਆਂ ਨੇ ਝਾੜ ਜਿਹੜੇ ਤਾਂ ਵੀ ਚੱਲ ਚੱਲ ਫਿਰ ਕੰਮ ਕਰ ਯਾਰ, ਹੋਰ ਵੀ ਕੰਮ ਬੜੇ ਕਰਨੇ ਹੁੰਦੇ ਆ। ਸਾਧੂ ਨੂੰ ਇਸ ਗੱਲ ਦਾ ਗੁੱਸਾ ਆ ਗਿਆ, ਉਹ ਘਰੇ ਗਿਆ, ਦਲਾਲੀ ਚੱਕ ਲਿਆ ਬੈਂਕ ਦੇ ਵਿੱਚ ਆ ਕੇ ਕੈਸ਼ੀਅਰ ਦੇ ਕੋਲ ਫੜੀ ਗੱਲ ਪੂਰੀ। ਕਹਿੰਦਾ ਵੀ ਜਾਂ ਤਾਂ ਮੈਨੂੰ ਪੈਸੇ ਲੋਨ ਦੇ ਦਿਓ, ਨਹੀਂ ਮੈਂ ਬੈਂਕ ਲੁੱਟ ਲੈਣੀ ਹੈ ਤੇ ਫਿਰ ਬਣਾ ਦਿਓ ਜਿਹੜਾ ਤੁਸੀਂ ਡਰਾਮਾ ਬਣਾਇਆ। ਫਿਰ ਉਹਨਾਂ ਨੇ ਪੁਲਿਸ ਨੂੰ ਸੱਦਿਆ, ਫਿਰ ਉਹ ਸਾਧੂ ਨੂੰ ਗ੍ਰਿਫ਼ਤਾਰ ਕਰਕੇ ਲੈ ਕੇ ਗਈ ਹੈ। ਮਤਲਬ ਸਾਧੂ ਦੇ ਵਿੱਚ ਵੀ ਗੁਰੂ ਗੱਲ ਆ ਗਿਆ ਸੀ ਜੀ। ਟਾਣਾ ਸਾਹਿਬ ਪਤਾ ਲੱਗੇ ਭਲਕੇ ਕਿਸਾਨ ਪ੍ਰਧਾਨ ਮੰਤਰੀ ਦਾ ਪੁਤਲਾ ਫੂਕਣਗੇ, ਹੋਰ ਕੰਮ ਰਹਿ ਗਿਆ ਕੋਈ? ਹੈਲੋ ਟਾਣਾ ਸਾਹਿਬ, ਆਵਾਜ਼ ਮੇਰੀ ਤੁਹਾਡੇ ਤੱਕ ਪਹੁੰਚਦੀ? ਕਿਸਾਨ ਫੂਕਣਗੇ ਪ੍ਰਧਾਨ ਮੰਤਰੀ ਦਾ ਪੁਤਲਾ, ਪਤਾ ਨਹੀਂ ਲੱਗਦਾ ਜੀ ਅੱਜ ਕੀ ਹੋਇਆ ਟੈਲੀਫੋਨਾਂ ਨੂੰ, ਇਹ ਗੱਲ ਦੀ ਸਮਝ ਨਹੀਂ ਆਈ। ਹਾਂਜੀ ਟਾਣਾ ਸਾਹਿਬ ਆਵਾਜ਼ ਆਉਂਦੀ? ਹਾਂਜੀ ਮੈਨੂੰ ਆ ਰਹੀ ਜੀ, ਮੈਨੂੰ ਤਾਂ ਆ ਰਹੀ ਹੈ ਜੀ। ਆ ਫਿਰ ਉਹ ਮੈਂ ਕਿਹਾ ਸੀ ਭਲਕੇ ਕਿਸਾਨ ਪ੍ਰਧਾਨ ਮੰਤਰੀ ਦਾ ਪੁਤਲਾ ਫੂਕਣਗੇ। ਹਾਂ ਬਿਲਕੁਲ ਜੀ, ਭਲਕੇ ਕਿਸਾਨ ਨੇ ਜਿਹੜੇ ਉਹ ਪ੍ਰਧਾਨ ਮੰਤਰੀ ਦਾ ਪੁਤਲਾ ਫੂਕਣਗੇ, ਅੱਜ ਵੀ ਪੁਤਲੇ ਫੂਕੇ ਜਾਣੇ ਆ। ਉਹਦਾ ਕਾਰਨ ਇਹ ਆ ਵੀ ਕੇਂਦਰ ਦੀ ਸਰਕਾਰ ਦੇ ਵੱਲੋਂ ਬਿਜਲੀ ਮਹਿਕਮੇ ਨੂੰ ਪ੍ਰਾਈਵੇਟ ਹੱਥਾਂ ਦੇ ਵਿੱਚ ਦੇਣ ਦੇ ਲਈ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਤੇ ਕਿਸਾਨਾਂ ਨੂੰ ਇਸ ਗੱਲ ਦੀ ਚਿੰਤਾ ਵੀ ਕਿਤੇ ਇਹ ਨਾ ਹੋਵੇ ਜਿਹੜਾ ਟਿਊਬਵੈੱਲਾਂ ਵਾਲੇ ਬਿੱਲ ਆਉਣੇ ਸ਼ੁਰੂ ਹੋ ਜਾਣ ਤੇ ਇਹ ਸਬਸਿਡੀ ਜਿਹੜੀ ਉਹ ਬੰਦ ਕਰ ਦੇਣ, ਕਿਉਂਕਿ ਨਿੱਜੀ ਹੱਥਾਂ ਦੇ ਵਿੱਚ ਜਦੋਂ ਬਿਜਲੀ ਚਲੀ ਗਈ ਤੇ ਫਿਰ ਉਹਨਾਂ ਨੇ ਟਿਊਬਵੈੱਲਾਂ ਦੇ ਉੱਤੇ ਵੀ ਆਪਣੀ ਮਨਮਾਨੀ ਕਰਨੀ ਹੈ। ਸੋ ਇਸ ਕਰਕੇ ਪੰਜਾਬ ਦੇ ਵਿੱਚ ਅੱਜ ਤੇ ਕੱਲ੍ਹ ਨੂੰ ਵੱਖ ਵੱਖ ਥਾਵਾਂ ਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪੁਤਲੇ ਫੂਕੇ ਜਾਣਗੇ ਤੇ ਕਿਸਾਨ ਆਗੂਆਂ ਨੇ ਗੱਲ ਕਹੀ ਆ ਵੀ ਅਸੀਂ ਵੱਡੇ ਪੱਧਰ ਤੇ ਸੰਘਰਸ਼ ਕਰਾਂਗੇ, ਜਿਵੇਂ ਪਹਿਲਾਂ ਅਸੀਂ 3 ਖੇਤੀ ਕਾਨੂੰਨਾਂ ਦੇ ਖਿਲਾਫ ਸੰਘਰਸ਼ ਕੀਤਾ ਸੀ ਤੇ ਸਾਨੂੰ ਬਿਜਲੀ ਦੇ ਮਾਮਲੇ ਦੇ ਉੱਤੇ ਵੀ ਕਰਨਾ ਪੈਣਾ ਜੀ। ਟਾਣਾ ਸਾਹਿਬ ਲਾਸਟ ਖਬਰ ਹੈ ਜੀ, ਓਪੀ ਸੋਨੀ ਤੇ ਰਾਣਾ ਕੇਪੀ ਸਿੰਘ ਭਾਜਪਾ ਦੇ ਵਿੱਚ ਜਾਂਦੇ ਜਾਂਦੇ ਰੁਕ ਗਏ, ਪਤਾ ਇਹ ਵੀ ਲੱਗਿਆ ਕਿ ਰਾਣਾ ਕੇਪੀ ਸਿੰਘ ਦੇ ਉੱਤੇ ਦਾ ਬਿਜਨਸ ਦਾ ਵੀ ਸਕੰਜਾ ਕਸਿਆ ਗਿਆ ਜੀ। ਦੇਖੋ ਪਹਿਲੀ ਗੱਲ ਤਾਂ ਇਹ ਵੀ ਰਾਣਾ ਕੇਪੀ ਸਿੰਘ ਆ ਜਿਹੜੇ ਉਹ ਪੰਜਾਬ ਦੇ ਸਾਬਕਾ ਸਪੀਕਰ ਆ ਤੇ ਓਪੀ ਸੋਨੀ ਵੀ ਮੰਤਰੀ ਆ ਪੰਜਾਬ ਦੇ, ਕੈਬਨਿਟ ਮੰਤਰੀ ਸਾਬਕਾ। ਇਹਨਾਂ ਦੋਹਾਂ ਦੇ ਵੱਲੋਂ ਵੀ ਕਹਿੰਦੇ ਵੀ ਬੀਜੇਪੀ ਦੇ ਵਿੱਚ ਸ਼ਾਮਿਲ ਹੋਇਆ ਜਾਣਾ ਸੀ,
पर एन मौके के उत्ते कांग्रेस के वालों इन्हों बचा लिया गया, इन्हों संभाल लिया गया। पता लगा भी राणा के पी तो दिल्ली के राहों अगले वापस मुड़िया गया। ओपी सोनी के घर के सारी रात बैठे रहे प्रताप सिंह बाजवा भी इन्हों जान नहीं देना। तो पता लगा जी कि दिल्लियों भी हाईकमान के वालों भी तारा खड़कदिया भाई जिन्हों जिन्हों भी तुम रोक सकते हो उन्होंने रोक लो। पंजाब के कई सबका मंत्री के कई सबका विधायकों रोकण के पंजाब कांग्रेस कामयाबी हुई। पर मेरे मन में ख्याल है कि किसी को कि देर रोक लोगे जेडे बंदे का थोड़े को मन फिका पिया वो तो पै गया उन्हें अज नहीं तो कल चला जाऊगा। राणा के पी ने ओपी ने बाकियों ने गल कही है होर तो भी सू जान तो रोकते हैं पर साड़ी कांग्रेस के कदर किन्नी कांग्रेस के हों की ये बारे दसो। फिर उन्होंने ये गल कही है जी कि अज सू कोई होगा कल सू ला के पड़े टैन साहब बहुत बहुत शुक्रिया तो बहुत बहुत धन्यवाद। सो लें आजाद कल मिलने के बाद सताल जी मेहरबानी जी मेहरबानी शुक्रिया। सो दोस्तों इसी सवन सिंह टैना खबर खबरसार प्रोग्राम अगला प्रोग्राम लैके जीत कदोंवाला बोल पंजाबी ते ढोल पंजाबी बिल्कुल तैयार बर तैयार ने जी। जीत कदोंवाल दे नाल चलदे आ। सो मैं इत्थे लवांगा तुहाडे कोलों इजाजत कल नूं फिर गिल साहब दे नाल सांझ पाऊगी। गिल साहब अज चक्कर चला के जिहनूं कहिंदे ना अज्जकल चक्कर बहुत चलाउंदे ने उह तुहानूं पता ही है चंडीगढ़ जाण दे बहाने कोई होरे पासे तुर जांदे ने। खैर कोई गल नहीं फिर भी मैनूं पूरी उम्मीद है तुसीं प्रोग्राम नूं पसंद करदे हो तुहाडा बहुत बहुत शुक्रिया बहुत बहुत धन्नवाद है। सो लैंदे आ तुहाडे कोलों इजाजत फिर कल मिलण दे वादे नाल। सत श्री अकाल दोस्तो जिउंदे रहो वसदे रहो।